I can't hear. My earphone doesn't work. ਦੋਸਤੋ ਵੈਲਕਮ ਟੂ ਗੱਲਬਾਤ ਪ੍ਰੋਗਰਾਮ ਦੋਸਤੋ ਪੰਜਾਬੀ ਗੱਲਬਾਤ ਪ੍ਰੋਗਰਾਮ ਦਾ ਇਹ ਤੀਜਾ ਪ੍ਰੋਗਰਾਮ ਹੈ ਔਰ ਪਹਿਲਾਂ ਅਸੀਂ ਦੋ ਪ੍ਰੋਗਰਾਮ ਦੇ ਚੁੱਕੇ ਹਾਂ ਔਰ ਉਹ ਜਿਹੜੇ ਦੋਵੇਂ ਪ੍ਰੋਗਰਾਮ ਹੈਗੇ ਨੇ ਤੁਹਾਡੇ ਵੱਲੋਂ ਬੜਾ ਤਕੜਾ ਹੁੰਗਾਰਾ ਆਇਆ ਔਰ ਤੁਹਾਡੇ ਵੱਲੋਂ ਆਉਂਦੀਆਂ ਜਿਹੜੀਆਂ ਈਮੇਲਸ ਨੇ ਟੈਲੀਫੋਨ ਕਾਲਸ ਨੇ ਸੁਨੇਹੇ ਤੁਹਾਡੇ ਖੱਤ ਉਹ ਵੀ ਸਾਨੂੰ ਬਹੁਤ ਸਾਰਾ ਆਏ ਨੇ ਔਰ ਤੁਸੀਂ ਕਿਹਾ ਹੈਗਾ ਕਿ ਇਹ ਪ੍ਰੋਗਰਾਮ ਬਹੁਤ ਚੰਗਾ ਹੈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਦੋਸਤੋ ਮੁੱਦਾ ਇਸ ਪ੍ਰੋਗਰਾਮ ਦਾ ਲਕਸ਼ ਹੈ ਜਿਹੜਾ ਉਹ ਇਹੋ ਹੈਗਾ ਕਿ ਪੰਜਾਬੀ ਜਿਹੜੀ ਕਮਿਊਨਿਟੀ ਆ ਉਹਨੂੰ ਇੱਕ ਦੂਜੇ ਦੇ ਨਾਲ ਮਿਲਾਇਆ ਜਾਵੇ ਇਸ ਮਾਧਿਅਮ ਰਾਹੀਂ ਜਿਹੜਾ ਟੈਲੀਵਿਜ਼ਨ ਦਾ ਮਾਧਿਅਮ ਆ ਔਰ ਅੱਜ ਦਾ ਜਿਹੜਾ ਟੋਪਿਕ ਹੈ ਸਬਜੈਕਟ ਵਿਸ਼ਾ ਹੈਗਾ ਉਹ ਵੀ ਬੜਾ ਦਿਲਚਸਪ ਹੈ ਔਰ ਮੇਰੇ ਕੋਲ ਜਿਹੜੇ ਮਹਿਮਾਨ ਨੇ ਉਹ ਵੀ ਤੁਹਾਡੇ ਜਾਣੇ ਪਹਿਚਾਣੇ ਨੇ ਬੜੇ ਆਦਰਯੋਗ ਸ਼ਖਸੀਅਤ ਹਨ ਅਤੇ ਅੱਜ ਦਾ ਜਿਹੜਾ ਟੋਪਿਕ ਹੈ ਉਹ ਹੈਗਾ ਕਿ ਅਫਰੀਕਾ ਜਾਂ ਕੀਨੀਆ ਜਾਂ ਯੁਗਾਂਡਾ ਤੋਂ ਜਿਹੜੇ ਲੋਕ ਆਏ ਨੇ ਉਹ ਇਸ ਕੰਟਰੀ ਵਿੱਚ ਕਿਵੇਂ ਸੈਟਲ ਹੋਇਆ ਉਹਨਾਂ ਨੂੰ ਕੀ ਮੁਸ਼ਕਲਾਂ ਪੇਸ਼ ਆਈਆਂ ਔਰ ਇਹ ਵੀ ਨਾਲ ਹੀ ਸਵਾਲ ਅਸੀਂ ਕਰਾਂਗੇ ਕਿ ਕੈਨੇਡਾ ਸੋਰੀ ਕੀਨੀਆ ਔਰ ਯੁਗਾਂਡਾ ਦੇ ਵਿੱਚ ਇਹੋ ਜਿਹੀ ਕਿਹੜੀ ਗੱਲ ਸੀ ਜਿਹਦੇ ਨਾਲ ਉੱਥੋਂ ਦੀ ਜਿਹੜੀ ਕਮਿਊਨਿਟੀ ਸੀ ਉਹਦੇ ਕੋਲੋਂ ਸਾਡੇ ਲੋਕ ਐਲੀਨੇਟ ਰਹੇ ਜਾਣੀ ਕਿ ਉਹਨਾਂ ਤੋਂ ਵੱਖਰਿਆ ਰਹੇ ਇਸ ਕਿਸਮ ਦੀਆਂ ਗੱਲਾਂ ਕਰਨ ਵਾਸਤੇ ਸਾਡੇ ਜਿਹੜੇ ਮਹਿਮਾਨ ਹੈਗੇ ਨੇ ਸਾਡੇ ਕੋਲ ਉਹ ਹੈਗੇ ਨੇ ਹਿਜ਼ ਓਨਰ ਜੱਜ ਮੋਤਾ ਸਿੰਘ ਜੀ ਕਿਉਂ ਸੀ ਮੋਤਾ ਸਿੰਘ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਔਰ ਜੱਜ ਮੋਤਾ ਸਿੰਘ ਜੀ ਬਹੁਤ ਹੀ ਮਤਲਬ ਨਿਰਮਾਣ ਔਰ ਅੰਬਲ ਕਿਸਮ ਦੇ ਵਿਅਕਤੀ ਹੈਗੇ ਆ ਮੈਨੂੰ ਹਮੇਸ਼ਾ ਤੁਹਾਨੂੰ ਜਦੋਂ ਮੈਂ ਮਿਲਦਾ ਹੈਗਾ ਤਾਂ ਮੈਨੂੰ ਆਪਣੇ ਬ੍ਰਦਰ ਮੈਨੂੰ ਯਾਦ ਆ ਜਾਂਦੇ ਜਿਹੜੇ ਲੁਧਿਆਣੇ 'ਚ ਹੈਗੇ ਨੇ ਉਹਨਾਂ ਦਾ ਵੀ ਇਸੇ ਕਿਸਮ ਦਾ ਤੁਹਾਡੇ ਕਿਸਮ ਦਾ ਸੁਭਾਅ ਹੈਗਾ ਬੜੀ ਨਿਰਮਾਣਤਾ ਐਂਡ ਐਵਰੀਥਿੰਗ ਔਰ ਤੁਸੀਂ ਚੰਗੀ ਤਰ੍ਹਾਂ ਨਹੀਂ ਜਾਣਦੇ ਫਿਰ ਅੱਛਾ ਮਤਲਬ ਦੂਜਾ ਪੱਖ ਵੀ ਹੈਗਾ ਭਾਬੀ ਜੀ ਨੂੰ ਪੁੱਛੀਏ ਐਨੀਵੇ ਦੋਸਤੋ ਜੱਜ ਮੋਤਾ ਸਿੰਘ ਜਿਹੜੇ ਹੈਗੇ ਨੇ ਹਿਜ਼ ਓਨਰ ਹੀ ਇਜ਼ ਦ ਰਿਸੀਪੀਐਂਟ ਆਫ ਨੰਬਰ ਆਫ ਲਾਈਫ ਟਾਈਮ ਅਚੀਵਮੈਂਟ ਅਵਾਰਡਸ ਵਾਜ਼ ਐਜੂਕੇਟਡ ਇਨ ਕੀਨੀਆ ਐਂਡ ਇੰਗਲੈਂਡ ਐਂਡ ਹੀ ਵਾਜ਼ ਆਲਸੋ ਕੋਲਡ ਹੀ ਵਾਜ਼ ਕੋਲਡ ਟੂ ਦ ਬਾਰ ਬਾਈ ਲਿੰਕਨਸ ਇਨ 1956 ਐਂਡ ਪ੍ਰੈਕਟਿਸਡ ਇਨ ਕੀਨੀਆ ਐਜ਼ ਐਨ ਐਡਵੋਕੇਟ ਆਫ ਦ ਸੁਪਰੀਮ ਕੋਰਟ ਹੀ ਅਕੂਪਾਈਡ ਏ ਪ੍ਰੋਮੀਨੈਂਟ ਪੋਜੀਸ਼ਨ ਇਨ ਦ ਕਮਿਊਨਿਟੀ ਓਵਰ ਦੇਅਰ ਐਂਡ ਇਲੈਕਟਿਡ ਐਜ਼ ਐਨ ਓਲਡਰਮੈਨ ਆਫ ਦ ਸਿਟੀ ਆਫ ਨੈਰੋਬੀ ਐਟ ਦ ਏਜ ਆਫ ਓਨਲੀ 31 ਦੈਟ ਇਜ਼ ਵੈਰੀ ਗੁੱਡ ਅਚੀਵਮੈਂਟ ਐਕਚੁਲੀ ਐਂਡ ਹੀ ਵਾਜ਼ ਆਲਸੋ ਮੈਂਬਰ ਆਫ ਕੀਨੀਆ ਪਾਰਲੀਮੈਂਟ ਇਹ ਆਪਣੀ ਤੁਹਾਡੀ ਜਿਹੜੀ ਹੋਰ ਬਾਇਓਡਾਟਾ ਹੈਗਾ ਨਾਲ ਨਾਲ ਆਪਾਂ ਪੜ੍ਹਦੇ ਜਾਵਾਂਗੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਤੁਸੀਂ ਕੀਨੀਆ 'ਚ ਰਹੇ ਹੋ ਜ਼ਾਹਰ ਤੌਰ 'ਤੇ ਤੁਸੀਂ ਉੱਥੋਂ ਦੀ ਜਿਹੜੀ ਪੋਲੀਟਿਕਸ ਆ ਉਹਦੇ ਵਿੱਚ ਮੁਲਵਸ ਰਹੇ ਹੋ ਜਿਹੜੇ ਸਾਡੇ ਲੋਕ ਸੀਗੇ ਕਿਉਂਕਿ ਇਸ ਕੰਟਰੀ ਦੇ ਵਿੱਚ ਇਹ ਬਹੁਤ ਵੱਡੀ ਪਹਿਲੀ ਪ੍ਰੋਬਲਮ ਸੀ ਕਿ ਸਾਡੇ ਲੋਕ ਮੇਨ ਸਟ੍ਰੀਮ ਪੋਲੀਟਿਕਸ ਵਿੱਚ ਨਹੀਂ ਸੀ ਆਉਂਦੇ ਹੁਣ ਥੋੜ੍ਹੇ ਆਉਣ ਲੱਗ ਪਏ ਨੇ ਔਰ ਸਾਡੇ ਮੈਂਬਰ ਆਫ ਪਾਰਲੀਮੈਂਟ ਵੀ ਇੱਥੇ ਹੈਗੇ ਆ ਪਰ ਕੀਨੀਆ ਬਾਰੇ ਲੋਕਾਂ ਨੂੰ ਬਹੁਤਾ ਨਹੀਂ ਪਤਾ ਹੈਗਾ ਕਿ ਕਿੰਨੇ ਕੁ ਲੋਕ ਸੀਗੇ ਜਿਹੜੇ ਮੇਨ ਸਟ੍ਰੀਮ ਪੋਲੀਟਿਕਸ 'ਚ ਉੱਥੇ ਆਉਂਦੇ ਸੀ ਮੇਨ ਸਟ੍ਰੀਮ ਪੋਲੀਟਿਕਸ ਆਉਂਦੇ ਸੀ ਏਸ਼ੀਅਨਸ ਜਦੋਂ ਕੀਨੀਆ ਦੇ ਇੰਡੀਪੈਂਡੈਂਸ ਤੋਂ ਪਹਿਲਾਂ ਮੈਂ ਕੀਨੀਆ ਦਾ ਤਾਂ ਦੱਸ ਰਿਹਾ ਔਰ ਜੋ ਕੁਛ ਕੀਨੀਆ ਨੂੰ ਅਪਲਾਈ ਉਹ ਹੀ ਯੁਗੈਂਡਾ ਅਤੇ ਟੈਂਜ਼ਾਨੀਆ ਨੂੰ ਅਪਲਾਈ ਕਰਦਾ ਮਾਫ਼ ਕਰਨਾ ਮੇਰੇ ਜ਼ਰਾ ਅੱਜ ਕੋਲਡ ਕਰਕੇ ਗਲਾ ਠੀਕ ਨਹੀਂ ਅਤੇ ਉਦੋਂ ਸਾਡੇ ਕੋਲ ਜਿਹੜੇ ਵੋਟਰਸ ਰੋਲ ਹੁੰਦੇ ਸੀ ਵੱਖਰੇ ਵੱਖਰੇ ਹੁੰਦੇ ਸੀ ਹਿੰਦੂਆਂ ਦੇ ਮੁਸਲਮਾਨਾਂ ਦੇ ਸਿੱਖਾਂ ਦੇ ਸਾਰਿਆਂ ਦੇ ਵੱਖਰੇ ਵੱਖਰੇ ਰੋਲ ਹੁੰਦੇ ਸੀ ਹਰ ਇੱਕ ਦੇ ਨੁਮਾਇੰਦੇ ਵੱਖਰੇ ਰਿਪ੍ਰੈਜੈਂਟੇਟਿਵ ਹੁੰਦੇ ਸੀ ਲੈਜਿਸਲੇਟਿਵ ਕਾਉਂਸਲ ਹੁੰਦੀ ਸੀ ਉੱਥੇ ਇਲੈਕਟ ਕਰਕੇ ਜਾਂਦੇ ਸੀ ਇਹ ਜਦੋਂ ਕੀਨੀਆ ਇੰਡੀਪੈਂਡੈਂਟ ਹੋਈ ਉਹਦੇ ਬਾਅਦ ਉਹਨਾਂ ਨੇ ਯੂਨੀਵਰਸਲ ਜਨਰਲ ਫਰੈਂਚਾਈਜ਼ ਉਹਨਾਂ ਨੇ ਸ਼ੁਰੂ ਕੀਤੀ ਇੱਕ ਵੋਟਰ ਰੋਲ ਆਏ ਸਾਰੇ ਉਸ 'ਤੇ ਆ ਗਏ ਲੇਕਿਨ ਉਹਨਾਂ ਨੂੰ ਇੰਨੀ ਯਾਨੀ ਕਿ ਗੁੰਜਾਇਸ਼ ਜ਼ਰੂਰ ਹੈਗੀ ਸੀ ਜਿੰਨੇ ਵੀ ਰਹਿਣ ਵਾਲੇ ਸੀ ਏਸ਼ੀਅਨ ਸਾਡੇ ਲੋਕ ਹੈਗੇ ਸੀ ਉਹ ਪਾਰਲੀਮੈਂਟ ਲੈਜਿਸਲੇਟਿਵ ਕਾਉਂਸਲ ਕਹਿੰਦੇ ਸੀ ਉਹਦੇ 'ਚ ਪੂਰਾ ਹਿੱਸਾ ਲੈਂਦੇ ਸੀ ਹਾਲਾਂਕਿ ਮੈਜੋਰਿਟੀ ਨਹੀਂ ਸੀ ਥੋੜ੍ਹੇ ਨੰਬਰ ਹੁੰਦੇ ਸੀ 5-6 ਜਣੇ ਹੁੰਦੇ ਸੀ ਜੇ 50 ਮੈਂਬਰਾਂ ਦਾ ਹਾਊਸ ਹੈਗਾ ਅਤੇ 5-6 ਹੋਏ ਆਪਣੇ ਹੋ ਗਏ ਲੇਕਿਨ ਉਹਨਾਂ ਦੀ ਸੁਣਾਈ ਕਾਫੀ ਹੁੰਦੀ ਸੀ ਉਹ ਬੜੇ ਪ੍ਰੋਮੀਨੈਂਟ ਬੰਦੇ ਰਹਿ ਚੁੱਕੇ ਨੇ ਯਾਨੀ ਕਿ ਉਸ ਟਾਈਮ ਦੇ ਉੱਤੇ ਅਤੇ ਜਿਸ ਵੇਲੇ ਕੀਨੀਆ ਆਪਣੀ ਆਜ਼ਾਦੀ ਵਾਸਤੇ ਜਦੋਂ ਜਹਿਦ ਕਰ ਰਿਹਾ ਸੀ ਔਰ ਮੈਂ ਸੁਣਿਆ ਹੈਗਾ ਕਿ ਆਪਣੇ ਲੋਕਾਂ ਨੇ ਵੀ ਬੜਾ ਯੋਗਦਾਨ ਪਾਇਆ ਹਾਂਜੀ ਮੈਂ ਆਈ ਵੁੱਡ ਲਾਈਕ ਟੂ ਸੇ ਦੈਟ ਇਜ਼ ਦ ਪੋਜੀਸ਼ਨ ਲੇਕਿਨ ਹਿੰਦੁਸਤਾਨੀ ਆਮ ਤੌਰ 'ਤੇ ਜਿੰਨੇ ਏਸ਼ੀਅਨਸ ਹੈਗੇ ਸੀ ਨਾ ਥੋੜ੍ਹੇ ਜਿਹੇ ਪਿੱਛੇ ਰਹੇ ਸੀ ਸਿਰਫ ਦੇਖਦੇ ਸੀ ਕਿ ਦੂਰ ਦੇਸ਼ ਦੇਖਦੇ ਵੀ ਹੋਣਾ ਕੀ ਹੈ ਕਿਉਂਕਿ ਉਹ ਹਾਲਤ ਨਾ ਹੋਏ ਕਿ ਉਹ ਇਹੋ ਜਿਹੀ ਉਲਟ ਕੋਈ ਇਹੋ ਜਿਹੀ ਗੱਲ ਕਰਨ ਜਿਹਦੇ ਨਾਲ ਉਹਨਾਂ 'ਤੇ ਕੋਈ ਜ਼ੋਫ ਲੱਗੇ ਐਸੀ ਗੱਲ ਹੋਏ ਜਿਸ ਤਰ੍ਹਾਂ ਯੁਗੈਂਡਾ ਦੇ ਵਿੱਚ ਲੇਟ ਆਉਣ ਹੋਇਆ ਸੀ ਕਿਉਂਕਿ ਆਮ ਜਿਹੜੀ ਐਫਰੀਕਨ ਪਾਪੂਲੇਸ਼ਨ ਸੀ
ਔਰ ਐਫਰੀਕਨ ਲੀਡਰਸ ਵੀ ਸੀ, ਉਹਨਾਂ ਦੀ ਇਹ ਸ਼ਿਕਾਇਤ ਸੀ ਹਿੰਦੁਸਤਾਨੀਆਂ ਦੇ ਵੱਲ, ਮੈਂ ਹਿੰਦੁਸਤਾਨੀ ਟਰਮ ਯੂਜ਼ ਕਰਦਾ ਸਾਰਿਆਂ ਨੂੰ ਕਵਰ ਕਰਨ ਵਾਸਤੇ, ਉਹ ਏਸ਼ੀਅਨਸ ਦੇ, ਉਹਨਾਂ ਦੇ ਅਗੇਂਸਟ ਇਹ ਸ਼ਿਕਾਇਤ ਸੀ ਕਿ ਇਹ ਸਾਡੇ ਨਾਲ ਮਿਲ ਕੇ ਰਾਜ਼ੀ ਨਹੀਂ ਨੇ, ਇਹ ਅੰਗਰੇਜ਼ਾਂ ਨੂੰ ਗੋਰਿਆਂ ਦੇ ਨਾਲ ਮਿਲ ਕੇ ਰਾਜ਼ੀ ਨੇ ਲੇਕਿਨ ਸਾਡੇ ਨਾਲ ਮਿਲ ਕੇ ਰਾਜ਼ੀ ਨਹੀਂ ਨੇ, ਔਰ ਇਹ ਕਹਿੰਦੇ ਸੀ ਵੀ ਜਿਹੜੀ ਸਾਡੀ ਐਕਸਪਲੋਇਟੇਸ਼ਨ ਜ਼ਿਆਦਾ ਹੋਏ, ਕਹਿੰਦੇ ਇਹਨਾਂ ਦੇ ਨਾਲ ਹੁੰਦੀ ਰਹੀ ਆ, ਕਿਉਂਕਿ ਮੈਜੋਰਿਟੀ ਆਫ ਸਾਡੇ ਜਿਹੜੇ ਬੰਦੇ ਸੀ ਜਾਂ ਤਾਂ ਬਿਜ਼ਨਸ ਦੇ ਵਿੱਚ ਸੀ, ਦੁਕਾਨਾਂ ਦੇ ਵਿੱਚ ਜਿਹੜੇ ਲੋਕਾਂ ਨੂੰ ਰਾਸ਼ਨ ਸਪਲਾਈ ਕਰਨਾ, ਵੇਚਣਾ, ਸਭ ਕੁਛ ਕਰਨਾ, ਜਾਂ ਫਿਰ ਸਿਵਲ ਸਰਵਿਸ ਦੇ ਵਿੱਚ ਸੀ, ਨੌਕਰੀਆਂ ਕਰਦੇ, ਅਤੇ ਜਾਂ ਫਿਰ ਆਪਣਾ ਕੋਈ ਬਿਜ਼ਨਸ ਥੋੜ੍ਹਾ ਬਹੁਤ ਕਰਦੇ ਸੀ, ਲੇਕਿਨ ਜ਼ਿਆਦਾ ਸਿਵਲ ਸਰਵੈਂਟਸ ਰੇਲਵੇ ਵਗੈਰਾ 'ਚ ਕੰਮ ਕਰਦੇ ਸੀ, ਨੌਕਰੀ ਪੇਸ਼ਾ ਕਰਦੇ ਸੀ, ਆਪਣੀ ਰੁਜ਼ਗਾਰੀ ਕਰਨੀ, ਆਪਣਾ ਮਹੀਨੇ ਦੀ ਤਨਖਾਹ ਮਿਲਣੀ, ਬੱਚਿਆਂ ਨੂੰ ਪਾਲਣਾ, ਸਕੂਲ ਭੇਜਣਾ, ਸਭ ਉਹਨਾਂ ਦਾ ਮਕਸਦ ਹੀ ਇਹ ਸੀ ਕਿ ਇਸ ਮੁਲਕ ਵਿੱਚ ਆਏ ਹਾਂ ਅਤੇ ਵਾਪਸ ਆਪਣੇ ਮੁਲਕਾਂ 'ਚ ਜਾਓ। ਇਹ ਜਿਹੜੀ ਇਹ ਕਿਸਮ ਦੀ ਜਿਹੜੀ ਐਲੀਮੀਨੇਸ਼ਨ ਹੈ, ਦੋਸਤੋ ਅਗਰ ਤੁਸੀਂ ਸਾਡੇ ਇਸ ਡਿਸਕਸ਼ਨ ਵਿੱਚ ਹਿੱਸਾ ਲੈਣਾ ਚਾਹੁੰਦੇ ਹਾਂ ਤਾਂ ਟੋਪਿਕ ਸਾਡਾ ਇਹ ਹੋਏਗਾ ਕਿ ਕਿਆ ਇਸ ਕੰਟਰੀ ਦੇ ਵਿੱਚ, UK ਵਿੱਚ ਵੀ ਇਹੋ ਜਿਹੀ ਸਥਿਤੀ ਆ ਸਕਦੀ ਹੈ ਕਿ ਸਾਨੂੰ ਇੱਥੋਂ ਪੈਕਅਪ ਕਰਨਾ ਪਵੇ ਅਤੇ ਕਿਸੇ ਹੋਰ ਜਾਂ ਆਪਣੇ ਜੱਦੀ ਮੁਲਕ ਵਿੱਚ ਜਾਣਾ ਪਵੇ ਜਾਂ ਕਿਸੇ ਹੋਰ ਮੁਲਕ ਵਿੱਚ ਜਾਣਾ ਪਵੇ। ਅਗਰ ਤੁਹਾਡਾ ਕੋਈ ਓਪੀਨੀਅਨ ਹੈਗਾ, ਅਗਰ ਤੁਸੀਂ ਕੀਨੀਆ ਤੋਂ ਆਏ ਹੋ ਜਾਂ ਯੁਗੰਡਾ ਤੋਂ ਆਏ ਹੋ, ਤੰਜ਼ਨੀਆ ਤੋਂ, ਕਿਸੇ ਅਫਰੀਕਨ ਦੇਸ਼ ਤੋਂ ਆਏ ਜਾਂ ਕਿਸੇ ਹੋਰ ਮੁਲਕ ਤੋਂ ਵੀ ਆਏ ਹੋ ਜਿੱਥੋਂ ਤੁਹਾਨੂੰ ਆਉਣਾ ਪਿਆ, ਤਾਂ ਤੁਸੀਂ ਆਪਣੇ ਤਜਰਬਾਤ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਸਾਨੂੰ ਟੈਲੀਫੋਨ ਕਰ ਸਕਦੇ ਹੋ। ਟੈਲੀਫੋਨ ਸਾਡਾ ਨੰਬਰ ਜਿਹੜਾ ਹੈਗਾ 0845-136-8040 ਤੁਹਾਡੇ ਸਕਰੀਨ ਦੇ ਉੱਤੇ ਆ, ਔਰ ਤੁਸੀਂ ਸਾਡੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੁਸੀਂ ਆਪਣੇ ਓਪੀਨੀਅਨ ਦੱਸੋ ਕਿ ਜਿਹੜੇ ਸਾਡੇ ਲੋਕ ਉਹਨਾਂ ਮੁਲਕਾਂ 'ਚੋਂ ਆਏ ਨੇ, ਉਹ ਮਤਲਬ ਉਹਨਾਂ ਉਹ ਕਿਉਂ ਪ੍ਰੈਜੂਡੀਸ਼ੀਅਲ ਸੀਗੇ, ਜਿਹੜੇ ਲੋਕਲ ਲੋਕ ਸੀਗੇ, ਤੁਹਾਡਾ ਕੀ ਖਿਆਲ ਆ ਕਿ ਕਿਉਂ ਪ੍ਰੈਜੂਡੀਸ਼ੀਅਲ ਸੀਗੇ? ਉਹ ਇਸ ਕਰਕੇ ਸੀ ਕਿਉਂਕਿ ਜਿਹੜੇ ਸਾਡੇ ਲੋਕ ਸੀ ਨਾ, ਮੇਰੇ ਆਪ ਮੇਰੀ ਯਾਨੀ ਕਿ ਰੀਡਿੰਗ ਇਹ ਹੈਗੀ, ਅਸੈਸਮੈਂਟ ਇਹ ਹੈਗੀ ਹੈ ਕਿ ਦੇਵਰ ਨੈਵਰ ਰੀਅਲੀ ਥੋਟ ਦੈਟ ਦੇ ਵਰ ਪਾਰਟ ਆਫ ਦ ਕੰਟਰੀ ਐਜ਼ ਸੱਚ। ਉਹਨਾਂ ਦਾ ਮਕਸਦ ਹੀ ਐਸੀ ਕਿ ਜਿਸ ਤਰ੍ਹਾਂ ਮੈਂ ਦੱਸਿਆ ਕਿ ਉੱਥੇ ਆ ਕੇ 4-5 ਸਾਲ ਰਹਿਣਾ, 6-7 ਸਾਲ ਰਹਿਣਾ, ਕਮਾ ਕੇ ਵਾਪਸ ਪਿੰਡਾਂ 'ਚ ਆਪਣੇ ਜਿੱਥੇ ਜਦਾਏ ਸੀ ਉੱਥੇ ਪ੍ਰੋਪਰਟੀ ਬਣਾਉਣੀ, ਜਾ ਕੇ ਉੱਥੇ ਵਾਪਸ ਆ ਜਾਣਾ, ਇਹ ਉਹਨੇ ਯਾਨੀ ਕਿ ਹੈਗੀ। ਲੇਕਿਨ ਉਹ ਹਾਲਤ ਮੇਰੇ ਖਿਆਲ ਇੱਥੇ ਨਹੀਂ ਹੈਗੇ, ਕਿਉਂਕਿ ਇੱਥੇ ਜਿਹੜੇ ਲੋਕ ਉਹਨਾਂ ਦਾ ਮੈਂਟਲ ਐਟੀਟਿਊਡ ਵੀ ਇੱਥੇ ਹੈਗਾ, ਜਿਹੜੇ ਇੱਥੇ ਹੁਣ ਲੋਕ ਆਏ ਨੇ ਉਹ ਆਏ ਨੇ, ਦਿਸ ਇਜ਼ ਦੇਅਰ ਹੋਮ। ਬਹੁਤ ਲੋਕ ਸਾਡੇ ਇੱਥੇ ਪੈਦਾ ਵੀ ਹੋਏ ਨੇ, ਬੱਚੇ ਪੈਦਾ ਹੋਏ ਨੇ, ਦੇ ਨੋ ਅਦਰ ਹੋਮ, ਨੋ ਉਹ ਪਿੱਛੇ ਦੇ ਜਾਣ ਨੂੰ ਕੋਈ ਤਿਆਰ ਨਹੀਂ ਹੈਗੇ ਉਹਨਾਂ ਦੇ। ਨਹੀਂ ਪਰ ਕੀਨੀਆ ਵਿੱਚ ਵੀ ਲੋਕ ਉੱਥੇ ਪੈਦਾ ਹੋਏ ਸੀ, ਪੈਦਾ ਹੋਏ ਸੀ, ਲੇਕਿਨ ਉਹਨਾਂ ਨੇ ਦੇਖਿਆ ਨਾ ਕਿ ਉਹ ਐਟੀਟਿਊਡ ਕੀ ਸੀ ਜਦੋਂ ਕੀਨੀਆ ਦੀ ਇੰਡੀਪੈਂਡੈਂਸ ਹੋ ਗਈ, ਔਰ ਦੈਟ ਅਪਲਾਈਜ਼ ਆਲਸੋ ਟੂ ਯੁਗੰਡਾ ਐਂਡ ਟੈਂਜ਼ਾਨੀਆ। ਇੰਡੀਪੈਂਡੈਂਸ ਹੋ ਗਈ, ਗਵਰਨਮੈਂਟਸ ਨੇ ਐਫਰੀਕਨਾਈਜੇਸ਼ਨ ਪਾਲਿਸੀ ਇੰਟਰੋਡਿਊਸ ਕਰ ਦਿੱਤੀ, ਜਿਹਦਾ ਮਤਲਬ ਕਿ ਜਿਹੜੇ ਸਾਡੇ ਜ਼ਿਆਦਾਤਰ ਨੌਕਰੀ ਪੇਸ਼ੇ ਬੰਦੇ ਸਨ ਉਹਨਾਂ ਨੂੰ ਨੌਕਰੀ ਛੱਡਣੀਆਂ ਪਈਆਂ ਜਾਂ ਪੈਨਸ਼ਨਾਂ ਦਿੱਤੀਆਂ, ਪੈਨਸ਼ਨਾਂ ਪਤਾ ਉਹਨਾਂ ਨੂੰ ਮਿਲਦੀਆਂ ਪੂਰੀਆਂ ਨੇ ਕਿ ਨਹੀਂ, ਨੌਕਰੀ ਛੱਡੀ ਪਈ ਹੈ ਤਾਂ ਕਿ ਉਹਨਾਂ ਦੀ ਜਗ੍ਹਾ 'ਤੇ ਐਫਰੀਕਨ ਨੂੰ ਯਾਨੀ ਕਿ ਕੰਸੀ ਰੱਖਿਆ ਜਾਏ। ਮੰਨਦਾ ਕਿ ਠੀਕ ਹੈ ਕਿਉਂਕਿ ਉਹਨਾਂ ਦਾ ਮੁਲਕ ਸੀ, ਉਹਨਾਂ ਦਾ ਹੱਕ ਬਣਦਾ ਸੀ, ਖਾਸ ਕੇ ਇਸ ਕਰਕੇ ਸਾਨੂੰ ਉਹਦੇ ਬਰਖਲਾਫ਼ ਇਹੋ ਜਿਹੀ ਗੱਲ ਨਹੀਂ ਕਰੀਏ। ਲੇਕਿਨ ਦੈਟ ਵਾਜ਼ ਦ ਰੀਜ਼ਨ, ਇਹੋ ਜਿਹੀ ਗੱਲ ਮੇਰੇ ਖਿਆਲ ਬਾਹਰਲੇ ਮੁਲਕਾਂ ਇੱਥੇ ਆ ਕੇ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਗੱਲ ਇਹ ਤਾਂ, ਕਿਉਂਕਿ ਸਾਡਾ ਐਟੀਟਿਊਡ ਵੀ ਇੱਥੇ ਇਹ ਰਿਹਾ, ਦਿਸ ਇਜ਼ ਆਰ ਹੋਮ ਨਾਓ। ਓਕੇ, ਪਰ ਜਿਹੜੀ ਮੈਂ ਪ੍ਰੈਜੂਡੀਸ਼ੀਅਲ ਦੀ ਮੈਂ ਗੱਲ ਕੀਤੀ ਸੀ ਕਿ ਅਸੀਂ ਸਾਡੇ 'ਚ ਆਪਣੇ 'ਚ ਪ੍ਰੈਜੂਡੀਸਿਸ ਬਹੁਤ ਹੈ, ਸਾਡੇ ਵਿੱਚ ਜਾਤੀਵਾਦ ਹੈ, ਸਾਡੇ ਵਿੱਚ ਧਰਮਾਂ ਦੇ ਫਿਕਰੇਵੇਂ ਨੇ, ਸਾਡੇ ਵਿੱਚ ਜੇ ਕੋਈ ਬੰਦਾ ਜ਼ਿਆਦਾ ਛੋਟਾ ਹੈ ਤਾਂ ਉਹਨੂੰ ਵੀ ਅਸੀਂ ਕਹਿੰਦੇ ਵੀ ਇਹ ਕੀ ਬੰਦਾ ਹੈਗਾ ਲੰਬਾ ਹੈ, ਜਿਹਦੇ ਇਸ ਕਿਸਮ ਦੇ ਛੋਟੇ ਛੋਟੇ ਸਾਡੇ ਵਿੱਚ ਪ੍ਰੈਜੂਡੀਸਿਸ ਨੇ ਜਿਹੜੇ ਸਾਨੂੰ ਇੱਕ ਦੂਜੇ ਤੋਂ ਵੀ ਐਲੀਨੇਟ ਰੱਖਦੇ ਨੇ। ਜਿਹੜੇ ਉਹ ਲੋਕ ਹੈਗੇ ਆ ਜਿਹੜੇ ਬਲੈਕ ਪੀਪਲ ਉੱਥੋਂ ਦੇ ਸੀਗੇ, ਕਿ ਸਾਡੇ ਦਿਮਾਗ ਦੇ ਵਿੱਚ ਹਮੇਸ਼ਾ ਇਹ ਸੀ ਕਿ ਜਿਹੜੇ ਬਲੈਕ ਲੋਕ ਹੁੰਦੇ ਆ ਸਾਡੇ ਨਾਲੋਂ ਜਾਣੀ ਵੱਖਰੇ ਰੰਗ ਦੇ ਹੁੰਦੇ, ਵੱਖਰੇ ਤੋਂ ਮੇਰਾ ਭਾਵ ਸੀ ਬਲੈਕ, ਵਾਈਟ ਨੂੰ ਅਸੀਂ ਚੰਗਾ ਹੀ ਸਮਝਦੇ ਰਹੇ, ਉਹ ਇਨਫੀਰੀਅਰ ਲੋਕ ਨੇ। ਆਈ ਥਿੰਕ ਦੈਟ ਵਾਜ਼ ਪ੍ਰੋਬਬਲੀ ਦ ਜਨਰਲ ਐਟੀਟਿਊਡ। ਹਾਂ, ਔਰ ਮੇਰਾ ਇਹ ਵੀ ਸੀ ਕਿ ਜਿਹੜੇ ਏਸ਼ੀਅਨ ਜਿਹੜੇ ਹੈਗੇ ਦੇ ਜਿਹੜੇ ਡਿਡਨਟ ਵਾਂਟ ਟੂ ਹੈਵ ਐਨੀਥਿੰਗ ਟੂ ਵਿਦ ਦ ਅਫਰੀਕਨਸ, ਉਹ ਕੰਮ ਕਰਨ ਸਿਰਫ ਲੋਕਾਂ ਨੌਕਰੀਆਂ ਕਰ ਕੰਮ ਕਰਨ ਵਾਸਤੇ, ਤੁਹਾਡੇ ਡੋਮੈਸਟਿਕ ਸਰਵੈਂਟਸ ਹੋਰ ਇਹੋ ਜਿਹੇ ਕੰਮ ਕਰ ਉਹਨਾਂ ਵਾਸਤੇ ਕਹਿੰਦੇ ਲਾਇਕ ਸੀ, ਉਹ ਸਮਝਦੇ ਸੀ। ਲੇਕਿਨ ਔਨ ਦੀ ਅਦਰ ਹੈਂਡ ਤੁਸੀਂ ਦੇਖੋ ਕਿ ਇਹ ਥੋੜ੍ਹਾ ਜਿਹਾ ਮੈਂ ਡਿਸਟਿੰਗੁਇਸ਼ ਕਰਾਂਗਾ ਕਿ ਜਿਹੜੇ ਪੰਜਾਬੀ ਜਿੱਥੇ ਵੀ ਗਏ ਨੇ ਜਾਂ ਦੂਸਰੀਆਂ ਏਸ਼ੀਅਨ ਕਮਿਊਨਿਟੀ, ਪੰਜਾਬੀ ਖਾਸ ਕਰਕੇ ਉਹਨਾਂ ਦੇ ਬਰਖਿਲਾਫ਼ ਕਦੀ ਵੀ ਕੋਈ ਵੀ ਕਿਸੇ, ਭਾਵੇਂ ਹਿੰਦੂ ਹੋਏ, ਸਿੱਖ ਹੋ, ਮੁਸਲਮਾਨ, ਪੰਜਾਬੀ ਹੋ, ਉਹਨਾਂ ਦੇ ਬਰਖਿਲਾਫ਼ ਇਹੋ ਜਿਹਾ ਕੋਈ ਅਫਰੀਕਨ ਦਾ ਐਟੀਟਿਊਡ ਨਹੀਂ ਰਿਹਾ। ਲੇਕਿਨ ਭਾਵੇਂ ਏਸ਼ੀਅਨ ਸੀ, ਕਿਉਂਕਿ ਉਹ ਬੰਦੇ ਉਹ ਸਨ ਜਿਨ੍ਹਾਂ ਨੇ ਆਪਣੇ ਹੱਥ ਨਾਲ ਕੰਮ ਕਰਕੇ ਲੋਕਾਂ ਨੂੰ ਸਿਖਾਇਆ। ਅਫਰੀਕਨ ਜਿਹੜੇ ਕਾਲੇ ਸੀ ਉਹਨਾਂ ਨੂੰ ਕੰਮ ਸਿਖਾਇਆ ਕਿਸ ਤਰ੍ਹਾਂ ਕਰਨਾ। ਹੁਣ ਅੱਜ ਕੱਲ੍ਹ ਜਿਹੜੇ ਪਹਿਲੇ ਤੁਸੀਂ ਦੇਖੋ, ਅੱਜ ਕੱਲ੍ਹ 30-40 ਸਾਲ ਪਹਿਲੇ
बिजनेस जो फैक्ट्रीज चल दी सी साढ़े लोग चला रहे थे वह बड़ी यानी कि कामयाबी इस वे अफ्रीकन लोग चला रहे उ क्योंकि उन्होंने उसे सिखाए उन्होंने जोड़े आर्ट्स स्किल्स जी है साढ़े को इंपॉर्टेंट दो स्किल्स फॉर दोज अफ्रीकन राइट पर जी जी मैं तो एक आर्टिकल भी पढ़िया जो लिखा सी इतने पिया है मैं ये कॉपी भी लिया कट के यूनिटी इन डिवर्सिटी और मल्टीकल्चरिज्म के बारे तुम एक स्पीच की जी प्रिंट आउट मैं क्या और ये गल की असिमिलेशन की जिहड़ी इंटीग्रेशन है और असिमिलेशन दो वख्खरी वख्खरी चीज़ां ने और तुसीं कहा कि इस कंट्री दे विच असीं इस सोसाइटी दे नाल असिमिलेट नहीं हो रहे इसे तरह की सिचुएशन उस कंट्री विच सी कि असीं असिमिलेट नहीं होए और इन्हां अपने आप नूं फिर असीं एलीनेट करदे रहे असिमिलेशन का भाव यह भी हो सकता है कि इंटरकास्ट मैरिजिस हो असिमिलेशन का मतलब यह है कि एक टोटल कंप्लीट lack of your own identity right. If you want to preserve if you want to preserve your own identity then you've got to then assimilation is not the answer bilkul nahi aur is karke aur as mulk de vich bhi assimilation jadi hai dekho hun yahudi qaum jadi hai inne saal 350 saal te the reh rahe ne unna da apna mazhab hai unna di apni rauriyat hai ki उन्होंने अपनी लैंग्वेज हैगी उन्होंने अपने फूड रेगुलर रूल्स है सब कुछ है वो बिल्कुल प्रिजर्व करते हैं करते हुए वो आप फिर भी इस मुल्क कंप्लीटली इंटीग्रेटेड है अपनी जिंदगी नहीं है लेकिन दे आर पार्ट ऑफ द फैमिली पार्ट ऑफ द कम्यूनिटी पार्ट ऑफ द कंट्री इस तरह ही असं ये चाहते हैं कि साडा अपना मजहब है बड़े समय का चार यह नहीं कि नवा ही मजहब है 12-13-14-3-4 साल पहले मजहब मजहब साढ़े अपनी साढ़े अपनी जबान हैगी है साड़ी अपनी लैंग्वेज है साड़ी अपनी फूड हैबिट्स है कि साड़े अपना पहरावा है वो यानी कि असं चाहते कि वह और अंग्रेज भी मानते हैं कि वाकई ये जरूरी है कि यहोजी चीज़ा प्रिजर्व की जा कर दया हो प्रिजर्व होंदिया भी असी अपनी वी कैन बी इंटीग्रेटेड इन द कंट्री और अपने आप में इस मुल्क का हिस्सा समझ के इस मुल्क की बेहतरी वास्ते काम करिए और जिस तरह असी कर रहे हैं और मैं तो समझना कि असी देखो वी आर थोरली इंटीग्रेटेड इन टू दिस कम्यूनिटी वाई शुड द पॉलिसी ऑफ मल्टी कल्चरलिज्म be jettisoned merely because a handful of people think otherwise. The majority of the people jehde sade log hai gane they consider themselves part of this country or can they all right sanu assi ijazat ho assi intermarriages da sawal kande pa dekho koi bhi mehal angrez log ne oh bhi nahi chahunde ke oh intermarriage ho bhi hon oh bhi they want to preserve their own identity theek hai theek hai jis tarah Jews again they want to preserve their own identity aur identity is eho ji cheez hai ki by preserving your identity tusi apni hond nu preserve kar sakde ho right but Trevor Phillips jehde hai gine oh unhan ne kiha hai ki multiculturalism hai jehda is country vich it is a failed concept well man unhe kiha and there are other people who have jumped on the bandwagon I don't accept that I think it's worked well it's worked well over the last 30 odd year jehdi concept hai multiculturalism de that was first introduced by a former home secretary Rowan Jenkins labor home secretary jinne unne kaha ki it's not a flattening process of assimilation but equal opportunity coupled with cultural diversity in an atmosphere of mutual tolerance tus dekho as to aur ki ton cheez hai when tusi apna kaam kari jao apni rozgari kamao apni contribution karo by way of taxes to the betterment of this country sab kuch kar diya hoya ha kyon tusi yani ke kaun tade wal ungli utha sakda hai theek hai anyway eh gal baat dosto apan jari rakhange judge Mota Singh ji naal और एक ब्रेक पर जावांगे ब्रेक तो बाद आप फिर मिलते हैं अगर तुहाडियां टैलीफोन कॉल्स जिहड़ियां वो असीं लवांगे और टैलीफोन नंबर जिहड़ा स्क्रीन पर आ चुका है इट्स ए लोकल कॉल इट इज़ 08451368040 08451368040 और ब्रेक तो बाद फिर मिलते हैं
ਦੋਸਤੋ ਵੈਲਕਮ ਬੈਕ ਪੰਜਾਬੀ ਗੱਲਬਾਤ ਪ੍ਰੋਗਰਾਮ ਹੈ ਜਿਹੜਾ ਅਸੀਂ ਸਨਰਾਈਜ਼ ਟੈਲੀਵਿਜ਼ਨ ਤੋਂ ਪੇਸ਼ ਕਰ ਰਹੇ ਹਾਂ ਔਰ ਇਹ ਪ੍ਰੋਗਰਾਮ ਹਰ ਹਫ਼ਤੇ 6 ਤੋਂ 8 ਵਜੇ ਤੀਕ ਹੁੰਦਾ ਹੈ ਔਰ ਚੈਨਲ 830 ਉੱਤੇ ਤੁਸੀਂ ਸਾਨੂੰ ਦੇਖ ਰਹੇ ਹੋ ਔਰ ਦੋਸਤੋ ਇਸ ਪ੍ਰੋਗਰਾਮ ਦੇ ਵਿੱਚ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ ਇਹਦੇ ਵਿੱਚ ਆਪਾਂ ਕਿਉਂਕਿ ਹਰ ਹਫ਼ਤੇ ਹੀ ਇੱਕ ਨਵਾਂ ਟੋਪਿਕ ਅਸੀਂ ਲੈ ਕੇ ਆਉਂਦੇ ਨਵੇਂ ਮਹਿਮਾਨ ਹੁੰਦੇ ਨੇ ਸਾਡੇ ਨਾਲ ਔਰ ਅੱਜ ਦਾ ਜਿਹੜਾ ਟੋਪਿਕ ਹੈਗਾ ਕਿ ਜਿਹੜੇ ਸਾਡੇ ਲੋਕ ਅਫਰੀਕਨ ਦੇਸ਼ਾਂ ਵਿੱਚ ਰਹਿੰਦੇ ਸੀ ਉਹਨਾਂ ਨੂੰ ਇਹਨਾਂ ਮੁਲਕਾਂ ਵਿੱਚ ਆਉਣਾ ਪਿਆ ਕੁਛ ਇੰਡੀਆ ਵੀ ਵਾਪਸ ਚਲੇ ਗਏ ਮਤਲਬ ਉੱਥੇ ਹਾਲਾਤ ਇੰਨੇ ਨਾਸਾਜ਼ਗਾਰ ਹੋ ਗਏ ਕਿ ਉਹਨਾਂ ਨੂੰ ਉੱਥੋਂ ਨਿਕਲਣਾ ਪਿਆ ਔਰ ਮੇਰਾ ਸਵਾਲ ਇਹ ਹੈਗਾ ਕਿ ਕਿਆ ਇਸ ਕੰਟਰੀ ਵਿੱਚ ਵੀ ਅਜਿਹੀ ਸਥਿਤੀ ਆ ਸਕਦੀ ਜਾਂ ਨਹੀਂ ਜੱਜ ਮੋਤਾ ਸਿੰਘ ਜੀ ਮੇਰੇ ਮਹਿਮਾਨ ਨੇ ਜੱਜ ਸਾਹਿਬ ਤੁਸੀਂ ਕਹੇਗਾ ਕਿ ਇਸ ਮੁਲਕ ਦੇ ਵਿੱਚ ਇਹ ਸਥਿਤੀ ਨਹੀਂ ਆ ਸਕਦੀ ਔਰ ਇਹਦੇ ਵਾਸਤੇ ਅਸੀਂ ਕਹਿੰਦੇ ਹਾਂ ਕਿ ਸਾਡੇ ਕਾਲਰ ਆ ਕੇ ਦੱਸਣ ਕਿ ਆ ਸਕਦੀ ਜਾਂ ਨਹੀਂ ਆ ਸਕਦੀ ਤੁਸੀਂ ਆਪਣਾ ਪੁਆਇੰਟ ਆਫ ਵਿਊ ਦੇ ਦਿੱਤਾ ਔਰ ਮੈਂ ਤੁਹਾਡੇ ਕੋਲੋਂ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਜਿਸ ਪੋਜੀਸ਼ਨ 'ਤੇ ਮਤਲਬ ਪਹੁੰਚੇ ਹੋ ਇਸ ਦੇਸ਼ ਦੇ ਵਿੱਚ ਔਰ ਤੁਸੀਂ ਜੋ ਆ ਕੁਈਨਸ ਕੌਂਸਲ ਔਰ ਜੱਜ ਹੋ ਔਰ ਰਿਟਾਇਰ ਹੋ ਚੁੱਕੇ ਹੋ ਵੈਸੇ ਹੁਣ ਤੁਸੀਂ ਤੁਹਾਡੀ ਇਸ ਵੇਲੇ ਪ੍ਰੈਜੈਂਟ ਤੁਹਾਡੀ ਕੀ ਐਕਟੀਵਿਟੀਜ਼ ਹੈਗੀਆਂ ਨੇ ਪਹਿਲਾਂ ਇੱਥੋਂ ਸ਼ੁਰੂ ਕਰਦੇ ਆਪਾਂ ਹਾਂ ਐਕਟੀਵਿਟੀਜ਼ ਤਾਂ ਬਹੁਤ ਹੈਗੀਆਂ ਹੁਣ ਮੈਂ ਰੀਸੈਂਟਲੀ ਅਪੁਆਇੰਟ ਹੋਇਆ ਸੀ ਐਸ ਚੇਅਰਮੈਨ ਆਫ ਦੀ ਡਿਸਿਪਲਿਨਰੀ ਟ੍ਰਾਈਬਿਊਨਲ ਫਾਰਮਾਸਿਊਟੀਕਲ ਸੋਸਾਇਟੀ ਦੇ ਅੰਡਰ ਉਹ ਜਿਹੜੇ ਕੰਪਲੇਂਟਸ ਹੁੰਦੀਆਂ ਉਹਨਾਂ ਨੂੰ ਕੰਸਿਡਰ ਕਰਨਾ ਲੇਕਿਨ ਹੋਰ ਉਸ ਅਪਾਰਟ ਫਰੋਮ ਦੈਟ ਭਾਵੇਂ ਰਿਟਾਇਰ ਹੋ ਚੁੱਕੇ ਹਾਂ ਲੇਕਿਨ ਫਿਰ ਵੀ ਹੋਰ ਵੀ ਦੂਸਰੀ ਅਪੁਆਇੰਟਮੈਂਟ ਬੜੀਆਂ ਹੈਗੀਆਂ ਐਡਵਾਈਜ਼ਰੀ ਵਾਂਗ ਕੰਮ ਬਹੁਤ ਹੈਗਾ ਬਹੁਤ ਆਪਣੇ ਲੋਕਾਂ ਨੂੰ ਤੁਹਾਨੂੰ ਸਪੀਚਸ ਲਈ ਵੀ ਬੜੇ ਲੋਕ ਸਾਦੇ ਮੈਂ ਵੀ ਦੇਖੇ ਹਾਂ ਤਕਰੀਬਨ ਜੇ ਮੈਂ ਚਾਹਾਂ ਮੈਂ ਸਪੀਕਰ ਹਫਤੇ 'ਚ 3-4 ਦਿਨ ਤਾਂ ਬਿਮਾਰ ਰਹਾਂ ਸਪੀਚਸ ਕਰਦੇ ਹਾਂ ਇਸ ਤਰ੍ਹਾਂ ਲੇਕਿਨ ਲੇਕਿਨ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਮੈਂ ਇਸ ਮੁਲਕ 'ਚ ਪਹਿਲਾਂ ਆਇਆ ਸੀ ਪੜ੍ਹ ਕੇ ਤੋਂ ਚਲੇ ਗਏ ਸੀ ਨਾ ਇੱਥੋਂ 54 'ਚ ਪੜ੍ਹਨ ਆਏ ਸੀ 56 ਪੜ੍ਹ ਕੇ ਵਾਪਸ ਅਸੀਂ ਕੀਨੀਆ ਚਲੇ ਗਏ ਸੀ ਫਿਰ ਉਹਦੇ ਬਾਅਦ ਕੀਨੀਆ 'ਚ ਹਾਲਾਤ ਦੇਖ ਕੇ ਜਦੋਂ ਅਸੀਂ ਛੱਡੀਏ ਕੀਨੀਆ ਐਟ ਦੀ ਐਂਡ ਆਫ 63-64 ਅਤੇ ਫਿਰ ਇੱਥੇ ਮੈਂ ਆਇਆ ਉਦੋਂ ਇੰਟੈਂਸ਼ਨ ਸੀ ਪ੍ਰੈਕਟਿਸ ਕਰਨ ਦੀ ਲੋ ਲੇਕਿਨ ਉਸ ਵੇਲੇ ਤਾਂ ਹਾਲਾਤ ਬਹੁਤ ਮੁਸ਼ਕਿਲ ਸਨ ਬਹੁਤ ਡਿਫੀਕਲਟ ਪਹਿਲੀ ਤਾਂ ਗੱਲ ਕੋਈ ਵੀ ਯਾਨੀ ਕਿ ਨੋਨ ਵਾਈਟ ਮੈਨ ਮੈਂਬਰ ਆਫ ਦਾ ਬਾਰ ਹੈ ਨਹੀਂ ਸੀ ਸਵਾਏ ਇੱਕ ਬੰਗਲਾਦੇਸ਼ੀ ਮੇਰਾ ਦੋਸਤ ਹੈ ਕਿ ਉਹ ਸੀ ਔਰ ਉਹ ਵੀ ਪ੍ਰੈਕਟਿਸ ਕਰਨੀ ਬੜੀ ਮੁਸ਼ਕਿਲ ਸੀ ਉਹਦੇ ਵਾਸਤੇ ਮੈਂ ਫਿਰ ਜਦੋਂ ਬਾਅਦ ਜਿਹਨੇ ਕਿ ਬਾਹਰ ਨੂੰ ਇੱਥੇ ਜੁਆਇਨ ਕੀਤਾ ਉਦੋਂ ਲੇਕਿਨ ਬੜਾ ਮੁਸ਼ਕਿਲ ਸੀ ਉਸ ਵੇਲੇ ਲੇਕਿਨ ਮੈਂ ਉਹ ਇਟ ਥਿੰਗਸ ਵਰ ਰੀਅਲੀ ਟਫ ਇਨ ਦੋਜ਼ ਡੇਜ਼ ਵੈਰੀ ਵੈਰੀ ਟਫ ਹੁਣ ਤਾਂ ਕੰਪੈਰੇਟਿਵ ਈਜ਼ੀ ਆ ਕਿਉਂਕਿ ਤਾਂ ਕਾਫੀ ਬਹੁਤ ਆਪਣੇ ਲੋਕ ਆ ਕੇ ਲੋਅ ਦੇ ਵਿੱਚ ਆ ਰਹੇ ਨੇ ਮੈਡੀਸਨ 'ਚ ਕਈ ਜਾ ਰਹੇ ਨੇ ਲੇਕਿਨ ਵੈਰੀ ਟਫ ਲੇਕਿਨ ਮੇਰਾ ਇਹ ਐਡਵਾਂਟੇਜ ਇੱਕ ਇਹ ਰਿਹਾ ਸੀ ਕਿ ਮੈਨੂੰ ਪਤਾ ਸੀ ਕਿ ਮੈਨੂੰ ਹਾਰਡ ਵਰਕ ਕਰਨਾ ਪੈਂਦਾ ਮੈਂ ਮੇਰੇ ਜਿੰਨੇ ਅਪੋਨੈਂਟਸ ਕੋਰਟ ਦੇ ਵਿੱਚ ਹੁੰਦੇ ਸੀ ਅੰਗਰੇਜ਼ ਹੁੰਦੇ ਸੀ ਅਤੇ ਜੇ ਉਹ ਬਰੀਫ ਕਰਕੇ ਤਿਆਰ ਕਰਦੇ ਸੀ ਮੈਨੂੰ 2-3 ਘੰਟੇ ਜਾਂ ਮੈਨੂੰ 10 ਸਾਰਾ ਲਾ ਕੇ ਪੜ੍ਹ ਕੇ ਤਿਆਰ ਕਰਕੇ ਲੋਅ ਕਰਕੇ ਅਤੇ ਦੇਖ ਕੇ ਫਿਰ ਕੋਰਟ ਜਾਣਾ ਕਿ ਮੈਂ ਪੂਰਾ ਤਿਆਰ ਹੋ ਕੇ ਜਾਂ ਕਿਹੜਾ ਪੁਆਇੰਟ ਆ ਸਕਦਾ ਔਰ ਮੈਂ ਇਸ ਗੱਲ ਦੀ ਕੋਈ ਇਸ ਮੁਲਕ ਦੇ ਜੱਜਿਸ ਵੀ ਜਿਹੜੇ ਸੀ ਲੇਕਿਨ ਇਸ ਕੋਈ ਸ਼ੱਕ ਨਹੀਂ ਕਹਿਣ ਦੀ ਕਿ ਦੇ ਵਰ ਲਵਲੀ ਪੀਪਲ ਜਦੋਂ ਮੈਂ ਕੋਰਟ ਗਿਆ ਉਹਨਾਂ ਨੇ ਮੈਂ ਸਟੋਪ ਕੀਤਾ ਉਹਨਾਂ ਨੇ ਇਹ ਕਹਿਣਾ ਕੋਰਟ ਕਹਿੰਦਾ ਮਿਸਟਰ ਮੋਟਰ ਸਿੰਘ ਇਟ ਇਜ਼ ਸੋ ਨਾਈਸ ਟੂ ਹੈਵ ਯੂ ਇਨ ਆਰ ਕੋਰਟ ਯੂ ਡੂ ਯੂਰ ਕੇਸਿਸ ਸੋ ਵੈਲ ਐਂਡ ਉਹ ਮੇਰੇ ਮੁਨਸ਼ੀ ਨੂੰ ਕਹਿੰਦੇ ਨਾ ਜਿੱਦਾਂ ਕਲਾਕ ਨੂੰ ਫੋਨ ਕਰਨਾ ਕਿ ਉਹ ਮੇਰੇ ਕੋਲ ਹੈਗਾ ਸੀ ਕੋਰਟ 'ਚ ਉਹਨੇ ਆਪਣਾ ਕੇਸ ਬੜੀ ਅੱਛੀ ਤਰ੍ਹਾਂ ਕੀਤਾ ਇੱਦਾਂ ਸੋਰੀ ਕਿਉਂਕਿ ਕਾਲ ਇੱਕ ਲੈ ਲਈ ਹੈਲੋ ਜੀ ਹੈਲੋ ਹਾਂਜੀ Can I speak to, of course I want to speak to both of you. Yeah. Narendra of Reading. Achha ji, Narendra ji, welcome to the program. Thank you very much indeed. Kyunki Jaj sahab baithe the sade kol. Haan, bilkul. Kyunki ayo Jaj sahab ne Nairobi ch ek case fight kar rahe san, bhi Supreme Court ch, aur oh mera case aga si. Achha ji. So, Mr. Mota Singh will remember Mr. Nath of Nursing and Nath, Civil and Building Engineers of Nairobi. ਮੈਂ ਕੋਲ ਪੁੱਛਣਾ ਚਾਹਨਾ ਉਹਨਾਂ ਨੂੰ ਉਹ ਨਾ ਯਾਦ ਹੈ ਕਿ ਭੁੱਲ ਗਏ ਨਾ ਤੇ ਯਾਦ ਹੈ ਕਿ ਕੇਸ ਦਾ ਹੁਣ ਭੁੱਲ ਗਿਆ ਕਿ ਇਹਨੇ ਕੇਸ ਕੀਤੇ ਨੇ ਹਾਂ ਬਟ ਆਈ ਹੋਪ ਯੂ ਵਰ ਸਕਸੈਸਫੁਲ ਐਸ ਅ ਰਿਜ਼ਲਟ ਆਫ ਮਾਈ ਐਫਰਟਸ ਦੈਨ ਯੂ ਆਰ ਦੇਅਰ ਵਿਦ ਯੂਰ ਪਾਰਟਨਰ ਮਿਸਟਰ ਸੰਧੂ ਹਾਂਜੀ ਹਾਂਜੀ ਬਿਲਕੁਲ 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 ਹਾਂਜੀ ਨਿੰਦਰ ਜੀ ਜਿਹੜਾ ਅਸੀਂ ਅੱਜ ਗੱਲਾਂ ਕਰ ਰਹੇ ਹਾਂ ਕਿ ਕੀਨੀਆ ਬਾਰੇ ਜ਼ਾਹਰ ਤੌਰ ਤੇ ਤੁਸੀਂ ਕੀਨੀਆ ਤੋਂ ਜਿਸ ਤਰ੍ਹਾਂ ਮਿਸਟਰ ਮੋਤਾ ਸਿੰਘ ਦਾ ਐਕਸਪੀਰੀਅੰਸ ਹੋਇਆ ਨਾ ਕੀਨੀਆ ਵਿੱਚ ਜੀ ਉਸ ਤਰ੍ਹਾਂ ਮੇਰੇ ਵੀ ਜੰਮਪਲ ਨੈਰੋਬੀ ਦੀ ਹੈ ਐਜੂਕੇਸ਼ਨ ਨੈਰੋਬੀ ਦੀ ਹੈ ਤੇ ਮੇਰਾ ਹਰ ਵਕਤ ਕਨੈਕਸ਼ਨ ਰਿਹਾ ਉੱਥੇ ਪਹਿਲਾਂ ਅਫਰੀਕਨਾ 'ਚ ਵੀ ਔਰ
ਯੂਰੋਪੀਅਨਾਂ ਦੇ ਨਾਲ ਜੀ ਜਦੋਂ ਮੈਂ ਰੇਲਵੇ 'ਚ ਕੰਮ ਕੀਤਾ 7 ਈਅਰਸ ਤੇ ਸਾਰਾ ਤਕਰੀਬਨ ਕਿਤਨਾ ਸਟਾਫ 50% ਅਫਰੀਕਨ ਹੁੰਦਾ ਸੀ ਤੇ ਉਹਨਾਂ ਦੇ ਨਾਲ ਮਿਲ ਜੁਲ ਕੇ ਕੰਮ ਕਰੀਦਾ ਸੀ ਤੇ ਯੂਰੋਪੀਅਨ ਸਾਡੇ ਬੋਸਿਸ ਹੁੰਦੇ ਸਨ ਐਂਡ ਆਫਕੋਰਸ ਦੀ ਗਵਰਨਮੈਂਟ ਵਾਸ ਬ੍ਰਿਟਿਸ਼ ਗਵਰਨਮੈਂਟ ਦੇਅਰ ਓਕੇ ਪਰ ਉਸ ਵੇਲੇ ਜਿਸ ਦੇ ਵਰਕ ਪਲੇਸ ਦੇ ਉੱਤੇ ਕਿਸ ਤਰ੍ਹਾਂ ਟ੍ਰੀਟ ਕਰਦੇ ਸੀ ਇੰਡੀਅਨਾਂ ਨੂੰ ਜੀ ਮੇਰਾ ਤਾਂ ਐਕਸਪੀਰੀਅੰਸ ਬਹੁਤ ਅੱਛਾ ਰਿਹਾ ਵਾਲਿਸ ਇਨ ਕੇਨੀਆ ਚਾਹੇ ਬਚਪਨ ਤੋਂ ਲੈ ਲਓ ਤੇ ਚਾਹੇ ਅਡਲਟਹੁੱਡ ਮੇਰੀ ਇੱਥੇ ਟ੍ਰਾਂਸਫਰ ਹੋਈ ਸੀ ਬ੍ਰਿਟਿਸ਼ ਕੰਪਨੀ ਜਿੱਥੇ ਮੈਂ ਕੰਮ ਕਰ ਰਿਹਾ ਸਾਂ ਉਹਨਾਂ ਨੇ ਮੈਨੂੰ ਰੈਡਿੰਗ ਟ੍ਰਾਂਸਫਰ ਦਿੱਤੀ ਦੇ ਵਰ ਸੋ ਪਲੀਜ਼ ਵਿਦ ਮਾਈ ਵਰਕ ਪਰਫਾਰਮੈਂਸ ਓਕੇ ਸੋ ਬੇਸਿਕਲੀ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਉੱਥੇ ਜਿਹੜੇ ਆਪਣੇ ਲੋਕ ਸੀ ਉਹ ਐਲੀਨੇਟ ਰਹਿੰਦੇ ਸੀ ਮਤਲਬ ਜਿਹੜੇ ਲੋਕਲ ਵਸੋਂ ਦੇ ਜਿਹੜੇ ਲੋਕ ਹੈਗੇ ਸੀ ਬਲੈਕ ਲੋਕ ਜਿਹੜੇ ਸੀਗੇ ਉਹਨਾਂ ਦੇ ਨਾਲ ਬਹੁਤਾ ਉਹਨਾਂ ਦਾ ਸਮਾਜਿਕ ਸਾਂਝ ਨਹੀਂ ਸੀ ਤੁਹਾਨੂੰ ਵੀ ਇਸ ਤਰ੍ਹਾਂ ਲੱਗਿਆ ਪਤਾ ਕਿ ਮਿਸਟਰ ਸਾਥੀ ਜੀ ਕਿ ਜਿਹੜੇ ਅਫਰੀਕਨ ਸਨ 90% ਦੇ ਰਿਸਪੈਕਟਡ ਦੀ ਏਸ਼ੀਅਨ ਪਾਪੂਲੇਸ਼ਨ ਰਾਈਟ ਐਂਡ ਦੇ ਰਿਗਾਰਡਡ ਦੀ ਏਸ਼ੀਅਨ ਪਾਪੂਲੇਸ਼ਨ ਟੂ ਬੀ ਦੇਅਰ ਪ੍ਰੋਵਾਈਡਰਸ providers yes that yeah. is employment is that the right word judge sir well naukri te karaj karde si zyada kafi provider je provider da matlab hai ki they were giving employment employment ji we provided them food with accommodation and with the pay at the end of each month right because labor was cheap and then they understood that their status education wise Yeah. was such that those who didn't have the education at all, they had to work at subservient to the immigrant population. Okay. Which I think Mr. Bhutta Singh will agree. I think we gave very little cause for complaint. Yes, of course, there was very little cause for complaint. Regarded us as very good people. And I even remember that when the Asians started to leave Kenya, some Africans who were educated, they even wrote in the press, oh, please, Asians, don't leave Kenya. Okay. Go on living. But Kenya toh... ਜਿਹੜਾ ਯੁਗਾਂਡਾ ਦੇ ਆਪਣੇ ਲੋਕ ਸੀਗੇ ਉਹਨਾਂ ਨੂੰ ਡਿਫਰੈਂਟ ਕਿਸਮ ਦਾ ਐਕਸਪੀਰੀਅੰਸ ਉਹਨਾਂ ਦਾ ਡਿਫਰੈਂਟ ਕਿਸਮ ਦਾ ਐਕਸਪੀਰੀਅੰਸ ਆਈਡੀਆ ਮੀਨ ਸੀ ਹੀ ਹੈਡ ਅ ਵੈਰੀ ਡਿਫਰੈਂਟ ਮੈਂਟੈਲਿਟੀ ਓਕੇ ਯੂ ਨੋ ਦੀ ਦੀ ਵਾਟ ਯੂ ਕਾਲ ਆਈ ਮੀਨ ਦੀ ਪੋਲੀਟੀਸ਼ੀਅਨਸ ਇਨ ਕੇਨੀਆ ਦੇ ਹੈਡ ਅ ਡਿਫਰੈਂਟ ਮੈਂਟੈਲਿਟੀ ਦੀ ਮੈਂਟੈਲਿਟੀ ਵਾਸ ਆਫ ਗ੍ਰੈਬ ਵਟ ਐਵਰ ਯੂ ਕੈਨ ਰਾਈਟ ਫਰਮ ਦੀ ਫੋਰਨ ਪਾਪੂਲੇਸ਼ਨ ਇਨ ਕੇਨੀਆ ਐਂਡ ਦੈਟ ਇਜ਼ ਵਾਟ frightened us. Those who could leave the country. Okay, Narendra, we are getting other calls. Yes. Tell me something. Do you think as country the which ehe sthiti, ehe situation paida ho sakdi hai? I don't think. You don't think so? With the local European population is such that this can never happen. Okay, thank you very much. Thank you. Bye. Thank you for your call. Thank you. ਇਹ ਵੀ ਤੁਹਾਡੇ ਨਾਲ ਹੀ ਸਹਿਮਤ ਹੋ ਰਹੇ ਨੇ ਇਸ ਵੈਸੇ ਇੱਕ ਚੀਜ਼ ਇੱਕ ਕ੍ਰੈਡਿਟ ਦਾ ਦਿੰਦਾ ਹੈ ਲਾਰਜ ਯੂ ਵਿਲ ਫਾਈਂਡ ਦੈਟ ਇਜ਼ ਦ ਵਿਊ ਆਈ ਥਿੰਕ ਜਿਹੜੇ ਯੂਰਪੀਅਨ ਲੋਕਾਂ ਬਾਰੇ ਇਹਨਾਂ ਨੇ ਗੱਲ ਕੀਤੀ ਹੈ ਬੜੀ ਵਧੀਆ ਕੀਤੀ ਹੈ ਔਰ ਤੁਸੀਂ ਵੀ ਇਹੀ ਗੱਲ ਕਰ ਰਹੇ ਸੀ ਜਦੋਂ ਤੁਸੀਂ ਆਪਣੀ ਜਦੋਂ ਤੁਸੀਂ ਇੱਥੇ ਆਏ ਸੀ ਮਤਲਬ ਪ੍ਰੈਕਟਿਸ ਤੁਸੀਂ ਕਰਨੀ ਸ਼ੁਰੂ ਕੀਤੀ ਫਿਰ ਤੁਸੀਂ ਜੱਜ ਬਣੇ ਕਿ ਉਸੇ ਬਣੇ ਤੁਹਾਨੂੰ ਕਿੰਨਾ ਆਦਰ ਮਾਣ ਦਿੱਤਾ ਇਹਨਾਂ ਲੋਕਾਂ ਦੀ ਜਿਹੜੀ ਸ਼ਾਇਸਤਗੀ ਆ ਮਤਲਬ ਗੱਲ ਕਰਨ ਦਾ ਢੰਗ ਤੁਹਾਨੂੰ ਰਿਸੀਵ ਕਰਨ ਦਾ ਢੰਗ ਚਾਹੇ ਮਨ ਵਿੱਚ ਕੁਝ ਵੀ ਹੋਵੇ ਤਾਂ ਇਹ ਮੰਨਣਾ ਪਏਗਾ ਕਿ ਇਹ ਗੱਲ ਦੇ ਸਰਟਨਲੀ ਰੈਕਗਨਾਈਜ਼ ਮੈਰਿਟ ਯੈਸ ਦੇ ਰੈਕਗਨਾਈਜ਼ ਐਂਡ ਦੇ ਗੇਵ ਇਫੈਕਟ ਟੂ ਇਟ ਉਹ ਮੇਰੇ ਜਿਹੜੇ ਬੈਰਿਸਟਰ ਦੋਸਤ ਅੰਗਰੇਜ਼ ਹੁੰਦੇ ਸੀ ਜਦੋਂ ਅਸੀਂ ਪ੍ਰੈਕਟਿਸ ਕਰਦਾ ਸੀ ਉਹ ਹਮੇਸ਼ਾ ਮੈਨੂੰ ਕਹਿੰਦੇ ਸੀ ਜਦੋਂ ਅਸੀਂ ਇਕੱਠੇ ਕੇਸਾਂ 'ਚ ਹੁੰਦੇ ਸੀ ਕਿ ਮੁਲਤਾ ਇਸ ਮੁਲਕ ਦੇ ਵਿੱਚ ਸਾਡਾ ਇਹ ਸਾਰਾ ਵਿਊ ਹੈਗਾ ਇਹ ਨਹੀਂ ਕਿ ਤੂੰ ਕਦੇ ਜੱਜ ਬਣੇਗਾ ਕਦੋਂ ਬਣੇਗਾ ਉਹ ਦੈਟ ਵਿਲ ਡਿਪੈਂਡ ਓਨ ਯੂ ਕਦੋਂ ਤੂੰ ਕਹੇਗਾ ਕਿ ਆਈ ਐਮ ਰੈਡੀ ਨਾਓ ਟੂ ਐਕਸੈਪਟ ਹੈਲੋ ਜੀ ਹਾਂਜੀ ਹੈਲੋ ਹੈਲੋ ਹਾਂਜੀ ਕੌਣ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਜੀ ਸਾਥੀ ਜੀ ਮੈਂ ਬਾਨੋ ਬੋਲ ਰਹੀ ਹਾਂ ਹੈਲੋ ਬਾਨੋ ਅਸਲਾਮ ਅਲੈਕਮ ਵਾਲੇਕਮ ਅਸਲਾਮ ਤੁਹਾਡੇ ਮਹਿਮਾਨ ਨੂੰ ਵੀ ਜੀ ਆਏ ਨੂੰ ਕਹਿੰਦੇ ਹਾਂ ਵਾਲੇਕਮ ਅਸਲਾਮ ਬਾਨੋ ਜੀ ਲਵਲੀ ਟੂ ਟਾਕ ਟੂ ਯੂ ਮੇਰੀ ਵੀ ਪੈਦਾਇਸ਼ ਅਫਰੀਕਾ 'ਚ ਹੋਈ ਸੀ ਲੇਕਿਨ ਅਸੀਂ ਜੋ ਸਟੋਰੀਆਂ ਆਪਣੇ ਵਾਲਿਦ ਸਾਹਿਬ ਕੋਲੋਂ ਸੁਣੀਆਂ ਨੇ ਉਹ ਵੀ ਰੇਲਵੇ 'ਚ ਕੰਮ ਕਰਦੇ ਸੀ ਹਾਂਜੀ ਐਂਡ ਹੀ ਵਾਸ ਅ ਹੈਡ ਟਾਈਮ ਕੀਪਰ ਇਨ ਦ ਰੇਲਵੇ ਗੋਰਿਆਂ ਦੇ ਨਾਲ ਕੰਮ ਕਰਕੇ ਪੁੱਛਦੇ ਨੇ ਕਿ ਨੈਰੋਬੀ ਵਿੱਚ ਸੀਗੇ ਨੈਰੋਬੀ ਦੇ ਵਿੱਚ ਅੱਛਾ ਹਾਂ
my dad was a head timekeeper unan bahut duniya jaan di hai te oh kehnde sige ke jehde gore boss sige na haan ji te kam nu itna appreciate kita hoya sige ke unan di baithe baithe tankha wada ditti ke oh goreya tusi kam apna sahi kar rahe hovoge na te gore will appreciate so much okay but what did you think of jehde local vason de log si kaale jehde log si ਉਹਨਾਂ ਦੇ ਨਾਲ ਆਪਣੇ ਲੋਕਾਂ ਦਾ ਜਿਹੜਾ ਵਤੀਰਾ ਕਿਹੋ ਜਿਹਾ ਸੀ ਜਿੱਥੇ ਤੱਕ ਮੈਂ ਦੇਖਿਆ ਜਿੱਥੇ ਤੱਕ ਅਸੀਂ ਰਹੇ ਆ ਉਹਨਾਂ ਨੂੰ ਮਤਲਬ ਕਿ ਵੀ ਵਰ ਪ੍ਰੋਵਾਈਡਿੰਗ them jobs ਸਾਡੇ ਘਰ ਆ ਕੇ ਕੰਮ ਕਰਦੇ ਸੀ ਭਾਂਡੇ ਧੋਂਦੇ ਸੀ ਕੱਪੜੇ ਧੋਂਦੇ ਸੀ ਹਾਂ ਤੇ ਉਹਨਾਂ ਨੂੰ ਤਨਖਾਹ ਮਿਲਦੀ ਸੀ ਯੈਸ ਜਿਸ ਤਰ੍ਹਾਂ ਤੁਹਾਡੇ ਪਹਿਲੇ ਕਾਲਰ ਨੇ ਉਹਨਾਂ ਨੇ ਕਿਹਾ ਕਿ ਵੀ ਵਰ ਪ੍ਰੋਵਾਈਡਿੰਗ them jobs ਯਾ ਪ੍ਰੋਵਾਈਡਿੰਗ ਜੌਬ ਇੱਕ ਹੋਰ ਚੀਜ਼ ਹੁੰਦੀ ਆ ਉਹਨਾਂ ਨੂੰ ਠੀਕ ਤਰ੍ਹਾਂ ਦੇ ਨਾਲ ਟ੍ਰੀਟ ਕਰਨਾ ਦੂਸਰੀ ਗੱਲ ਹੁੰਦੀ ਆ ਕਿਉਂ ਜੱਜ ਸਾਹਿਬ ਟ੍ਰੀਟ ਕਦੇ ਨਹੀਂ ਕਿਸੇ ਉਹਨਾਂ ਦੇ ਨਾਲ ਖਰਾਬ ਕੀਤਾ What do you think, Judge Sir? ਮੇਰਾ ਖਿਆਲ ਸੀ ਕਿ ਆਮ ਜਿਹੜੀ ਕੰਪਲੇਂਟ ਹੈਗੀ ਸੀ ਨਾ ਆਰਡੀਨਰੀ ਅਫਰੀਕਨਸ ਦੀ ਜੇ ਖਾਸ ਕਰ ਜਿਹੜੇ ਲੀਡਰਸ ਹੈਗੇ ਸੀ ਆਈ ਸਪੋਜ਼ ਦੈਟ ਦੇ ਵਾਂਟਡ ਟੂ ਗੈਟ ਦੇਅਰ ਵੋਟਸ ਐਂਡ ਦੈਟ ਸੋਰਟ ਆਫ ਥਿੰਗ ਕਿ ਉਹ ਕਹਿੰਦੇ ਸੀ ਕਿ ਜੇ ਅਫਰੀਕਨਸ ਨੂੰ ਆਰਡੀਨਰੀ ਅਫਰੀਕਨਸ ਐਕਸਪਲੋਇਟ ਕੀਤਾ ਤਾਂ ਜ਼ਿਆਦਾ ਏਸ਼ੀਅਨਸ ਨੇ ਐਕਸਪਲੋਇਟ ਕੀਤਾ ਰਾਦਰ ਦੈਨ ਦੀ ਅੰਗਰੇਜ਼ ਕਿਉਂਕਿ ਉਹ ਤਾਂ ਪਾਵਰ 'ਚ ਹੈਗੇ ਸੀ ਉਹਨਾਂ 'ਤੇ ਕੰਟਰੀ ਰਨ ਕਰਨੀ ਸੀ ਦੈਟ ਵਾਜ਼ ਦ ਵੇ ਆਈ ਅੰਡਰਸਟੂਡ ਥਿੰਗਸ ਟੂ ਬੀ ਤੁਹਾਡਾ ਕੀ ਖਿਆਲ ਹੈ ਨਹੀਂ ਨਹੀਂ ਮੈਂ ਜਿੱਥੇ ਤੱਕ ਮੈਨੂੰ ਹੋਸ਼ ਹੈ ਮੈਂ ਕਿਉਂਕਿ ਆਈ ਵਾਸ ਵੈਰੀ ਯੰਗ ਐਟ ਦੈਟ ਟਾਈਮ ਹਾਂਜੀ ਤੇ ਅਸੀਂ ਤਾਂ ਉਹਨਾਂ ਨੂੰ ਬੜੀ ਅੱਛੀ ਤਰ੍ਹਾਂ ਟ੍ਰੀਟ ਕੀਤਾ ਨਾ ਰੋਟੀ ਵੀ ਦਿੰਦੇ ਹੁੰਦੇ ਸੀ ਵੈਲ ਆਫ ਕੋਰਸ ਵੀ ਔਨ ਐਨ ਇੰਡੀਵਿਜੂਅਲ ਬੇਸਿਸ ਵੀ ਆਲ ਡਿਡ ਮੇਰਾ ਪਤਾ ਕਿ ਜਦੋਂ ਮੈਂ ਇੱਥੇ ਪੜ੍ਹਨ ਆਇਆ ਸਾਡੇ ਜਿਹੜੇ ਦੋ ਨੌਕਰ ਸੀ ਉਹਨਾਂ ਨੂੰ ਮਾਮਾ ਦੇ ਟਾਈਮ 'ਤੇ ਫੜ ਕੇ ਲੈ ਗਏ ਸੀ ਇੱਥੇ ਮੈਨੂੰ ਲੈਟਰ ਆਈ ਉਹਨਾਂ ਦੀ ਕਿ ਸਾਨੂੰ ਸਾਡਾ ਕੁਛ ਕਰੋ ਮੈਂ ਇੱਥੋਂ ਡਿਸਟ੍ਰਿਕਟ ਕਮਿਸ਼ਨ ਲੈਟਰ ਲਾ ਕੇ ਉਹਨਾਂ ਨੂੰ ਰਿਲੀਜ਼ ਕਰਵਾਇਆ ਆਫਟਰ 3 ਈਅਰਸ ਰਿਲੀਜ਼ ਕਰਵਾਇਆ ਉੱਥੇ ਪਰ ਫਿਰ ਮਿਲਦੇ ਹਾਂ ਔਰ ਬੜੀ ਦਿਲਚਸਪ ਗੱਲਬਾਤ ਹੋ ਰਹੀ ਹੈ ਔਰ ਤੁਹਾਡੀਆਂ ਬਹੁਤ ਸਾਰੀਆਂ ਫੋਨ ਕਾਲਸ ਆ ਰਹੀਆਂ ਨੇ ਮੈਂ ਟਰਨ ਬਾਈ ਟਰਨ ਲੈ ਰਿਹਾ ਥੈਂਕ ਯੂ ਵੈਰੀ ਮੱਚ ਦੋਸਤੋ ਵੈਲਕਮ ਬੈਕ ਗੱਲਬਾਤ ਪ੍ਰੋਗਰਾਮ ਪੰਜਾਬੀ ਗੱਲਬਾਤ ਪ੍ਰੋਗਰਾਮ ਤੁਸੀਂ ਸਨਰਾਈਜ਼ ਟੈਲੀਵਿਜ਼ਨ 'ਤੇ ਦੇਖ ਰਹੇ ਹੋ ਔਰ ਮੇਰੇ ਨਾਲ ਮੇਰੇ ਮਹਿਮਾਨ ਨੇ ਆਦਰਯੋਗ ਜੱਜ ਮੋਤਾ ਸਿੰਘ ਜੀ ਕਿਉਂ ਸੀ ਜੱਜ ਸਾਹਿਬ ਜਿਹੜੇ ਸਮਾਜਿਕ ਮਤਲਬ ਤੌਰ ਦੇ ਉੱਤੇ ਮੈਂ ਦੇਖਿਆ ਹੈਗਾ ਕਿ ਜਿਹੜੇ ਕੀਨੀਆ ਤੋਂ ਲੋਕ ਇਸ ਕੰਟਰੀ ਵਿੱਚ ਆ ਕੇ ਵਸੇ ਨੇ ਉਹਨਾਂ ਵਿੱਚ ਆਪਸ ਵਿੱਚ ਬੜੀਆਂ ਭਾਈਚਾਰਕ ਸਾਂਝਾਂ ਬਿਲਕੁਲ ਉਹ ਜਿਸ ਤਰ੍ਹਾਂ ਕੀਨੀਆ ਦੇ ਵਿੱਚ ਸੀ ਉਸੇ ਤਰ੍ਹਾਂ ਹੀ ਕੋਈ ਕਦੇ ਵਿਤਕਰਾ ਨਹੀਂ ਸੀ ਹੋਇਆ ਹਿੰਦੂ ਹੋਏ ਮੁਸਲਮਾਨ ਹੋਏ ਸਿੱਖ ਹੋਏ ਗੁਜਰਾਤੀ ਬਿਲਕੁਲ ਇਕੱਠੇ ਰਹਿੰਦੇ ਰਹੇ ਸੀ ਜੀ ਅਸੀਂ ਸਾਡਾ ਹਮੇਸ਼ਾ ਇਹ ਵਿਊ ਰਿਹਾ ਸੀ ਜੇ ਕੋਈ ਵੀ ਪ੍ਰੋਬਲਮ ਏਸ਼ੀਅਨ ਨੂੰ ਫੇਸ ਕਰਦਾ ਹੈ ਤਾਂ ਉਹ ਸਾਰਿਆਂ ਨੂੰ ਇਕੱਠਾ ਕਰਦੇ ਉਹ ਨਹੀਂ ਦੇਖਦੇ ਕਿ ਇਹ ਪ੍ਰੋਬਲਮ ਕਰਦਾ ਵੀ ਇਹ ਸਿਰਫ ਹਿੰਦੂ ਨੂੰ ਕਰਦਾ ਜਾਂ ਮੁਸਲਮਾਨ ਨੂੰ ਕਰਦਾ ਜਿਸ ਤਰ੍ਹਾਂ ਇੱਥੇ ਪ੍ਰੋਬਲਮ ਕਾਮਨ ਹੈਗਾ ਇੱਥੇ ਸਾਡੇ ਹੈਗੇ ਆ ਇਸ ਕਰਕੇ ਉਹ ਸਾਡੇ ਇਟ ਇਜ਼ ਐਨ ਐਗਜ਼ਾਮਪਲ ਟੂ ਆਈ ਥਿੰਕ ਟੂ ਆਲ ਦੀ ਅਦਰਸ ਇਸ ਕਰਕੇ ਉਹ ਹੀ ਤੁਸੀਂ ਦੇਖੋ ਕਿ ਜੋ ਕੁਝ ਸਾਡੇ ਤਲਕਾਤ ਉੱਥੇ ਸੀ ਉਹ ਅਸੀਂ ਆਪਣੇ ਨਾਲ ਇੱਥੇ ਲੈ ਕੇ ਔਰ ਨਾਲੇ ਇੱਕ ਹੋਰ ਵੀ ਗੱਲ ਹੈ ਸਾਡੇ ਤਲਕਾਤ ਉੱਥੇ ਅੰਗਰੇਜ਼ ਭਾਵੇਂ ਅੰਗਰੇਜ਼ ਹਕੂਮਤ ਕਰਦੇ ਸੀ ਲੇਕਿਨ ਉਹਨਾਂ ਦੇ ਨਾਲ ਹੀ ਸਾਡੇ ਤਲਕਾਤ ਬੜੇ ਅੱਛੇ ਸੀ ਕਿ ਉਹ ਰੀਅਲਾਈਜ਼ ਕਰਦੇ ਸੀ ਕਿ ਜਿਹੜੇ ਏਸ਼ੀਅਨ ਕਮਿਊਨਿਟੀ ਦੇ ਬੰਦੇ ਹੈਗੇ ਨੇ ਕੰਮ ਕਰਨ ਨੂੰ ਹੁਸ਼ਿਆਰ ਨੇ ਇਮਾਨਦਾਰੀ ਨਾਲ ਕੰਮ ਕਰਦੇ ਨੇ ਅਤੇ ਜੇ ਮਹੀਨੇ ਦੀ ਤਨਖਾਹ ਲੈਂਦੇ ਤਾਂ ਪੂਰਾ ਮਹੀਨੇ ਦਾ ਕੰਮ ਕਰਕੇ ਤਨਖਾਹ ਲੈਂਦੇ ਨੇ ਐਵੇਂ ਨਹੀਂ ਕਰਦੇ ਹਾਂਜੀ ਗੱਲ ਕਰ ਲਈ ਵਿਕਰਮਜੀਤ ਜੀ ਹਾਂਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਵਿਕਰਮ ਜੀ ਮੈਨੂੰ ਜੱਜ ਮੋਤਾ ਸਿੰਘ ਆ ਰਿਹਾ ਮੇਰੇ ਪ੍ਰੋਗਰਾਮ ਤੇ ਵਿਕਰਮ ਦੱਸੋ ਜੀ ਜਦੋਂ ਹੁਣ 68 ਚ ਮੈਂ ਇੱਥੇ ਆਈ ਸੀ ਇਸ ਆਈਡੀਆ ਨਾਲ ਕਿ ਮੈਂ ਇੱਥੇ ਥੋੜੇ ਪੈਸੇ ਕਮਾ ਕੇ ਦਾ ਆਪਣਾ ਕਾਰੋਬਾਰ ਸੈੱਟ ਕਰਕੇ ਵਾਪਸ ਚਲੇ ਜਾਣਾ ਪਰ ਉਹ ਅਜੇ ਤਾਂ ਨਹੀਂ ਹੋਇਆ ਮੈਂ ਰਿਟਾਇਰ ਵੀ ਹੋ ਗਈ ਆ ਪਰ ਸਿਚੁਏਸ਼ਨ ਹੁਣ ਜਿਵੇਂ ਕਿ ਕ੍ਰੈਡਿਟ ਕ੍ਰੰਚ ਇਸ ਵੇਲੇ ਆਇਆ ਸਿਚੁਏਸ਼ਨ ਮੇਰਾ ਖਿਆਲ ਹੈ ਕਿ ਐਸੀ ਹੋ ਸਕਦੀ ਆ ਕਿ ਸਾਨੂੰ ਮਜਬੂਰੀ ਵਾਪਸ ਜਾਣਾ ਪਵੇ ਵਾਪਸ ਕਿੱਥੇ ਜਾਓਗੇ ਇੰਡੀਆ
ਪਰ ਜੇ ਅਗਰ ਤੁਹਾਡੇ ਕੋਲ ਬ੍ਰਿਟਿਸ਼ ਪਾਸਪੋਰਟ ਹੈ, ਤੁਹਾਡੇ ਵਿੱਚ ਬੱਚੇ ਇੱਥੇ ਪੈਦਾ ਹੋਏ ਆ, ਬੱਚੇ ਇੱਥੇ ਪੈਦਾ ਹੋਏ ਆ ਜੀ, ਪੋਤੇ ਪੋਤੀਆਂ ਵੀ ਇੱਥੇ ਪੈਦਾ ਹੋਏ ਆ, ਬੱਚੇ ਬਿਲਕੁਲ ਜਾਣਾ ਨਹੀਂ ਚਾਹੁੰਦੇ। ਹਾਂ, ਬੱਚੇ ਜਿਹੜੇ ਪੋਤੇ ਪੋਤੀਆਂ ਉਹ ਤਾਂ ਬਿਲਕੁਲ ਹੀ ਨਹੀਂ ਜਾਣਾ ਚਾਹੁੰਦੇ, ਅਜੇ ਬੱਚੇ ਫਿਰ ਵੀ ਸੋਚਦੇ ਹੋਣਗੇ ਕਿ ਇੰਡੀਆ, ਕਿਉਂਕਿ ਮੈਂ ਲਿਜਾਂਦੀ ਰਹੀ ਹਾਂ, ਉਹਨਾਂ ਨੂੰ ਥੋੜ੍ਹੀ ਬਹੁਤ ਅਟੈਚਮੈਂਟ ਹੈਗੀ ਇੰਡੀਆ। ਜੀ ਜੀ ਜੀ, ਤੁਸੀਂ ਆਪਣੇ ਸਵਾਲ ਦਾ ਆਪੇ ਜਵਾਬ ਦਿੱਤਾ, ਬੱਚੇ ਅਤੇ ਜਿਹੜੇ ਗ੍ਰੈਂਡ ਚਿਲਡਰਨ ਉਹ ਨਹੀਂ ਜਾਣਾ ਚਾਹੁੰਦੇ, ਅਤੇ ਉਹ ਵੀ ਕਰਨਗੇ। ਹਾਂ, ਉਹ ਤਾਂ ਇੱਥੇ ਰਹਿਣਗੇ ਨਾ। ਹਾਂਜੀ, ਹਾਂ, ਦੇ ਹੈਵ ਟੂ ਫੇਸ ਲਾਈਫ ਇੱਥੇ ਜਿਸ ਤਰ੍ਹਾਂ ਦੀ ਵੀ ਹੋਈ। ਅਸੀਂ ਇੰਡੀਆ ਤੋਂ ਆਏ ਸੀ ਨਾ। ਹਾਂਜੀ, ਆਪਾਂ ਇੰਡੀਆ ਤੋਂ ਆਏ ਸੀ ਪੈਸੇ ਕਮਾਉਣ ਵਾਸਤੇ, ਕਿਉਂਕਿ ਉੱਥੇ ਬੈਟਰ ਲਾਈਫ ਲਈ ਇੱਥੇ ਆਏ ਸੀਗੇ। ਹਾਂਜੀ, ਪਰ ਇਹ ਬੱਚਿਆਂ ਦੀ ਜੇ ਬੈਟਰ ਲਾਈਫ ਤਾਂ ਹੀ ਹੋਣੀ ਆ ਜੇ ਅਸੀਂ ਇਕਨੋਮਿਕਲੀ ਠੀਕ ਹੋਈਏ। ਸੋ ਆ ਜਿਹੜਾ ਕ੍ਰੈਡਿਟ ਕਰੰਚ ਹੈ, ਕ੍ਰੈਡਿਟ ਕਰੰਚ ਦੇ ਜ਼ੇਰੇ ਅਸਰ ਤੁਸੀਂ ਸਮਝਦੇ ਹੋ ਕਿ ਇਸ ਕਿਸਮ ਦੀ ਚਿੰਤਾ ਹੈਗੀ ਹੈ ਲੋਕਾਂ ਦੇ ਵਿੱਚ ਕਿ ਇਹ ਇੱਥੇ ਸਿਚੁਏਸ਼ਨ ਖਰਾਬ ਹੋ ਜਾਏ। ਲੇਕਿਨ ਜਿਵੇਂ ਜੱਜ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਇੱਥੋਂ ਦੇ ਜੰਮੇ ਪਲੇ ਬੱਚੇ ਆ, ਜਿਹੜੀ ਵੀ ਹਾਲਾਤ ਇੱਥੇ ਪੈਦਾ ਹੋਣ, ਉਹਨਾਂ ਨੂੰ ਫੇਸ ਕਰਨਾ ਪਏਗਾ। ਬਿਲਕੁਲ, ਤੁਸੀਂ ਦੇਖੋ ਪਿੱਛੇ ਕਈ ਦਫ਼ਾ ਜਦੋਂ ਮੈਂ ਇੰਡੀਆ ਗਿਆ, ਪੰਜਾਬ 'ਚ ਖਾਸ ਕਰਕੇ ਗਿਆ, ਲੋਕਾਂ ਨੇ ਬੜੀਆਂ ਫਸਟ ਕਲਾਸ, ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹਨਾਂ ਨੇ ਬੜੀਆਂ ਅੱਛੀਆਂ ਕੋਠੀਆਂ ਉੱਥੇ ਬਣਾਈਆਂ ਹੋਈਆਂ ਨੇ, ਲੇਕਿਨ ਖਾਲੀ ਪਈਆਂ ਨੇ। ਕਿਉਂ ਖਾਲੀ ਪਈਆਂ? ਕਿਉਂਕਿ ਉਹਨਾਂ ਦੇ ਬੱਚੇ ਕੋਈ ਉੱਥੇ ਜਾਣ ਨੂੰ ਤਿਆਰ ਨਹੀਂ ਹੈਗੇ, ਦੂਸਰੇ ਲੋਕ ਆ ਕੇ ਵਿੱਚ ਰਹਿ ਕੇ ਅਤੇ ਉਹ ਆਪਣਾ ਉਹਨੂੰ ਯਾਨੀ ਕਿ ਟੇਕ ਓਵਰ ਕਰ ਲੈਂਦੇ ਨੇ। ਇਸ ਕਰਕੇ ਦੇਖੋ ਮੁਸ਼ਕਲਾਂ ਤਾਂ ਇੱਥੇ ਆਉਂਦੀਆਂ ਸਾਨੂੰ, ਈਸਟ ਅਫਰੀਕਾ 'ਚ ਉੱਥੇ ਵੀ ਡਿਫੀਕਲਟੀ ਆਉਂਦੀਆਂ, ਹਰ ਇੱਕ ਮੁਲਕ 'ਚ ਹਰ ਇੱਕ ਜਗ੍ਹਾ 'ਤੇ ਆਉਂਦੀਆਂ, ਉਹ ਤਾਂ ਸਾਨੂੰ ਫੇਸ ਕਰਨਾ ਪਏਗਾ, ਨਾ ਕਿ ਅਸੀਂ ਆਪਣਾ ਪਿੱਛਾ ਮੁੜ ਕੇ ਚਲੇ ਜਾਈਏ। ਕਿਉਂਕਿ ਜੇ ਬੱਚਿਆਂ ਦੇ, ਦੇਖੋ ਅਸੀਂ ਹਮੇਸ਼ਾ ਹਰ ਇੱਕ ਨਾਲ ਬੱਚਿਆਂ ਦੇ ਨਾਲ ਅਟੈਚ ਹੁੰਦੇ ਹਾਂ, ਜੇ ਬੱਚੇ ਸਾਡੇ ਨਹੀਂ ਜਾਣਗੇ ਅਸੀਂ ਵੀ ਕਿੱਥੇ ਜਾਵਾਂਗੇ ਫਿਰ? ਓਕੇ, ਵਿਕਰਮ, ਥੈਂਕ ਯੂ ਵੈਰੀ ਮੱਚ ਫੋਰ ਯੋਰ ਪੁਆਇੰਟ ਆਫ ਵਿਊ। ਦੈ ਵਿਕਰਮਜੀਤ ਸੀਗੇ ਦੋਸਤੋ, ਐਸੈਕਸ ਦੇ ਵਿੱਚੋਂ ਬਹੁਤ ਸਾਰੀਆਂ ਕਾਲਾਂ ਆ ਰਹੀਆਂ ਨੇ, ਔਰ ਕੁਲਵਿੰਦਰ ਜੀ ਨਾਲ ਗੱਲ ਕਰ ਲਈਏ ਜੀ, ਮੈਨਰ ਪਾਰਕ। ਹੈਲੋ ਕੁਲਵਿੰਦਰ। ਹੈਲੋ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਫਤਿਹ ਜੀ। ਸਾਥੀ ਸਾਹਿਬ, ਮੈਂ ਤੁਹਾਡੇ ਨਾਲ ਅੱਜ ਪਹਿਲੀ ਵਾਰੀ ਐਕਸਪਰਸ ਰੇਡੀਓ ਤੇ ਗੱਲਬਾਤ ਕਰ ਰਹੀ ਹਾਂ। ਸੱਚਮੁੱਚ? ਅੱਛਾ, ਦੂਸਰੀ ਗੱਲ, ਮੈਂ ਇਹਨਾਂ ਦੇ ਨਾ ਅਖਬਾਰ ਵਿੱਚ ਇੱਕ ਵਾਰੀ ਲੇਖ ਪੜਿਆ ਸੀਗਾ, ਤੇ ਪਰ ਮੈਂ ਇਹਨਾਂ ਨੂੰ ਦੇਖਿਆ ਨਹੀਂ ਸੀ ਕਦੀ ਵੀ। ਮੈਨੂੰ ਅੱਜ ਮੇਰਾ ਨਾ ਸਿਰ ਮਾਨ ਦੇ ਨਾਲ ਉੱਚਾ, ਮੈਂ ਇੰਨਾ ਫਖਰ ਮਹਿਸੂਸ ਕਰ ਰਹੀ ਹਾਂ ਕਿ ਇਹ ਇੰਗਲੈਂਡ ਦੇ ਵਿੱਚ ਮੇਰੇ ਸਾਥ ਪਹਿਲੇ ਸੀਗੇ ਸਰਦਾਰ। ਹਾਂਜੀ, ਪਹਿਲੇ ਕਿਊਸੀ ਔਰ ਪਹਿਲੇ ਜੱਜ ਇਸ ਕੰਟਰੀ ਚ ਸੀਗੇ। ਹਾਂਜੀ, ਤੇ ਮੈਨੂੰ ਬਹੁਤ ਹੀ ਅੱਜ ਖੁਸ਼ੀ ਹੋਈ ਕਿ ਮੈਂ ਇਹਨਾਂ ਨੂੰ ਅੱਜ ਮੈਂ ਦੇਖ ਸਕੀ ਹਾਂ ਤੁਹਾਡੇ ਜ਼ਰੀਏ। ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਇੱਕ ਨਾ ਚੀਜ਼ ਆ। ਹਾਂਜੀ ਹਾਂਜੀ, ਤੇ ਦੂਸਰੀ ਚੀਜ਼ ਇਹ ਜਿਹੜਾ ਤੁਹਾਡਾ ਕੁਐਸਚਨ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਜੋ ਯੁਗੰਡਾ ਵਿੱਚ ਹੋਇਆ ਸੀ ਇੰਗਲੈਂਡ ਦੇ ਵਿੱਚ ਇਹ ਹੋਏਗਾ। ਇਹ ਗੋਰਿਆਂ ਨੂੰ ਸਾਡੇ ਤੇ ਇੰਨਾ ਮਾਣ ਹੈ ਨਾ, ਇਹਨਾਂ ਨੇ ਸਿੱਖ ਹੋਮਲੈਂਡ ਮੇਰੇ ਖਿਆਲ ਇਹਨਾਂ ਨੇ ਹੁਣ ਸ਼ੁਰੂ ਕੀਤੀ ਹੈ, ਫੌਜੀ ਭਰਤੀ ਕਰਨੇ ਸ਼ੁਰੂ ਕੀਤੇ ਨੇ, ਤੇ ਇੰਨਾ ਮਾਣ ਮਹਿਸੂਸ ਕਰਦੇ ਆ। ਉਹ ਕਹਿੰਦੇ ਤੁਹਾਡੇ ਵਰਗੀ ਇਮਾਨਦਾਰ ਕੌਮ ਅਸੀਂ ਨਹੀਂ ਦੇਖੀ ਕਦੀ ਵੀ, ਸੱਚੇ ਸੁੱਚੇ ਪੰਜਾਬੀ ਸਾਡੇ ਲੋਕ ਨੇ, ਇਹਨਾਂ ਨੇ ਆਪਣੀ ਮਿਹਨਤ ਨਾਲ ਇੱਥੇ ਕਮਾਇਆ, ਟੈਕਸ ਦਿੰਦੇ ਆ, ਤੇ ਮੈਨੂੰ ਬਿਲਕੁਲ ਨਹੀਂ ਲੱਗਦਾ ਹੈਗਾ ਰਾਜ ਕਰਨ ਵਾਲੇ ਉਹਨਾਂ ਦੀ ਗਵਰਨਮੈਂਟ ਜਿਹੜੀ ਸੀ ਨਹੀਂ ਠੀਕ ਸੀਗੀ। ਹੁਣ ਇੱਥੇ ਜਿਹੜੀ ਹੈ, ਮੈਂ 20 ਸਾਲ ਹੋ ਗਏ ਮੈਨੂੰ, 22 ਸਾਲ ਇੱਥੇ ਆਈ ਨੂੰ ਹੋ ਗਏ, ਤੇ ਮੈਂ ਤਾਂ ਕੋਈ ਏਦਾਂ ਦੀ ਆਪਣੇ ਐਕਸਪੀਰੀਅੰਸ ਤੁਹਾਨੂੰ ਜੋ ਵੀ ਦੱਸ ਰਹੇ। ਓਕੇ, ਠੀਕ ਹੈ, ਮੇਰੇ ਐਕਸਪੀਰੀਅੰਸ ਨੇ ਮੈਨੂੰ ਕੋਈ ਬੁਰੀ ਗੱਲ ਮੈਂ ਦੇਖੀ ਨਹੀਂ ਕੋਈ ਵੀ। ਓਕੇ, ਠੀਕ ਹੈ, ਸਾਡੇ ਭਾਵੇਂ ਆਪਣੇ MP ਆ ਸਾਡੇ ਆ ਗੋਰੇ, ਉਹ ਪਹਿਲਾਂ ਆਪਣੇ ਦੇਸ਼ ਦਾ ਸੋਚਦੇ ਆ। ਓਕੇ, ਮਤਲਬ ਕਹਿਣ ਦਾ ਤੁਹਾਡਾ ਹੈ ਕਿ ਇਹ ਜਿਹੜੀ ਡੈਮੋਕ੍ਰੇਸੀ ਹੈ ਇਸ ਕੰਟਰੀ ਦੇ ਵਿੱਚ, ਇਟ ਇਜ਼ ਵੈਲ ਐਸਟੈਬਲਿਸ਼ਡ, ਔਰ ਇੱਥੇ ਕਿਸੇ ਕਿਸਮ ਦੀ ਪੋਸਿਬਿਲਿਟੀ ਨਹੀਂ ਹੈ ਕਿ ਇਸ ਕਿਸਮ ਦੀ ਗੱਲ ਹੋਵੇ, ਇਹ ਤੁਸੀਂ ਕਹਿ ਰਹੇ ਹੋ। ਔਰ ਇਨ ਦ ਮੈਜੋਰਿਟੀ ਪੀਪਲ ਆਰ ਡੀਸੈਂਟ ਲਾਅ ਅਬਾਈਡਿੰਗ ਪੀਪਲ, ਦੇ ਆਰ ਵੈਰੀ ਡੀਸੈਂਟ, ਜਿਸ ਸਾਡੇ ਲੋਕ ਆਪਣੇ ਆਏ ਨੇ। ਆਪਣੇ ਲੋਕ ਆ ਜਿਹੜੇ ਦੇ ਆਰ ਵੈਰੀ ਰਿਲੈਕਟੈਂਟ ਟੂ ਜੁਆਇਨ ਦਾ ਆਰਮੀ, ਦੇ ਆਰ ਵੈਰੀ ਰਿਲੈਕਟੈਂਟ ਟੂ ਜੁਆਇਨ ਦਾ ਪੁਲਿਸ, ਔਰ ਅਗਰ ਉਹ ਰਿਲੈਕਟੈਂਟ ਹੋਣਗੇ ਤਾਂ ਮਤਲਬ ਅਸੀਂ ਸਾਡੇ ਘੱਟ ਲੋਕ ਉੱਥੇ ਆਰਮੀ ਔਰ ਪੁਲਿਸ ਵਿੱਚ ਹੋਣਗੇ, ਉਹ ਇੰਟੈਗਰੇਸ਼ਨ ਵਾਸਤੇ ਠੀਕ ਨਹੀਂ ਹੈ। ਬਿਲਕੁਲ, ਚਾਹੀਦਾ ਹੈ, ਹਮੇਸ਼ਾ ਚਾਹੀਦਾ, ਹਰ ਇੱਕ ਵਰਕ ਆਫ ਲਾਈਫ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਜੇ ਅਸੀਂ ਆਪਣੇ ਆਪ ਨੂੰ ਇਸ ਮੁਲਕ ਦੇ ਬਸ਼ਿੰਦੇ ਸਮਝਦੇ ਹਾਂ ਤਾਂ ਹਰ ਇੱਕ ਵਰਕ ਆਫ ਲਾਈਫ ਵਿੱਚ ਸਾਨੂੰ ਆਪਣਾ ਯਾਨੀ ਕਿ ਹਿੱਸਾ ਪਾਉਣਾ ਚਾਹੀਦਾ ਹੈ। ਜ਼ਰੂਰੀ ਨਹੀਂ ਕਿ ਪ੍ਰੋਫੈਸ਼ਨਸ ਦੇ ਵਿੱਚ ਹੀ, ਪ੍ਰੋਫੈਸ਼ਨ 'ਚ ਬਹੁਤ ਬਹੁਤ ਲੋਕ ਹੁਣ ਹੋ ਗਏ ਨੇ, ਲੇਕਿਨ ਹਰ ਇੱਕ ਜਗ੍ਹਾ ਦੇ ਵਿੱਚ, ਜਿੱਦਾਂ ਤੁਸੀਂ ਦੱਸਿਆ ਆਰਮੀ ਦੇ ਵਿੱਚ, ਏਅਰਫੋਰਸ ਦੇ ਵਿੱਚ, ਪੁਲਿਸ ਦੇ ਵਿੱਚ, ਜਿੱਥੇ ਵੀ ਹੈਗਾ ਉੱਥੇ ਕਰਨ, ਔਰ ਲੋਕਲ ਕੌਂਸਲ ਦੇ ਵਿੱਚ, ਟ੍ਰੇਡ ਯੂਨੀਅਨਸ ਦੇ ਜਿਹੜੇ ਮੂਵਮੈਂਟਸ ਹੈਗੀਆਂ ਉਹਨਾਂ ਦੇ ਵਿੱਚ ਹਿੱਸਾ ਲੈਣ, ਕਿਉਂਕਿ ਸਾਡੇ ਲੋਕ ਬੜੇ ਲੱਗੇ ਜਿਹੜੇ ਕੰਮ ਕਰਦੇ ਨੇ, ਟ੍ਰੇਡ ਯੂਨੀਅਨਸ ਦੇ ਮੈਂਬਰਸ ਹੈਗੇ ਨੇ,
ਉਹਨਾਂ ਨੂੰ ਵੀ ਸਾਡਾ ਫਰਜ਼ ਬਣਦਾ ਕਿ ਉਹ ਵੀ ਉਸ ਪਲ ਯਾਨੀ ਕਿ ਮੈਂਬਰ ਬਣਨਾ ਇਸ ਤਰ੍ਹਾਂ ਜੱਜ ਸਾਹਿਬ ਬੈਲਜੀਅਮ ਚਲੀਏ ਬੈਲਜੀਅਮ ਚਲੋ ਦੋਸਤੋ ਬੈਲਜੀਅਮ ਤੋਂ ਮਸੂਦ ਬੋਲ ਰਹੇ ਨੇ ਮਸੂਦ ਅਸਲਾਮ ਵਾਲੇਕਮ ਰੱਬ ਤੁਹਾਡੀ ਬਹੁਤ ਲੰਬੀ ਹਯਾਤੀ ਕਰੇ ਔਰ ਤੁਸੀਂ ਇਸੇ ਤਰ੍ਹਾਂ ਹੀ ਮਾਨ ਸਨਮਾਨ ਬਣਦੇ ਰਹੋ ਸਾਡੇ ਸਾਰੇ ਏਸ਼ੀਅਨ ਦਾ ਔਰ ਬਹੁਤ ਹੀ ਅੱਛਾ ਲੱਗਦਾ ਜਿਹੜੇ ਅਸੀਂ ਦੇਖਦੇ ਹਾਂ ਕਿ ਸਾਡੇ ਵੀ ਆਪਣੇ ਜਿਹੜੇ ਬੰਦੇ ਨੇ ਭੈਣ ਭਰਾ ਨੇ ਉਹ ਇਸ ਆਪਣਾ ਘਰ ਨਹੀਂ ਭੁੱਲਣਾ ਚਾਹੀਦਾ ਜਿੱਥੋਂ ਅਸੀਂ ਆਏ ਹਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸਾਂ ਉੱਥੇ ਫਿਰ ਵਾਪਸ ਵੀ ਜਾਣਾ ਕਿਉਂਕਿ ਉੱਥੋਂ ਤੇ ਸਾਨੂੰ ਪਤਾ ਕਿ ਸਾਨੂੰ ਕੋਈ ਨਹੀਂ ਕੱਢਣ ਲੱਗਾ ਜਿਹੜੀ ਕਿ ਪੱਕੀ ਗੱਲ ਹੈ ਬਿਲਕੁਲ ਕਿਉਂ ਨੀ ਜਾਵਾਂਗੇ ਅਗਰ ਕੋਈ ਐਸੇ ਹਾਲਾਤ ਇੱਥੇ ਪੈਦਾ ਹੋ ਜਾਣ ਤੇ ਅਸੀਂ ਆਪਣੇ ਪਾਕਿਸਤਾਨ ਜਾਂ ਆਪਣੇ ਇੰਡੀਆ ਦੇ ਵਿੱਚ ਜਿਹੜੇ ਸਾਡੇ ਆਪਣੇ ਜਨਮ ਭੂਮੀ ਹੈ ਜਿਹੜੀ ਸਾਡੀ ਜਿੱਥੇ ਅਸੀਂ ਪੈਦਾ ਹੋਏ ਹਾਂ ਆਪਣੇ ਮਾਂ ਬਾਪ ਦਾ ਘਰ ਹੈ ਅਸਾਂ ਨੂੰ ਉੱਥੋਂ ਤੇ ਕੋਈ ਨੀ ਕੱਢਣਾ ਉੱਥੇ ਤੇ ਅਸਾਂ ਜਾਣਾ ਹੀ ਜਾਣਾ ਮਸੂ ਸਾਹਿਬ ਯੂ ਥਿੰਕ ਬੈਲਜੀਅਮ ਵਿੱਚ ਇਹੋ ਜਿਹੇ ਹਾਲਾਤ ਪੈਦਾ ਹੋਣਗੇ ਦੇਖੋ ਜੀ ਰੱਬ ਦੇ ਉੱਪਰ ਛੋੜਨਾ ਚਾਹੀਦਾ ਕਿਉਂਕਿ ਅਸੀਂ ਆ ਬੇਸ਼ੱਕ ਕਹਿ ਦਈਏ ਕਿ ਇਹ ਮੁਲਕ ਜਿਹੜੇ ਨੇ ਅਮੀਰ ਨੇ ਇਹਨਾਂ ਦੀ ਇਕਾਨਮੀ ਬਹੁਤ ਅੱਛੀ ਹੈ ਸਾਡੇ ਕਦੇ ਵੀ ਐਸੇ ਹਾਲਾਤ ਨਹੀਂ ਹੋ ਸਕਦੇ ਲੇਕਿਨ ਕੁਝ ਵੀ ਹੋ ਸਕਦਾ ਜੇ ਅਗਰ ਕ੍ਰੈਡਿਟ ਕਰੰਚ ਆ ਸਕਦਾ ਤੇ ਹੋਰ ਵੀ ਐਸੇ ਮੁਸ਼ਕਿਲ ਹਾਲਾਤ ਆ ਸਕਦੇ ਨੇ ਕਿ ਸਾਨੂੰ ਇਸ ਮੁਲਕ ਨੂੰ ਛੋੜਨਾ ਵੀ ਪੈ ਸਕਦਾ ਜਾਂ ਕੁਝ ਐਸੇ ਹਾਲਾਤ ਹੋ ਸਕਦੇ ਨੇ ਕਿ ਜਿਹੜੇ ਐਥਨਿਕ ਪ੍ਰੋਬਲਮ ਹੋ ਸਕੇ ਖੁਦਾ ਨਾ ਕਰੇ ਕਿ ਸਾਨੂੰ ਫਿਰ ਵੀ ਇੱਥੋਂ ਨਿਕਲਣਾ ਪੈ ਜਾਏ ਤੇ ਫਿਰ ਅਸੀਂ ਕੀ ਡਿਸਾਈਡ ਕਰਾਂਗੇ ਅਸਾਂ ਕਿੱਥੇ ਜਾਣਾ ਓਕੇ ਸੋ ਤੁਸੀਂ ਸਮਝਦੇ ਹੋ ਕਿ ਇੰਡੀਆ ਔਰ ਪਾਕਿਸਤਾਨ ਦੇ ਵਿੱਚ ਆਪਣਾ ਕੋਈ ਨਾ ਕੋਈ ਘਰ ਬਾਰ ਬਣਾਈ ਰੱਖਣਾ ਚਾਹੀਦਾ ਤਾਂ ਜੋ ਅਸੀਂ ਵਾਪਸ ਜਾ ਸਕੀਏ ਅਗਰ ਇਹੋ ਜਿਹੇ ਹਾਲਾਤ ਹੋਣ ਅੱਗੇ ਜੱਜ ਸਾਹਿਬ ਨੇ ਫਰਮਾਇਆ ਕਿ ਬਿਲਕੁਲ ਦੇਖੋ ਮੈਂ ਵੀ ਦੇਖਣਾ ਪਾਕਿਸਤਾਨ ਜਾਣਾ ਜਿਸ ਵਕਤ ਦੇਖਣਾ ਕਿ ਸਾਡੇ ਜਿਹੜੇ ਜਿੰਨੇ ਵੀ ਪੈਸੇ ਵਾਲੇ ਬੰਦੇ ਨੇ ਸਾਡੇ ਬਿਜ਼ਨਸਮੈਨ ਨੇ ਜਾਂ ਜਿਹੜੇ ਸਾਡੇ ਭੈਣ ਭਰਾ ਜਿਹੜੇ ਅਸੀਂ ਇੱਥੇ ਰਹਿੰਦੇ ਹਾਂ ਅਸਾਂ ਨੇ ਉੱਥੇ ਆਪਣੇ ਮਤਲਬ ਘਰ ਬਾਰ ਬਣਾਏ ਨੇ ਚਾਹੇ ਤੁਸੀਂ ਉਹਨੂੰ ਹੋਲੀਡੇ ਹਾਊਸ ਕਹਿ ਲਓ ਫਿਲਹਾਲ ਕਿਉਂਕਿ ਅਸੀਂ ਸਾਰੀ ਫੈਮਲੀ ਇੱਥੇ ਰਹਿੰਦੇ ਹਾਂ ਸਾਡੇ ਬੱਚੇ ਵੀ ਇੱਥੇ ਰਹਿੰਦੇ ਨੇ ਲੇਕਿਨ ਅਸੀਂ ਉੱਥੇ ਜਾਂਦੇ ਹਾਂ ਸਾਡਾ ਉੱਥੇ ਜਿਹੜੇ ਫੈਮਲੀਆਂ ਵਸਦੀਆਂ ਨੇ ਭੈਣ ਭਰਾ ਨੇ ਉਹ ਉਹਨਾਂ ਦੀ ਲੁੱਕ ਆਫਟਰ ਕਰਦੇ ਨੇ ਜਾਂ ਉੱਥੇ ਉਹਨਾਂ ਨੂੰ ਦੇਖਭਾਲ ਕਰਦੇ ਨੇ ਫਿਰ ਅਸੀਂ ਸਾਲ ਬਾਅਦ ਜਿਸ ਵੇਲੇ ਉੱਥੇ ਜਾਂਦੇ ਹਾਂ ਤੇ ਕਿੰਨਾ ਸਾਨੂੰ ਅੱਛਾ ਲੱਗਦਾ ਕਿ ਅਸੀਂ ਆਪਣੇ ਘਰ ਦੇ ਵਿੱਚ ਜਾਂਦੇ ਹਾਂ ਸਾਨੂੰ ਉਹ ਮੋਹ ਉੱਥੇ ਮਿਲਦੀ ਹੈ ਆਪਣੇ ਭੈਣ ਭਰਾਵਾਂ 'ਚ ਓਕੇ ਬਸ ਸਾਹਿਬ ਬ੍ਰੇਕ ਦਾ ਟਾਈਮ ਹੋ ਗਿਆ ਤੇ ਥੈਂਕ ਯੂ ਵੈਰੀ ਮਚ ਫਾਰ ਯੋਰ ਪੁਆਇੰਟ ਆਫ ਵਿਊ ਬਹੁਤ ਸ਼ੁਕਰੀਆ ਤੁਹਾਡਾ ਸੁਣਨੇ ਦਾ ਤੇ ਮੈਂ ਫਿਰ ਤੁਹਾਡੀ ਮਹਿਫਲ ਦਾ ਫਿਰ ਵੀ ਇੱਕ ਵਾਰ ਸ਼ੁਕਰੀਆ ਅਦਾ ਕਰਾਂਗਾ ਔਰ ਜੀ ਤੁਹਾਡਾ ਵੀ ਬਹੁਤ ਸ਼ੁਕਰੀਆ ਲੰਮੀ ਹਯਾਤੀ ਕਰੇ ਤੁਹਾਡੀ ਸਦਬ ਦੀ ਸਾਰਿਆਂ ਦੀ ਬਹੁਤ ਸ਼ੁਕਰੀਆ ਮਸੂਦ ਥੈਂਕ ਯੂ ਜੀ ਬਹੁਤ ਓਕੇ ਦੋਸਤੋ ਰੱਬ ਰੱਖ ਇਹ ਗੱਲਬਾਤ ਪ੍ਰੋਗਰਾਮ ਤੁਸੀਂ ਸਨਰਾਈਜ਼ ਟੈਲੀਵਿਜ਼ਨ ਤੋਂ ਦੇਖ ਰਹੇ ਹੋ ਔਰ ਛੋਟੀ ਜਿਹੀ ਬ੍ਰੇਕ ਤੇ ਜਾਵਾਂਗੇ ਬ੍ਰੇਕ ਤੋਂ ਬਾਅਦ ਸਾਡਾ ਔਰ ਤੁਹਾਡਾ ਮਿਲਨ ਫੇਰ ਹੋਏਗਾ Brian was under attack from a very nasty cold. It started with a battalion of runny noses. Later came a headachy army, and on the left flank, regiments of chesty coughs and sore throats. Then came the turning point. Instead of paracetamol, Brian had taken Beecham's all-in-one. With three times more active ingredients, it fights more symptoms. And it wasn't long before Brian was winning. Fight back with Beecham's all-in-one. Every week, there are hundreds of new offers at Summerfield. Half price on our best ever beef lean steak mince is just one of them. For fresh offers every week, pop into Summerfield. UK Shopfront Shutters Limited aapko quality service dete hain. 24 ghante emergency glass aur glazing ke liye yaad rakhein. UK Shopfront Shutters. Shopfront, front entrance, doors aur shutters. Aapki requirement ke mutabik. Khaas taur par design, manufacture aur install karte hain. Free quotes ke liye 0208-571-5557 par phone karein. Ya tashreef laein Unit H7 Bridge Road Southall. Call Travel Pack, the worldwide flight specialist. Dubai for just £234, Mumbai from £304, Lahore £478, and Nairobi from £373, all flight prices include taxes. For these and many more destinations, call Travel Pack 24 hours a day on 020-85-85-4080 or book online at travelpack.com.
Aquafresh ISO Active is a breakthrough in oral care. It's a gel that transforms into an active foam that not only protects between teeth, it removes 25% more bacteria. Go beyond toothpaste with triple protection Aquafresh ISO Active. Amazing. ਦੋਸਤੋ ਵੈਲਕਮ ਬੈਕ ਗੱਲਬਾਤ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਸਨਰਾਈਜ਼ ਟੈਲੀਵਿਜ਼ਨ ਤੋਂ ਮੈਂ ਤੁਹਾਡਾ ਦੋਸਤ ਸਾਥੀ ਲੁਧਿਆਨਵੀ ਔਰ ਸਾਡੇ ਕੋਲ ਬੈਠੇ ਨੇ ਸਾਡੇ ਮੋਜ਼ਜ਼ ਮਹਿਮਾਨ ਜੱਜ ਮੋਤਾ ਸਿੰਘ ਜੀ ਔਰ ਦੋਸਤੋ ਕਾਲਸ ਬਹੁਤ ਸਾਰੀਆਂ ਆ ਰਹੀਆਂ ਨੇ ਔਰ ਕਾਲ ਲੈ ਲਈਏ ਜੀ ਹੋਰ ਇੱਕ ਇਹ ਆਪਾਂ ਲਿਸਟ 'ਚ ਲਈਏ ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਨੇ ਸੱਤ ਜੀ ਔਨਲਾਈਨ 3 ਹੈਲੋ ਸੱਤ ਜੀ ਹੈਲੋ ਜਾ ਚੁੱਕੇ ਨੇ ਉਹ ਨਹੀਂ ਹੈਗੇ ਔਰ ਕੁਲਵਿੰਦਰ ਜੀ ਨਾਲ ਗੱਲ ਕਰ ਰਹੀ ਹੈ ਮਾਨਚੈਸਟਰ ਹੈਲੋ ਕੁਲਵਿੰਦਰ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਠੀਕ ਹੋ ਜੀ ਹਾਂਜੀ ਜੀ ਮੇਰਾ ਵੀ ਪੈਦਾਇਸ਼ ਹੈ ਐਕਚੁਅਲੀ ਨਰੋਬੀ ਦਾ ਆ ਅੱਛਾ ਜੀ ਤੇ ਜਿਹੜੇ ਮੈਂ ਪੁਆਇੰਟ ਕਹਿਣਾ ਚਾਹੁੰਦਾ ਸ਼ਾਇਦ ਲੋਕਾਂ ਨੂੰ ਪਸੰਦ ਨਹੀਂ ਆਣਗੇ ਕੋਈ ਗੱਲ ਨਹੀਂ ਤੁਸੀਂ ਕਹੋ ਆਪਣੇ ਹਾਂਜੀ ਮੈਂ ਇੱਥੇ ਪੜ੍ਹਨ ਆਇਆ ਸੀਗਾ 75 ਦੇ ਵਿੱਚ ਹਾਂ ਇੱਥੇ ਦਾ ਸਾਨਾਂ ਦਾ ਪੁਰਾਣਾ ਸਕੂਲ ਆ ਕਿੰਗ ਸਕੂਲ ਕੈਂਟਬਰੀ ਹੂੰ ਤੇ ਉੱਥੇ ਉਹਨਾਂ ਦੇ ਹੈੱਡਮਾਸਟਰ ਨੇ ਮੈਨੂੰ ਸੱਦਿਆ ਤੇ ਪੁੱਛਿਆ ਕਿ I can't hear. My earphone doesn't work. ਦੋਸਤੋ ਵੈਲਕਮ ਟੂ ਗੱਲਬਾਤ ਪ੍ਰੋਗਰਾਮ ਗੱਲਬਾਤ ਪ੍ਰੋਗਰਾਮ ਦੋਸਤੋ ਪੰਜਾਬੀ ਗੱਲਬਾਤ ਪ੍ਰੋਗਰਾਮ ਦਾ ਇਹ ਤੀਜਾ ਪ੍ਰੋਗਰਾਮ ਹੈ ਔਰ ਪਹਿਲਾਂ ਅਸੀਂ ਦੋ ਪ੍ਰੋਗਰਾਮ ਦੇ ਚੁੱਕੇ ਹਾਂ ਔਰ ਉਹ ਜਿਹੜੇ ਦੋਵੇਂ ਪ੍ਰੋਗਰਾਮ ਹੈਗੇ ਨੇ ਤੁਹਾਡੇ ਵੱਲੋਂ ਬੜਾ ਤਕੜਾ ਹੁੰਗਾਰਾ ਆਇਆ ਔਰ ਤੁਹਾਡੇ ਵੱਲੋਂ ਆਉਂਦੀਆਂ ਜਿਹੜੀਆਂ ਈਮੇਲਸ ਨੇ ਟੈਲੀਫੋਨ ਕਾਲਸ ਨੇ ਸੁਨੇਹੇ ਤੁਹਾਡੇ ਖੱਤ ਉਹ ਵੀ ਸਾਨੂੰ ਬਹੁਤ ਸਾਰਾ ਆਏ ਨੇ ਔਰ ਤੁਸੀਂ ਕਿਹਾ ਹੈਗਾ ਕਿ ਇਹ ਪ੍ਰੋਗਰਾਮ ਬਹੁਤ ਚੰਗਾ ਹੈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਦੋਸਤੋ ਮੁੱਦਾ ਇਸ ਪ੍ਰੋਗਰਾਮ ਦਾ ਲਕਸ਼ ਹੈ ਜਿਹੜਾ ਉਹ ਇਹੋ ਹੈਗਾ ਕਿ ਪੰਜਾਬੀ ਜਿਹੜੀ ਕਮਿਊਨਿਟੀ ਆ ਉਹਨੂੰ ਇੱਕ ਦੂਜੇ ਦੇ ਨਾਲ ਮਿਲਾਇਆ ਜਾਵੇ ਇਸ ਮਾਧਿਅਮ ਰਾਹੀਂ ਜਿਹੜਾ ਟੈਲੀਵਿਜ਼ਨ ਦਾ ਮਾਧਿਅਮ ਆ ਔਰ ਅੱਜ ਦਾ ਜਿਹੜਾ ਟੋਪਿਕ ਹੈ ਸਬਜੈਕਟ ਵਿਸ਼ਾ ਹੈਗਾ ਉਹ ਵੀ ਬੜਾ ਦਿਲਚਸਪ ਹੈ ਔਰ ਮੇਰੇ ਕੋਲ ਜਿਹੜੇ ਮਹਿਮਾਨ ਨੇ ਉਹ ਵੀ ਤੁਹਾਡੇ ਜਾਣੇ ਪਹਿਚਾਣੇ ਨੇ ਬੜੇ ਆਦਰਯੋਗ ਸ਼ਖਸੀਅਤ ਹਨ ਅਤੇ ਅੱਜ ਦਾ ਜਿਹੜਾ ਟੋਪਿਕ ਹੈ ਉਹ ਹੈਗਾ ਕਿ ਅਫਰੀਕਾ ਜਾਂ ਕੀਨੀਆ ਜਾਂ ਯੁਗਾਂਡਾ ਤੋਂ ਜਿਹੜੇ ਲੋਕ ਆਏ ਨੇ ਉਹ ਇਸ ਕੰਟਰੀ ਵਿੱਚ ਕਿਵੇਂ ਸੈਟਲ ਹੋਇਆ ਉਹਨਾਂ ਨੂੰ ਕੀ ਮੁਸ਼ਕਲਾਂ ਪੇਸ਼ ਆਈਆਂ ਔਰ ਇਹ ਵੀ ਨਾਲ ਹੀ ਸਵਾਲ ਅਸੀਂ ਕਰਾਂਗੇ ਕਿ ਕੈਨੇਡਾ ਸੋਰੀ ਕੀਨੀਆ ਔਰ ਯੁਗਾਂਡਾ ਦੇ ਵਿੱਚ ਇਹੋ ਜਿਹੀ ਕਿਹੜੀ ਗੱਲ ਸੀ ਜਿਹਦੇ ਨਾਲ ਉੱਥੋਂ ਦੀ ਜਿਹੜੀ ਕਮਿਊਨਿਟੀ ਸੀ ਉਹਦੇ ਕੋਲੋਂ ਸਾਡੇ ਲੋਕ ਐਲੀਨੇਟ ਰਹੇ ਜਾਣੀ ਕਿ ਉਹਨਾਂ ਤੋਂ ਵੱਖਰਿਆ ਰਹੇ ਇਸ ਕਿਸਮ ਦੀਆਂ ਗੱਲਾਂ ਕਰਨ ਵਾਸਤੇ ਸਾਡੇ ਜਿਹੜੇ ਮਹਿਮਾਨ ਹੈਗੇ ਨੇ ਸਾਡੇ ਕੋਲ ਉਹ ਹੈਗੇ ਨੇ ਹਿਜ਼ ਓਨਰ ਜੱਜ ਮੋਤਾ ਸਿੰਘ ਜੀ ਕਿਉਂ ਸੀ ਮੋਤਾ ਸਿੰਘ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਔਰ ਜੱਜ ਮੋਤਾ ਸਿੰਘ ਜੀ ਬਹੁਤ ਹੀ ਮਤਲਬ ਨਿਰਮਾਣ ਔਰ ਅੰਬਲ ਕਿਸਮ ਦੇ ਵਿਅਕਤੀ ਹੈਗੇ ਆ ਮੈਨੂੰ ਹਮੇਸ਼ਾ ਤੁਹਾਨੂੰ ਜਦੋਂ ਮੈਂ ਮਿਲਦਾ ਹੈਗਾ ਤਾਂ ਮੈਨੂੰ ਆਪਣੇ ਬ੍ਰਦਰ ਮੈਨੂੰ ਯਾਦ ਆ ਜਾਂਦੇ ਜਿਹੜੇ ਲੁਧਿਆਣੇ 'ਚ ਹੈਗੇ ਨੇ ਉਹਨਾਂ ਦਾ ਵੀ ਇਸੇ ਕਿਸਮ ਦਾ ਤੁਹਾਡੇ ਕਿਸਮ ਦਾ ਸੁਭਾਅ ਹੈਗਾ ਬੜੀ ਨਿਰਮਾਣਤਾ ਐਂਡ ਐਵਰੀਥਿੰਗ ਔਰ ਤੁਸੀਂ ਚੰਗੀ ਤਰ੍ਹਾਂ ਨਹੀਂ ਜਾਣਦੇ ਫਿਰ ਅੱਛਾ ਮਤਲਬ ਦੂਜਾ ਪੱਖ ਵੀ ਹੈਗਾ ਭਾਬੀ ਜੀ ਨੂੰ ਪੁੱਛੀਏ ਐਨੀਵੇ ਦੋਸਤੋ ਜੱਜ ਮੋਤਾ ਸਿੰਘ ਜਿਹੜੇ ਹੈਗੇ ਨੇ ਹਿਜ਼ ਓਨਰ ਹੀ ਇਜ਼ ਦ ਰਿਸੀਪੀਐਂਟ ਆਫ ਨੰਬਰ ਆਫ ਲਾਈਫ ਟਾਈਮ ਅਚੀਵਮੈਂਟ ਅਵਾਰਡਸ ਵਾਜ ਐਜੂਕੇਟਡ ਇਨ ਕੀਨੀਆ ਐਂਡ ਇੰਗਲੈਂਡ ਐਂਡ ਹੀ ਵਾਜ਼ ਆਲਸੋ ਕੋਲਡ ਹੀ ਵਾਜ਼ ਕੋਲਡ ਟੂ ਦ ਬਾਰ ਬਾਈ ਲਿੰਕਨਸ ਇਨ 1956 ਐਂਡ ਪ੍ਰੈਕਟਿਸਡ ਇਨ ਕੀਨੀਆ ਐਜ਼ ਐਨ ਐਡਵੋਕੇਟ ਆਫ ਦ ਸੁਪਰੀਮ ਕੋਰਟ ਹੀ ਅਕੂਪਾਈਡ ਅ ਪ੍ਰੋਮੀਨੈਂਟ ਪੋਜੀਸ਼ਨ ਇਨ ਦ ਕਮਿਊਨਿਟੀ ਓਵਰ ਦੇਅਰ ਐਂਡ ਇਲੈਕਟਿਡ ਐਜ਼ ਐਨ ਓਲਡਰ ਮੈਨ ਆਫ ਦ ਸਿਟੀ ਆਫ ਨਰੋਬੀ ਐਟ ਦ ਏਜ ਆਫ ਓਨਲੀ 31 ਦੈਟ ਇਜ਼ ਵੈਰੀ ਗੁੱਡ ਅਚੀਵਮੈਂਟ ਐਕਚੁਲੀ ਐਂਡ ਹੀ ਵਾਜ਼ ਆਲਸੋ ਮੈਂਬਰ ਆਫ ਕੀਨੀਆ ਪਾਰਲੀਮੈਂਟ ਇਹ ਆਪਣੀ ਤੁਹਾਡੀ ਜਿਹੜੀ ਹੋਰ ਬਾਇਓਡਾਟਾ ਹੈਗਾ ਨਾਲ ਨਾਲ ਆਪਾਂ ਪੜ੍ਹਦੇ ਜਾਵਾਂਗੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਤੁਸੀਂ ਕੀਨੀਆ 'ਚ ਰਹੇ ਹੋ ਜ਼ਾਹਰ ਤੌਰ 'ਤੇ ਤੁਸੀਂ ਉੱਥੋਂ ਦੀ ਜਿਹੜੀ ਪੋਲੀਟਿਕਸ ਆ ਉਹਦੇ ਵਿੱਚ ਮੁਲਵਸ ਰਹੇ ਹੋ ਜਿਹੜੇ ਸਾਡੇ ਲੋਕ ਸੀਗੇ ਕਿਉਂਕਿ ਇਸ ਕੰਟਰੀ ਦੇ ਵਿੱਚ ਇਹ ਬਹੁਤ ਵੱਡੀ ਪਹਿਲੀ ਪ੍ਰੋਬਲਮ ਸੀ ਕਿ ਸਾਡੇ ਲੋਕ ਮੇਨ ਸਟ੍ਰੀਮ ਪੋਲੀਟਿਕਸ ਵਿੱਚ ਨਹੀਂ ਸੀ ਆਉਂਦੇ ਹੁਣ ਥੋੜ੍ਹੇ ਆਉਣ ਲੱਗ ਪਏ ਨੇ ਔਰ ਸਾਡੇ ਮੈਂਬਰ ਆਫ ਪਾਰਲੀਮੈਂਟ ਵੀ ਇੱਥੇ ਹੈਗੇ ਆ ਪਰ ਕੀਨੀਆ ਬਾਰੇ ਲੋਕਾਂ ਨੂੰ ਬਹੁਤਾ ਨਹੀਂ ਪਤਾ ਹੈਗਾ ਕਿ ਕਿੰਨੇ ਕੁ ਲੋਕ ਸੀਗੇ ਜਿਹੜੇ ਮੇਨ ਸਟ੍ਰੀਮ ਪੋਲੀਟਿਕਸ 'ਚ ਉੱਥੇ ਆਉਂਦੇ ਸੀ ਮੇਨ ਸਟ੍ਰੀਮ ਪੋਲੀਟਿਕਸ ਆਉਂਦੇ ਸੀ ਏਸ਼ੀਅਨਸ ਜਦੋਂ ਕੀਨੀਆ ਦੇ ਇੰਡੀਪੈਂਡੈਂਸ ਤੋਂ ਪਹਿਲਾਂ ਮੈਂ ਕੀਨੀਆ ਦਾ ਤਾਂ ਦੱਸ ਰਿਹਾ ਔਰ ਜੋ ਕੁਛ ਕੀਨੀਆ ਨੂੰ ਅਪਲਾਈ ਉਹ ਹੀ ਯੁਗੈਂਡਾ ਅਤੇ ਟੈਂਜ਼ਾਨੀਆ ਅਪਲਾਈ ਕਰਦਾ ਮਾਫ਼ ਕਰਨਾ ਮੇਰੇ ਜ਼ਰਾ ਜੀ ਕੋਲਡ ਕਰਕੇ ਗਲਾ ਠੀਕ ਨਹੀਂ ਅਤੇ ਉਦੋਂ ਸਾਡੇ ਕੋਲ
ਜਿਹੜੇ ਵੋਟਰਸ ਰੋਲ ਹੁੰਦੇ ਸੀ ਵੱਖਰੇ ਵੱਖਰੇ ਹੁੰਦੇ ਸੀ, ਹਿੰਦੂਆਂ ਦੇ, ਮੁਸਲਮਾਨਾਂ ਦੇ, ਸਿੱਖਾਂ ਦੇ, ਸਾਰਿਆਂ ਦੇ ਵੱਖਰੇ ਵੱਖਰੇ ਰੋਲ ਹੁੰਦੇ ਸੀ, ਹਰ ਇੱਕ ਦੇ ਨੁਮਾਇੰਦੇ ਵੱਖਰੇ ਰਿਪ੍ਰੈਜੈਂਟੇਟਿਵ ਹੁੰਦੇ ਸੀ, ਲੈਜਿਸਲੇਟਿਵ ਕਾਉਂਸਲ ਹੁੰਦੀ ਸੀ, ਉੱਥੇ ਇਲੈਕਟ ਕਰਕੇ ਜਾਂਦੇ ਸੀ। ਇਹ ਜਦੋਂ ਕੀਨੀਆ ਇੰਡੀਪੈਂਡੈਂਟ ਹੋਈ ਉਹਦੇ ਬਾਅਦ ਉਹਨਾਂ ਨੇ ਯੂਨੀਵਰਸਲ ਜਨਰਲ ਫਰੈਂਚਾਈਜ਼ ਉਹਨਾਂ ਨੇ ਸ਼ੁਰੂ ਕੀਤੀ, ਇੱਕ ਵੋਟ ਜ਼ੋਰ ਲਾਏ ਸਾਰੇ ਉਸ 'ਤੇ ਆ ਗਏ। ਲੇਕਿਨ ਉਹਨਾਂ ਨੂੰ ਇੰਨੀ ਯਾਨੀ ਕਿ ਗੁੰਜਾਇਸ਼ ਜ਼ਰੂਰ ਹੈਗੀ ਸੀ, ਜਿੰਨੇ ਵੀ ਰਹਿਣ ਵਾਲੇ ਸੀ ਏਸ਼ੀਅਨ ਸਾਡੇ ਲੋਕ ਹੈਗੇ ਸੀ, ਉਹ ਪਾਰਲੀਮੈਂਟ ਲੈਜਿਸਲੇਟਿਵ ਕਾਉਂਸਲ ਕਹਿੰਦੇ ਸੀ, ਉਹਦੇ 'ਚ ਪੂਰਾ ਹਿੱਸਾ ਲੈਂਦੇ ਸੀ, ਹਾਲਾਂਕਿ ਮੈਜੋਰਿਟੀ ਨਹੀਂ ਸੀ, ਥੋੜ੍ਹੇ ਨੰਬਰ ਹੁੰਦੇ ਸੀ, 5-6 ਜਣੇ ਹੁੰਦੇ ਸੀ, ਜੇ 50 ਮੈਂਬਰਾਂ ਦਾ ਹਾਊਸ ਹੈਗਾ ਅਤੇ 5-6 ਹੋਏ ਆਪਣੇ ਹੋ ਗਏ, ਲੇਕਿਨ ਉਹਨਾਂ ਦੀ ਸੁਣਾਈ ਕਾਫੀ ਹੁੰਦੀ ਸੀ, ਉਹ ਬੜੇ ਪ੍ਰੋਮੀਨੈਂਟ ਬੰਦੇ ਰਹਿ ਚੁੱਕੇ ਨੇ ਯਾਨੀ ਕਿ ਉਸ ਟਾਈਮ ਦੇ ਉੱਤੇ। ਅਤੇ ਜਿਸ ਵੇਲੇ ਕੀਨੀਆ ਆਪਣੀ ਆਜ਼ਾਦੀ ਵਾਸਤੇ ਜਦੋਂ ਜਹਿਦ ਕਰ ਰਿਹਾ ਸੀ, ਔਰ ਮੈਂ ਸੁਣਿਆ ਹੈਗਾ ਕਿ ਆਪਣੇ ਲੋਕਾਂ ਨੇ ਵੀ ਬੜਾ ਯੋਗਦਾਨ ਪਾਇਆ। ਹਾਂਜੀ, ਮੈਂ ਆਈ ਵੁੱਡ ਲਾਈਕ ਟੂ ਸੇ ਦੈਟ ਦੈਟ ਇਜ਼ ਦ ਪੋਜੀਸ਼ਨ। ਲੇਕਿਨ ਹਿੰਦੁਸਤਾਨੀ ਆਮ ਤੌਰ 'ਤੇ ਜਿੰਨੇ ਏਸ਼ੀਅਨਸ ਹੈਗੇ ਨਾ, ਥੋੜ੍ਹੇ ਜਿਹੇ ਪਿੱਛੇ ਰਹੇ ਸੀ, ਸਿਰਫ ਦੇਖਦੇ ਸੀ ਕਿ ਦੂਰ ਦੇਸ਼ ਦੇਖਦੇ ਵੀ ਹੋਣਾ ਕੀ ਹੈ, ਕਿਉਂਕਿ ਉਹ ਹਾਲਤ ਨਾ ਹੋਏ ਕਿ ਉਹ ਇਹੋ ਜਿਹੀ ਉਲਟ ਕੋਈ ਇਹੋ ਜਿਹੀ ਗੱਲ ਕਰਨ ਜਿਹਦੇ ਨਾਲ ਉਹਨਾਂ 'ਤੇ ਕੋਈ ਜ਼ੋਫ ਲੱਗੇ, ਇਸ ਜਿਹੀ ਗੱਲ ਹੋਏ ਜਿਸ ਤਰ੍ਹਾਂ ਯੂਗੈਂਡਾ ਦੇ ਵਿੱਚ ਲੇਟ ਆਉਣ ਹੋਇਆ ਸੀ, ਕਿਉਂਕਿ ਆਮ ਜਿਹੜੀ ਅਫਰੀਕਨ ਪਾਪੂਲੇਸ਼ਨ ਸੀ ਔਰ ਅਫਰੀਕਨ ਲੀਡਰਸ ਵੀ ਸੀ, ਉਹਨਾਂ ਦੀ ਇਹ ਸ਼ਿਕਾਇਤ ਸੀ ਹਿੰਦੁਸਤਾਨੀਆਂ ਦੇ ਵੱਲ, ਮੈਂ ਹਿੰਦੁਸਤਾਨੀ ਟਰਮ ਯੂਜ਼ ਕਰਦਾ ਸਾਰਿਆਂ ਨੂੰ ਕਵਰ ਕਰਨ ਵਾਸਤੇ, ਉਹ ਏਸ਼ੀਅਨਸ ਦੇ, ਉਹਨਾਂ ਦੇ ਅਗੇਂਸਟ ਇਹ ਸ਼ਿਕਾਇਤ ਸੀ ਕਿ ਇਹ ਸਾਡੇ ਨਾਲ ਮਿਲ ਕੇ ਰਾਜ਼ੀ ਨਹੀਂ ਨੇ, ਇਹ ਅੰਗਰੇਜ਼ਾਂ ਨੂੰ ਗੋਰਿਆਂ ਦੇ ਨਾਲ ਮਿਲ ਕੇ ਰਾਜ਼ੀ ਨੇ ਲੇਕਿਨ ਸਾਡੇ ਨਾਲ ਮਿਲ ਕੇ ਰਾਜ਼ੀ ਨਹੀਂ ਨੇ, ਔਰ ਇਹ ਕਹਿੰਦੇ ਸੀ ਵੀ ਜਿਹੜੀ ਸਾਡੀ ਐਕਸਪਲੋਇਟੇਸ਼ਨ ਜ਼ਿਆਦਾ ਹੋਏ, ਕਹਿੰਦੇ ਇਹਨਾਂ ਦੇ ਨਾਲ ਹੁੰਦੀ ਰਹੀ ਹੈ, ਕਿਉਂਕਿ ਮੈਜੋਰਿਟੀ ਆਫ ਸਾਡੇ ਜਿਹੜੇ ਬੰਦੇ ਸੀ ਜਾਂ ਤਾਂ ਬਿਜ਼ਨਸ ਦੇ ਵਿੱਚ ਸੀ, ਦੁਕਾਨਾਂ ਦੇ ਵਿੱਚ ਜਿਹੜੇ ਲੋਕਾਂ ਨੂੰ ਰਾਸ਼ਨ ਸਪਲਾਈ ਕਰਨਾ, ਵੇਚਣਾ, ਸਭ ਕੁਛ ਕਰਨਾ, ਜਾਂ ਫਿਰ ਸਿਵਲ ਸਰਵਿਸ ਦੇ ਵਿੱਚ ਸੀ, ਨੌਕਰੀਆਂ ਕਰਦੇ, ਅਤੇ ਜਾਂ ਫਿਰ ਆਪਣਾ ਕੋਈ ਬਿਜ਼ਨਸ ਥੋੜ੍ਹਾ ਬਹੁਤ ਕਰਦੇ ਸੀ, ਲੇਕਿਨ ਜ਼ਿਆਦਾ ਸਿਵਲ ਸਰਵੈਂਟਸ ਰੇਲਵੇ ਵਗੈਰਾ 'ਚ ਕੰਮ ਕਰਦੇ ਸੀ, ਨੌਕਰੀ ਪੇਸ਼ਾ ਕਰਦੇ ਸੀ, ਆਪਣੀ ਰੁਜ਼ਗਾਰੀ ਕਰਨੀ, ਆਪਣਾ ਮਹੀਨੇ ਦੀ ਤਨਖਾਹ ਮਿਲਣੀ, ਬੱਚਿਆਂ ਨੂੰ ਪਾਲਣਾ, ਸਕੂਲ ਭੇਜਣਾ, ਸਭ ਉਹਨਾਂ ਦਾ ਮਕਸਦ ਹੀ ਇਹ ਸੀ ਕਿ ਇਸ ਮੁਲਕ ਵਿੱਚ ਆਏ ਹਾਂ, ਪੈਸੇ ਕਮਾਓ ਅਤੇ ਵਾਪਸ ਆਪਣੇ ਮੁਲਕਾਂ 'ਚ ਜਾਓ। ਇਹ ਜਿਹੜੀ ਇਹ ਕਿਸਮ ਦੀ ਜਿਹੜੀ ਐਲੀਮੀਨੇਸ਼ਨ ਹੈ ਦੋਸਤੋ, ਅਗਰ ਤੁਸੀਂ ਸਾਡੇ ਇਸ ਡਿਸਕਸ਼ਨ ਵਿੱਚ ਹਿੱਸਾ ਲੈਣਾ ਚਾਹੁੰਦੇ ਹਾਂ, ਤਾਂ ਟੌਪਿਕ ਸਾਡਾ ਇਹ ਹੋਏਗਾ ਕਿ ਕਿਆ ਇਸ ਕੰਟਰੀ ਦੇ ਵਿੱਚ, ਯੂਕੇ ਵਿੱਚ ਵੀ ਇਹੋ ਜਿਹੀ ਸਥਿਤੀ ਆ ਸਕਦੀ ਹੈ ਕਿ ਸਾਨੂੰ ਇੱਥੋਂ ਪੈਕਅਪ ਕਰਨਾ ਪਵੇ ਅਤੇ ਕਿਸੇ ਹੋਰ ਜਾਂ ਆਪਣੇ ਜੱਦੀ ਮੁਲਕ ਵਿੱਚ ਜਾਣਾ ਪਵੇ ਜਾਂ ਕਿਸੇ ਹੋਰ ਮੁਲਕ ਵਿੱਚ ਜਾਣਾ ਪਵੇ। ਅਗਰ ਤੁਹਾਡਾ ਕੋਈ ਓਪੀਨੀਅਨ ਹੈਗਾ, ਅਗਰ ਤੁਸੀਂ ਕੀਨੀਆ ਤੋਂ ਆਏ ਹੋ ਜਾਂ ਯੁਗੰਡਾ ਤੋਂ ਆਏ ਹੋ, ਤੰਜ਼ਨੀਆ ਤੋਂ, ਕਿਸੇ ਅਫਰੀਕਨ ਦੇਸ਼ ਤੋਂ ਆਏ ਜਾਂ ਕਿਸੇ ਹੋਰ ਮੁਲਕ ਤੋਂ ਵੀ ਆਏ ਹੋ ਜਿੱਥੋਂ ਤੁਹਾਨੂੰ ਆਉਣਾ ਪਿਆ, ਤਾਂ ਤੁਸੀਂ ਆਪਣੇ ਤਜਰਬਾਤ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਸਾਨੂੰ ਟੈਲੀਫੋਨ ਕਰ ਸਕਦੇ ਹੋ। ਟੈਲੀਫੋਨ ਸਾਡਾ ਨੰਬਰ ਜਿਹੜਾ ਹੈਗਾ 0845-136-8040 ਤੁਹਾਡੇ ਸਕਰੀਨ ਦੇ ਉੱਤੇ ਆ, ਔਰ ਤੁਸੀਂ ਸਾਡੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੁਸੀਂ ਆਪਣੇ ਓਪੀਨੀਅਨ ਦੱਸੋ ਕਿ ਜਿਹੜੇ ਸਾਡੇ ਲੋਕ ਉਹਨਾਂ ਮੁਲਕਾਂ 'ਚੋਂ ਆਏ ਨੇ, ਉਹ ਮਤਲਬ ਉਹਨਾਂ ਕੋਲ ਕਿਉਂ ਪ੍ਰੈਜੂਡੀਸ਼ੀਅਲ ਸੀਗੇ, ਜਿਹੜੇ ਲੋਕਲ ਲੋਕ ਸੀਗੇ, ਤੁਹਾਡਾ ਕੀ ਖਿਆਲ ਆ ਕਿ ਕਿਉਂ ਪ੍ਰੈਜੂਡੀਸ਼ੀਅਲ ਸੀਗੇ? ਉਹ ਇਸ ਕਰਕੇ ਸੀ ਕਿਉਂਕਿ ਜਿਹੜੇ ਸਾਡੇ ਲੋਕ ਸੀ ਨਾ, ਮੇਰੇ ਆਪ ਮੇਰੀ ਯਾਨੀ ਕਿ ਰੀਡਿੰਗ ਇਹ ਹੈਗੀ, ਅਸੈਸਮੈਂਟ ਇਹ ਹੈਗੀ ਹੈ ਕਿ ਦੇ ਵਰ ਨੈਵਰ ਰੀਅਲੀ ਦੇ ਨੈਵਰ ਥੋਟ ਦੇ ਵਰ ਪਾਰਟ ਆਫ ਦਾ ਕੰਟਰੀ ਐਜ਼ ਸੱਚ। ਰਾਈਟ, ਉਹਨਾਂ ਦਾ ਮਕਸਦ ਇਹ ਸੀ ਕਿ ਜਿਸ ਤਰ੍ਹਾਂ ਮੈਂ ਦੱਸਿਆ ਕਿ ਉੱਥੇ ਆ ਕੇ 4-5 ਸਾਲ ਰਹਿਣਾ, 6-7 ਸਾਲ ਰਹਿਣਾ, ਕਮਾ ਕੇ ਵਾਪਸ ਪਿੰਡਾਂ 'ਚ ਆਪਣੀਆਂ ਜਿੱਥੇ ਜਵਾਏ ਸੀ ਉੱਥੇ ਪ੍ਰੋਪਰਟੀ ਬਣਾਉਣੀ, ਜਾ ਕੇ ਉੱਥੇ ਵਾਪਸ ਰਹਿਣਾ, ਇਹ ਉਹਨੇ ਯਾਨੀ ਕਿ ਹੈਗੀ ਜਵਾਬ। ਲੇਕਿਨ ਉਹ ਹਾਲਤ ਮੇਰੇ ਖਿਆਲ ਇੱਥੇ ਨਹੀਂ ਹੈਗੇ, ਕਿਉਂਕਿ ਇੱਥੇ ਜਿਹੜੇ ਲੋਕ ਉਹਨਾਂ ਦਾ ਮੈਂਟਲ ਐਟੀਟਿਊਡ ਵੀ ਇੱਥੇ ਹੈਗਾ, ਜਿਹੜੇ ਇੱਥੇ ਹੁਣ ਲੋਕ ਆਏ ਨੇ ਉਹ ਆਏ ਨੇ, ਦਿਸ ਇਜ਼ ਦੇਅਰ ਹੋਮ। ਬਹੁਤ ਲੋਕ ਸਾਡੇ ਇੱਥੇ ਪੈਦਾ ਵੀ ਹੋਏ ਨੇ, ਬੱਚੇ ਪੈਦਾ ਹੋਏ ਨੇ, ਦੇ ਨੋ ਅਦਰ ਹੋਮ, ਨੋ ਉਹ ਪਿੱਛੇ ਤੇ ਜਾਣ ਨੂੰ ਕੋਈ ਤਿਆਰ ਨਹੀਂ ਹੈਗੇ ਉਹਨਾਂ ਦੇ। ਨਹੀਂ, ਪਰ ਕੀਨੀਆ ਵਿੱਚ ਵੀ ਲੋਕ ਉੱਥੇ ਪੈਦਾ ਹੋਏ ਸੀ, ਪੈਦਾ ਹੋਏ ਸੀ, ਲੇਕਿਨ ਉਹਨਾਂ ਨੇ ਦੇਖਿਆ ਨਾ ਕਿ ਐਟੀਟਿਊਡ ਕੀ ਸੀ ਜਦੋਂ ਕੀਨੀਆ ਦੀ ਇੰਡੀਪੈਂਡੈਂਸ ਹੋ ਗਈ, ਔਰ ਦੈਟ ਅਪਲਾਈਜ਼ ਆਲਸੋ ਟੂ ਯੂਗੈਂਡਾ ਐਂਡ ਟੈਂਜ਼ਾਨੀਆ। ਇੰਡੀਪੈਂਡੈਂਸ ਹੋ ਗਈ, ਗਵਰਨਮੈਂਟਸ ਨੇ ਐਫਰੀਕਨਾਈਜੇਸ਼ਨ ਪਾਲਿਸੀ ਇੰਟਰੋਡਿਊਸ ਕਰ ਦਿੱਤੀ, ਜਿਹਦਾ ਮਤਲਬ ਕਿ ਜਿਹੜੇ ਸਾਡੇ ਜ਼ਿਆਦਾਤਰ ਨੌਕਰੀ ਪੇਸ਼ੇ ਬੰਦੇ ਸਨ ਉਹਨਾਂ ਨੂੰ ਨੌਕਰੀ ਛੱਡਣੀਆਂ ਪਈਆਂ, ਜਾਂ ਪੈਨਸ਼ਨਾਂ ਦਿੱਤੀਆਂ, ਪੈਨਸ਼ਨਾਂ ਪਤਾ ਉਹਨਾਂ ਨੂੰ ਮਿਲਦੀਆਂ ਪੂਰੀਆਂ ਨੇ ਕਿ ਨਹੀਂ, ਨੌਕਰੀ ਛੱਡੀ ਪਈ ਹੈ ਤਾਂ ਕਿ ਉਹਨਾਂ ਦੀ ਜਗ੍ਹਾ 'ਤੇ ਅਫਰੀਕਨ ਨੂੰ ਯਾਨੀ ਕਿ ਕਹਿੰਦੇ ਰੱਖਿਆ ਜਾਏ। ਮੰਨਦਾ ਕਿ ਠੀਕ ਹੈ, ਕਿਉਂਕਿ ਉਹਨਾਂ ਦਾ ਮੁਲਕ ਸੀ, ਉਹਨਾਂ ਦਾ ਹੱਕ ਬਣਦਾ ਸੀ, ਖਾਸ ਕਰ ਇਸ ਕਰਕੇ ਸਾਨੂੰ ਉਹਦੇ ਬਰਖਲਾਫ ਇਹੋ ਜਿਹੀ ਗੱਲ ਨਹੀਂ ਕਰੀਏ। ਲੇਕਿਨ ਦੈਟ ਵਾਜ਼ ਦ ਰੀਜ਼ਨ, ਇਹੋ ਜਿਹੀ ਗੱਲ ਮੇਰੇ ਖਿਆਲ ਬਾਹਰਲੇ ਮੁਲਕਾਂ ਇੱਥੇ ਆ ਕੇ, ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਗੱਲ ਇੱਥੇ ਕਰੀਏ, ਕਿਉਂਕਿ ਸਾਡਾ ਐਟੀਟਿਊਡ ਵੀ ਇੱਥੇ ਇਹ ਰਿਹਾ, ਦਿਸ ਇਜ਼ ਆਵਰ ਹੋਮ ਨਾਓ। ਓਕੇ, ਪਰ ਜਿਹੜੀ ਮੈਂ ਪ੍ਰੈਜੂਡੀਸ਼ੀਅਲ ਦੀ ਮੈਂ ਗੱਲ ਕੀਤੀ ਸੀ ਕਿ ਅਸੀਂ ਸਾਡੇ 'ਚ ਆਪਣੇ 'ਚ ਪ੍ਰੈਜੂਡੀਸਿਸ ਬਹੁਤ ਹੈ, ਸਾਡੇ ਵਿੱਚ ਜਾਤੀਵਾਦ ਹੈ, ਸਾਡੇ ਵਿੱਚ ਧਰਮਾਂ ਦੇ ਫਕਰੇਵੇਂ ਨੇ, ਸਾਡੇ ਵਿੱਚ ਜੇ ਕੋਈ ਬੰਦਾ
ਜ਼ਿਆਦਾ ਛੋਟਾ ਹੈ ਤਾਂ ਉਹਨੂੰ ਵੀ ਅਸੀਂ ਕਹਿੰਦੇ ਵੀ ਇਹ ਕੀ ਬੰਦਾ ਹੈਗਾ ਲੰਬਾ ਹੈ, ਜਿਹਦੇ ਇਸ ਕਿਸਮ ਦੇ ਛੋਟੇ ਛੋਟੇ ਸਾਡੇ ਵਿੱਚ ਪ੍ਰੈਜੂਡਿਸਿਸ ਨੇ ਜਿਹੜੇ ਸਾਨੂੰ ਇੱਕ ਦੂਜੇ ਤੋਂ ਵੀ ਐਲੀਨੇਟ ਰੱਖਦੇ ਨੇ। ਜਿਹੜੇ ਉਹ ਲੋਕ ਹੈਗੇ ਆ ਜਿਹੜੇ ਬਲੈਕ ਪੀਪਲ ਉੱਥੋਂ ਦੇ ਸੀਗੇ, ਕਿ ਸਾਡੇ ਦਿਮਾਗ ਦੇ ਵਿੱਚ ਹਮੇਸ਼ਾ ਇਹ ਸੀ ਕਿ ਜਿਹੜੇ ਬਲੈਕ ਲੋਕ ਹੁੰਦੇ ਆ ਸਾਡੇ ਨਾਲੋਂ ਜਾਣੀ ਵੱਖਰੇ ਰੰਗ ਦੇ ਹੁੰਦੇ, ਵੱਖਰੇ ਤੋਂ ਮੇਰਾ ਭਾਵ ਸੀ ਬਲੈਕ, ਵਾਈਟ ਨੂੰ ਅਸੀਂ ਚੰਗਾ ਹੀ ਸਮਝਦੇ ਰਹੇ, ਉਹ ਇਨਫੀਰੀਅਰ ਲੋਕ ਨੇ। ਆਈ ਥਿੰਕ ਦੈਟ ਵਾਸ ਪ੍ਰੋਬਬਲੀ ਦ ਜਨਰਲ ਐਟੀਟਿਊਡ। ਹਾਂ, ਔਰ ਮੇਰਾ ਇਹ ਵੀ ਸੀ ਕਿ ਜਿਹੜੇ ਏਸ਼ੀਅਨ ਜਿਹੜੇ ਹੈਗੇ ਦੇ ਜਿਹੜੇ ਡਿਡਨਟ ਵਾਂਟ ਟੂ ਹੈਵ ਐਨੀਥਿੰਗ ਟੂ ਵਿਦ ਦ ਅਫਰੀਕਨਸ, ਉਹ ਕੰਮ ਕਰੋ ਸਿਰਫ ਲੋਕਾਂ ਨੌਕਰੀਆਂ ਕਰ, ਕੰਮ ਕਰਨ ਵਾਸਤੇ ਤੁਹਾਡੇ ਡੋਮੈਸਟਿਕ ਸਰਵੈਂਟਸ ਹੋਰ ਇਹੋ ਜਿਹੇ ਕੰਮ ਕਰੋ ਉਹਨਾਂ ਵਾਸਤੇ ਕਹਿੰਦੇ ਲਾਇਕ ਸੀ, ਉਹ ਸਮਝਦੇ ਸੀ। ਲੇਕਿਨ ਔਨ ਦੀ ਅਦਰ ਹੈਂਡ ਤੁਸੀਂ ਦੇਖੋ ਕਿ ਇਹ ਥੋੜ੍ਹਾ ਜਿਹਾ ਮੈਂ ਡਿਸਟਿੰਗੁਇਸ਼ ਕਰਾਂਗਾ ਕਿ ਜਿਹੜੇ ਪੰਜਾਬੀ ਜਿੱਥੇ ਵੀ ਗਏ ਨੇ ਜਾਂ ਦੂਸਰੀਆਂ ਏਸ਼ੀਅਨ ਕਮਿਊਨਿਟੀ, ਪੰਜਾਬੀ ਖਾਸ ਕਰਕੇ ਉਹਨਾਂ ਦੇ ਬਰਖਿਲਾਫ ਕਦੀ ਵੀ ਕੋਈ ਵੀ ਕਿਸੇ, ਭਾਵੇਂ ਹਿੰਦੂ ਹੋਏ, ਸਿੱਖ ਹੋ, ਮੁਸਲਮਾਨ, ਪੰਜਾਬੀ ਹੋ, ਉਹਨਾਂ ਦੇ ਬਰਖਿਲਾਫ ਇਹੋ ਜਿਹਾ ਕੋਈ ਅਫਰੀਕਨ ਦਾ ਐਟੀਚਿਊਡ ਨਹੀਂ ਰਿਹਾ। ਲੇਕਿਨ ਭਾਵੇਂ ਏਸ਼ੀਅਨ ਸੀ, ਕਿਉਂਕਿ ਉਹ ਬੰਦੇ ਉਹ ਸਨ ਜਿਨ੍ਹਾਂ ਨੇ ਆਪਣੇ ਹੱਥ ਨਾਲ ਕੰਮ ਕਰਕੇ ਲੋਕਾਂ ਨੂੰ ਸਿਖਾਇਆ। ਅਫਰੀਕਨ ਜਿਹੜੇ ਕਾਲੇ ਸੀ ਉਹਨਾਂ ਨੂੰ ਕੰਮ ਸਿਖਾਇਆ ਕਿਸ ਤਰ੍ਹਾਂ ਕਰਨਾ। ਹੁਣ ਅੱਜ ਕੱਲ੍ਹ ਜਿਹੜੇ ਪਹਿਲੇ ਤੁਸੀਂ ਦੇਖੋ, ਅੱਜ ਕੱਲ੍ਹ 30-40 ਸਾਲ ਪਹਿਲੇ ਬਿਜ਼ਨਸਿਸ ਜਿਹੜੇ ਫੈਕਟਰੀਜ਼ ਵਾਲੇ ਚੱਲਦੀਆਂ ਸੀ ਸਾਡੇ ਲੋਕ ਚਲਾ ਰਹੇ ਸੀ, ਉਹ ਬੜੀ ਯਾਨੀ ਕਿ ਕਾਮਯਾਬੀ ਨਾਲ ਇਸ ਵੇਲੇ ਅਫਰੀਕਨ ਲੋਕ ਚਲਾ ਰਹੇ ਨੇ ਉੱਥੇ, ਕਿਉਂਕਿ ਉਹਨਾਂ ਨੇ ਆਪਦੇ ਸਿਖਾਏ ਉਹਨਾਂ ਨੂੰ ਜਿਹੜੇ ਉਹ ਆਰਟਸ ਸਕਿੱਲ ਜਿਹੜੀਆਂ ਨਹੀਂ ਹੈਗੀ ਸੀ ਸਾਡੇ ਕੋਲ ਸੀ, ਵੀ ਇੰਪੋਰਟੈਂਟ ਦੋ ਸਕਿੱਲਸ ਟੂ ਦੋਜ਼ ਅਫਰੀਕਨਸ, ਰਾਈਟ। ਪਰ ਜਿਹੜੀ ਜਿਹੜੀ ਤੁਸੀਂ, ਮੈਂ ਤੁਹਾਡਾ ਇੱਕ ਆਰਟੀਕਲ ਵੀ ਪੜ੍ਹਿਆ ਸੀਗਾ ਜਿਹੜਾ ਤੁਸੀਂ ਲਿਖਿਆ ਸੀ, ਇੱਥੇ ਪਿਆ ਹੈਗਾ, ਮੈਂ ਇਹਦੀ ਕਾਪੀ ਵੀ ਲਿਆ ਕੱਢ ਕੇ, ਯੂਨਿਟੀ ਇਨ ਡਿਵਰਸਿਟੀ ਔਰ ਮਲਟੀਕਲਚਰਿਜ਼ਮ ਦੇ ਬਾਰੇ ਤੁਸੀਂ ਇੱਕ ਸਪੀਚ ਕੀਤੀ ਸੀ, ਜਿਹਦਾ ਉਹਦੀ ਪ੍ਰਿੰਟ ਆਊਟ ਮੈਂ ਕੱਢਿਆ ਹੋਵੇ, ਔਰ ਇਹਦੇ ਵਿੱਚ ਤੁਸੀਂ ਗੱਲ ਕੀਤੀ ਆ ਅਸਿਮੀਲੇਸ਼ਨ ਦੀ, ਜਿਹੜੀ ਇੰਟੀਗ੍ਰੇਸ਼ਨ ਹੈ ਔਰ ਅਸਿਮੀਲੇਸ਼ਨ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ, ਔਰ ਤੁਸੀਂ ਕਿਹਾ ਕਿ ਇਸ ਕੰਟਰੀ ਦੇ ਵਿੱਚ ਅਸੀਂ ਇਸ ਸੁਸਾਇਟੀ ਦੇ ਨਾਲ ਅਸਿਮੀਲੇਟ ਨਹੀਂ ਹੋ ਰਹੇ। ਇਸੇ ਤਰ੍ਹਾਂ ਦੀ ਸਿਚੁਏਸ਼ਨ ਉਸ ਕੰਟਰੀ ਵਿੱਚ ਸੀ ਕਿ ਅਸੀਂ ਅਸਿਮੀਲੇਟ ਨਹੀਂ ਹੋਏ ਔਰ ਇਹਨਾਂ ਆਪਣੇ ਆਪ ਨੂੰ ਫਿਰ ਅਸੀਂ ਐਲੀਨੇਟ ਕਰਦੇ ਰਹੇ। ਅਸਿਮੀਲੇਸ਼ਨ ਦਾ ਭਾਵ ਇਹ ਵੀ ਹੋ ਸਕਦਾ ਹੈਗਾ ਕਿ ਇੰਟਰਕਾਸਟ ਮੈਰਿਜਸ ਹੋਣ। ਹਾਂ, ਅਸਿਮੀਲੇਸ਼ਨ ਦਾ ਮਤਲਬ ਇਹ ਹੈ ਕਿ ਟੋਟਲ ਕੰਪਲੀਟ ਲੈਕ ਆਫ ਯੋਰ ਓਨ ਆਈਡੈਂਟੀ। ਇਫ ਯੂ ਵਾਂਟ ਟੂ ਪ੍ਰੀਜ਼ਰਵ ਯੋਰ ਓਨ ਇਫ ਯੂ ਵਾਂਟ ਟੂ ਪ੍ਰੀਜ਼ਰਵ ਯੋਰ ਓਨ ਆਈਡੈਂਟੀ then you've got to then assimilation is not the answer. Bilkul nahi. Aur is karke as mulk de vich bhi assimilation jehdi hai, dekho hun yahudi qaum jehdi hai inne saala 350 saala te the reh rahe ne, unna da apna mazhab hai, unna di apni rauriyat hai, ki unna di apni language hai, ki unna de apne food rules hai, ki sab kuch hai, ki ne oh bilkul preserve karde ne, karde hoye oh aap ਫਿਰ ਵੀ ਇਸ ਮੁਲਕ ਦੇ ਵਿੱਚ ਕੰਪਲੀਟਲੀ ਇੰਟੈਗਰੇਟਿਡ ਹੈਗੇ ਨੇ, ਆਪਣੀ ਜ਼ਿੰਦਗੀ ਉਹਨੇ ਹੈਗੀ ਆ, ਲੇਕਿਨ ਦੇ ਆਰ ਪਾਰਟ ਆਫ ਦੀ ਫੈਮਿਲੀ, ਪਾਰਟ ਆਫ ਦ ਕਮਿਊਨਿਟੀ, ਪਾਰਟ ਆਫ ਦ ਕੰਟਰੀ। ਇਸੇ ਤਰ੍ਹਾਂ ਹੀ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਆਪਣਾ ਮਜ਼ਹਬ ਹੈਗਾ, ਬੜੇ ਸਮਝ ਕੇ ਚਾਰ, ਇਹ ਨਹੀਂ ਕਿ ਨਵਾਂ ਹੀ ਮਜ਼ਹਬ ਹੈਗਾ, 12-13-14-3-4 ਸਾਲ ਪਹਿਲੇ ਮਜ਼ਹਬ ਹੈ, ਮਜ਼ਹਬ ਸਾਡੇ ਆਪਣੀ, ਸਾਡੇ ਆਪਣੀ ਜ਼ਬਾਨ ਹੈਗੀ ਆ, ਸਾਡੀ ਆਪਣੀ ਲੈਂਗੁਏਜ, ਸਾਡੀ ਆਪਣੀ ਫੂਡ ਹੈਬਿਟਸ ਹੈਗੀ, ਸਾਡੇ ਆਪਣਾ ਪਹਿਰਾਵਾ ਹੈਗਾ, ਉਹ ਯਾਨੀ ਕਿ ਅਸੀਂ ਚਾਹੁੰਦੇ ਕਿ ਉਹ, ਔਰ ਅੰਗਰੇਜ਼ ਵੀ ਮੰਨਦੇ ਨੇ ਕਿ ਵਾਕਿਆ ਇਹ ਜ਼ਰੂਰੀ ਹੈ ਕਿ ਇਹੋ ਜਿਹੀ ਚੀਜ਼ਾਂ ਪ੍ਰੀਜ਼ਰਵ ਕੀਤੀਆਂ ਜਾਣ, ਇਹ ਕਰਦੀਆਂ ਹੋਈਆਂ ਪ੍ਰੀਜ਼ਰਵ ਹੁੰਦੀਆਂ ਵੀ ਅਸੀਂ ਆਪਣੀ ਵੀ ਕੈਨ ਬੀ ਇੰਟੀਗ੍ਰੇਟਿਡ ਇਨ ਦਾ ਕੰਟਰੀ ਔਰ ਆਪਣੇ ਆਪ ਨੂੰ ਇਸ ਮੁਲਕ ਦਾ ਹਿੱਸਾ ਸਮਝ ਕੇ ਇਸ ਮੁਲਕ ਦੀ ਬਿਹਤਰੀ ਵਾਸਤੇ ਕੰਮ ਕਰੀਏ, ਔਰ ਜਿਸ ਤਰ੍ਹਾਂ ਅਸੀਂ ਕਰ ਰਹੇ ਹਾਂ। ਔਰ ਮੈਂ ਤਾਂ ਸਮਝਦਾ ਕਿ ਅਸੀਂ ਦੇਖੋ, ਵੀ ਆਰ ਥੋਰਲੀ ਇੰਟੀਗ੍ਰੇਟਿਡ ਇਨ ਟੂ ਦਿਸ ਕਮਿਊਨਿਟੀ, ਵਾਈ ਸ਼ੁੱਡ ਦ ਪੋਲਿਸੀ ਆਫ ਮਲਟੀਕਲਚਰਲਿਜ਼ਮ be jettisons merely because a handful of people think otherwise. The majority of the people jehde sade log hai gane, they consider themselves part of this country, or kehnde ki all right sanu assi ijazat ho, assi intermarriages da sawal kehnde pa, dekho koi bhi mehal angrez log ne oh bhi nahi chahunde ke oh intermarriage ho bhi hon, oh bhi they want to preserve their own identity. theek hai, theek hai, jis tarah Jews again they want to preserve their own identity, aur identity is ehu ji cheez hai ki by preserving your identity tusi apni hond nu preserve kar sakde ho. Rajput Trevor Phillips jehde hai gine unhan ne kiha hai ki multiculturalism hai jehda is country vich, it is a failed concept. Well, man unne kiha, and there are other people who have jumped on the bandwagon. I don't accept that. I think it's worked well. It's worked well over the last 30-odd years. Jehdi concept hai ye multiculturalism de, that was first introduced by a former Home Secretary, Rowan Jenkins, Labour Home Secretary. Jinne unne kaha ki it's not a flattening process of assimilation,
but equal opportunity coupled with cultural diversity in an atmosphere of mutual tolerance. ਤੁਸੀਂ ਦੇਖੋ ਇਸ ਤੋਂ ਹੋਰ ਕੀ ਤੁਹਾਨੂੰ ਚਾਹੀਦਾ ਵੈਨ ਤੁਸੀਂ ਆਪਣਾ ਕੰਮ ਕਰੀ ਜਾਓ ਆਪਣੀ ਰੁਜ਼ਗਾਰੀ ਕਮਾਓ ਆਪਣੀ ਕੰਟਰੀਬਿਊਸ਼ਨ ਕਰੋ ਬਾਈ ਵੇ ਆਫ ਟੈਕਸਿਸ ਟੂ ਦ ਫਿਲ ਬੈਟਰਮੈਂਟ ਆਫ ਦਿਸ ਕੰਟਰੀ ਸਭ ਕੁਛ ਕਰਦਿਆਂ ਹੋਇਆ ਕਿਉਂ ਤੁਸੀਂ ਕੌਣ ਤੁਹਾਡੇ ਵੱਲੋਂ ਉਂਗਲੀ ਉਠਾ ਸਕਦਾ ਫਿਰ ਠੀਕ ਹੈ ਐਨੀਵੇ ਇਹ ਗੱਲਬਾਤ ਦੋਸਤੋ ਆਪਾਂ ਜਾਰੀ ਰੱਖਾਂਗੇ ਜੱਜ ਮੋਤਾ ਸਿੰਘ ਜੀ ਨਾਲ ਔਰ ਇੱਕ ਬ੍ਰੇਕ 'ਤੇ ਜਾਵਾਂਗੇ ਬ੍ਰੇਕ ਤੋਂ ਬਾਅਦ ਆਪਾਂ ਫਿਰ ਮਿਲਦੇ ਹਾਂ ਔਰ ਤੁਹਾਡੀਆਂ ਟੈਲੀਫੋਨ ਕਾਲਾਂ ਜਿਹੜੀਆਂ ਉਹ ਅਸੀਂ ਲਵਾਂਗੇ ਔਰ ਟੈਲੀਫੋਨ ਨੰਬਰ ਜਿਹੜਾ ਸਕਰੀਨ 'ਤੇ ਆ ਚੁੱਕਿਆ ਹੋਵੇ ਇਟਸ ਅ ਲੋਕਲ ਕਾਲ ਇਟ ਇਜ਼ 0845-136-8040 0845-136-8040 ਔਰ ਬ੍ਰੇਕ ਤੋਂ ਬਾਅਦ ਫਿਰ ਮਿਲਦੇ ਹਾਂ Choosing the right ingredients is the most important part in achieving a perfect recipe. By knowing what to leave in and what to take away, you create a balance that tastes just right. So to make their light mayonnaise, Hellmann's kept the free-range eggs, vinegar and oil naturally containing omega-3, but took out half the calories, creating another great-tasting mayonnaise that's just lighter. Hellmann's Light. It's time for real taste. Because stains can happen fast, you need a cleaner that can keep up. New multi-purpose Sif Active Fizz fizzes on contact with stains, lifting them away fast. Sif Active Fizz fizzes stains away fast. Sound good? Because I was avoiding different foods because of sensitivity, I wasn't enjoying foods that I like. Bit into this chocolate and then it occurred. I obviously went to the dentist. It was just a twinge, and I just thought that's natural because you don't have anything to compare against. I tried Sensodyne. I've been using Sensodyne for about 7 months now. I can eat anything without having to worry about my sensitive teeth. I've just been using it as a daily toothpaste, and I'm so used to it now, it's just like I wouldn't buy anything else. Simple as that, really. It's not rocket science. Gary Rhodes is on a mission to find out which tastes better, Flora Buttery or a leading spreadable from a butter brand. Which one is your favourite? That one. Why is that? Seems a bit more creamy. Shall I reveal? His findings confirmed ours. More people prefer the taste of Flora Buttery. And since it's made with seed oils, it has less saturated fat, so it's better for your heart. I cook for people with the most discerning tastes. It's high pressure. In my kitchens, the heart of a great dish is a great tasting stock. New Knoll stock pot tastes like stock made from scratch. It's jellified like good stocks. And has just the right ingredients, simmered to perfection. The food critics are still pretty tough, though. The New Knoll stock pot, the best thing to happen to cooking since me. ਦੋਸਤੋ ਵੈਲਕਮ ਬੈਕ ਪੰਜਾਬੀ ਗੱਲਬਾਤ ਪ੍ਰੋਗਰਾਮ ਹੈ ਜਿਹੜਾ ਅਸੀਂ ਸਨਰਾਈਜ਼ ਟੈਲੀਵਿਜ਼ਨ ਤੋਂ ਪੇਸ਼ ਕਰ ਰਹੇ ਹਾਂ ਔਰ ਇਹ ਪ੍ਰੋਗਰਾਮ ਹਰ ਹਫ਼ਤੇ 6 ਤੋਂ 8 ਵਜੇ ਤੀਕ ਹੁੰਦਾ ਔਰ ਚੈਨਲ 830 ਉੱਤੇ ਤੁਸੀਂ ਸਾਨੂੰ ਦੇਖ ਰਹੇ ਹੋ ਔਰ ਦੋਸਤੋ ਇਸ ਪ੍ਰੋਗਰਾਮ ਦੇ ਵਿੱਚ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ ਇਹਦੇ ਵਿੱਚ ਆਪਾਂ ਕਿਉਂਕਿ ਹਰ ਹਫ਼ਤੇ ਹੀ ਇੱਕ ਨਵਾਂ ਟੌਪਿਕ ਅਸੀਂ ਲੈ ਕੇ ਆਉਂਦੇ ਨਵੇਂ ਮਹਿਮਾਨ ਹੁੰਦੇ ਨੇ ਸਾਡੇ ਨਾਲ ਔਰ ਅੱਜ ਦਾ ਜਿਹੜਾ ਟੌਪਿਕ ਹੈਗਾ ਕਿ ਜਿਹੜੇ ਸਾਡੇ ਲੋਕ ਅਫਰੀਕਨ ਦੇਸ਼ਾਂ ਵਿੱਚ ਰਹਿੰਦੇ ਸੀ ਉਹਨਾਂ ਨੂੰ ਇਹਨਾਂ ਮੁਲਕਾਂ ਵਿੱਚ ਆਉਣਾ ਪਿਆ ਕੁਛ ਇੰਡੀਆ ਵੀ ਵਾਪਸ ਚਲੇ ਗਏ ਮਤਲਬ ਉੱਥੇ ਹਾਲਾਤ ਇੰਨੇ ਨਾਸਾਜ਼ਗਾਰ ਹੋ ਗਏ ਕਿ ਉਹਨਾਂ ਨੂੰ ਉੱਥੋਂ ਨਿਕਲਣਾ ਪਿਆ ਔਰ ਮੇਰਾ ਸਵਾਲ ਇਹ ਹੈਗਾ ਕਿ ਕਿਆ ਇਸ ਕੰਟਰੀ ਵਿੱਚ ਵੀ ਅਜਿਹੀ ਸਥਿਤੀ ਆ ਸਕਦੀ ਜਾਂ ਨਹੀਂ ਜੱਜ ਮੋਤਾ ਸਿੰਘ ਜੀ ਮੇਰੇ ਮਹਿਮਾਨ ਨੇ ਜੱਜ ਸਾਹਿਬ ਤੁਸੀਂ ਕਿਹਾ ਹੈਗਾ ਕਿ ਇਸ ਮੁਲਕ ਦੇ ਵਿੱਚ ਇਹ ਸਥਿਤੀ ਨਹੀਂ ਆ ਸਕਦੀ ਔਰ ਇਹਦੇ ਵਾਸਤੇ ਅਸੀਂ ਕਹਿੰਦੇ ਹਾਂ ਕਿ ਸਾਡੇ ਕਾਲਰ ਆ ਕੇ ਦੱਸਣ ਕਿ ਆ ਸਕਦੀ ਜਾਂ ਨਹੀਂ ਆ ਸਕਦੀ ਤੁਸੀਂ ਆਪਣਾ ਪੁਆਇੰਟ ਆਫ ਵਿਊ ਦੇ ਦਿੱਤਾ ਔਰ ਮੈਂ ਤੁਹਾਡੇ ਕੋਲੋਂ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਜਿਸ ਪੋਜੀਸ਼ਨ 'ਤੇ ਮਤਲਬ ਪਹੁੰਚੇ ਹੋ ਇਸ ਦੇਸ਼ ਦੇ ਵਿੱਚ ਔਰ ਤੁਸੀਂ ਜੋ ਆ ਕੁਈਨਜ਼ ਕੌਂਸਲ ਔਰ ਜੱਜ ਹੋ ਔਰ ਰਿਟਾਇਰ ਹੋ ਚੁੱਕੇ ਹੋ ਵੈਸੇ ਹੁਣ ਤੁਸੀਂ ਤੁਹਾਡੀ ਇਸ ਵੇਲੇ ਪ੍ਰੈਜੈਂਟ ਤੁਹਾਡੀ ਕੀ ਐਕਟੀਵਿਟੀਜ਼ ਹੈਗੀਆਂ ਨੇ ਪਹਿਲਾਂ ਇੱਥੋਂ ਸ਼ੁਰੂ ਕਰਦੇ ਹਾਂ ਆਪਾਂ ਹਾਂ ਐਕਟੀਵਿਟੀਜ਼ ਬਹੁਤ ਹੈਗੀਆਂ ਹੁਣ ਮੈਂ ਰੀਸੈਂਟਲੀ ਅਪੁਆਇੰਟ ਹੋਇਆ ਸੀ ਐਸ ਚੇਅਰਮੈਨ ਆਫ ਦੀ ਡਿਸਿਪਲਿਨਰੀ ਟ੍ਰਾਈਬਿਊਨਲ ਫਾਰਮਾਸਿਊਟੀਕਲ ਸੋਸਾਇਟੀ ਦੇ ਅੰਡਰ ਉਹ ਜਿਹੜੇ ਕੰਪਲੇਂਟਸ ਹੁੰਦੀਆਂ ਉਹਨਾਂ ਨੂੰ ਕੰਸਿਡਰ ਕਰਨਾ ਲੇਕਿਨ ਹੋਰ ਉਸ ਅਪਾਰਟ ਫਰੋਮ ਦੈਟ ਭਾਵੇਂ ਰਿਟਾਇਰ ਹੋ ਚੁੱਕੇ ਹਾਂ ਲੇਕਿਨ ਫਿਰ ਵੀ ਹੋਰ ਵੀ ਦੂਸਰੀ ਅਪੁਆਇੰਟਮੈਂਟ ਬੜੀਆਂ ਹੈਗੀਆਂ ਐਡਵਾਈਜ਼ਰੀ ਵਾਂਗ ਕੰਮ ਬਹੁਤ ਹੈਗਾ
ਬਹੁਤ ਆਪਣੇ ਲੋਕਾਂ ਨੂੰ ਔਰ ਤੁਹਾਨੂੰ ਸਪੀਚਸ ਲਈ ਵੀ ਬੜੇ ਲੋਕ ਸਾਡੇ ਮੈਂ ਵੀ ਦੇਖਿਆ ਹਾਂ ਤਕਰੀਬਨ ਜੇ ਮੈਂ ਚਾਹਾਂ ਐਂਡ ਯੂ ਆਰ ਅ ਬ੍ਰਿਲੀਅੰਟ ਸਪੀਕਰ ਹਫਤੇ 'ਚ 3-4 ਦਿਨ ਤੇ ਮੈਂ ਬਾਹਰ ਰਹਾਂ ਸਪੀਚਸ ਕਰਦੇ ਹਾਂ ਇਸ ਤਰ੍ਹਾਂ ਲੇਕਿਨ ਲੇਕਿਨ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਮੈਂ ਇਸ ਮੁਲਕ 'ਚ ਪਹਿਲਾਂ ਆਇਆ ਸੀ ਪੜ੍ਹ ਕੇ ਉੱਥੋਂ ਚਲੇ ਗਏ ਸੀ ਨਾ ਇੱਥੋਂ 54 'ਚ ਪੜ੍ਹਨ ਆਏ ਸੀ 50s ਪੜ੍ਹ ਕੇ ਵਾਪਸ ਅਸੀਂ ਕੀਨੀਆ ਚਲੇ ਗਏ ਸੀ ਫਿਰ ਉਹਦੇ ਬਾਅਦ ਕੀਨੀਆ 'ਚ ਹਾਲਾਤ ਦੇਖ ਕੇ ਜਦੋਂ ਅਸੀਂ ਛੱਡੀਏ ਕੀਨੀਆ ਐਟ ਦੀ ਐਂਡ ਆਫ 63-64 ਅਤੇ ਫਿਰ ਇੱਥੇ ਮੈਂ ਆਇਆ ਉਦੋਂ ਇੰਟੈਂਸ਼ਨ ਸੀ ਪ੍ਰੈਕਟਿਸ ਕਰਨ ਦੀ ਲੋ ਲੇਕਿਨ ਉਸ ਵੇਲੇ ਤਾਂ ਹਾਲਾਤ ਬਹੁਤ ਮੁਸ਼ਕਿਲ ਸਨ ਬਹੁਤ ਡਿਫੀਕਲਟ ਪਹਿਲੀ ਤਾਂ ਗੱਲ ਕੋਈ ਵੀ ਯਾਨੀ ਕਿ ਨੋਨ ਵਾਈਟ ਮੈਨ ਮੈਂਬਰ ਆਫ ਦਾ ਬਾਰ ਹੈ ਨਹੀਂ ਸੀ ਸਵਾਏ ਇੱਕ ਬੰਗਲਾਦੇਸ਼ੀ ਮੇਰਾ ਦੋਸਤ ਹੈ ਕਿ ਉਹ ਸੀ ਔਰ ਉਹ ਵੀ ਪ੍ਰੈਕਟਿਸ ਕਰਨੀ ਬੜੀ ਮੁਸ਼ਕਿਲ ਸੀ ਉਹਦੇ ਵਾਸਤੇ ਮੈਂ ਫਿਰ ਜਦੋਂ ਬਾਅਦ ਜਿਹਨੇ ਇੱਕ ਬਾਹਰ ਨੂੰ ਇੱਥੇ ਜੁਆਇਨ ਕੀਤਾ ਉਦੋਂ ਲੇਕਿਨ ਬੜਾ ਮੁਸ਼ਕਿਲ ਸੀ ਉਸ ਵੇਲੇ ਲੇਕਿਨ ਮੈਂ ਉਹ ਇਟ ਥਿੰਗਸ ਵਰ ਰੀਅਲੀ ਟਫ ਇਨ ਦੋਜ਼ ਡੇਜ਼ ਵੈਰੀ ਵੈਰੀ ਟਫ ਹੁਣ ਤਾਂ ਕੰਪੈਰੇਟਿਵ ਈਜ਼ੀ ਆ ਕਿਉਂਕਿ ਤਾਂ ਕਾਫੀ ਬਹੁਤ ਆਪਣੇ ਲੋਕ ਆ ਕੇ ਲੋਅ ਦੇ ਵਿੱਚ ਆ ਰਹੇ ਨੇ ਮੈਡੀਸਨ 'ਚ ਕਈ ਜਾ ਰਹੇ ਨੇ ਲੇਕਿਨ ਵੈਰੀ ਟਫ ਲੇਕਿਨ ਮੇਰਾ ਇਹ ਐਡਵਾਂਟੇਜ ਇੱਕ ਇਹ ਰਿਹਾ ਸੀ ਕਿ ਮੈਨੂੰ ਪਤਾ ਸੀ ਕਿ ਮੈਨੂੰ ਹਾਰਡ ਵਰਕ ਕਰਨਾ ਪੈਂਦਾ ਮੈਂ ਮੇਰੇ ਜਿੰਨੇ ਅਪੋਨੈਂਟਸ ਕੋਰਟ ਦੇ ਵਿੱਚ ਹੁੰਦੇ ਸੀ ਅੰਗਰੇਜ਼ ਹੁੰਦੇ ਸੀ ਅਤੇ ਜੇ ਉਹ ਬਰੀਫ ਕਰਕੇ ਤਿਆਰ ਕਰਦੇ ਸੀ ਮੈਨੂੰ 2-3 ਘੰਟੇ ਜਾਂ ਮੈਨੂੰ ਸਾਰਾ ਲਾ ਕੇ ਪੜ੍ਹ ਕੇ ਤਿਆਰ ਕਰਕੇ ਲੋਅ ਕਰਕੇ ਅਤੇ ਦੇਖ ਕੇ ਫਿਰ ਕੋਰਟ ਜਾਣਾ ਕਿ ਮੈਂ ਪੂਰਾ ਤਿਆਰ ਹੋ ਕੇ ਜਾਂ ਕਿਹੜਾ ਪੁਆਇੰਟ ਆ ਸਕਦਾ ਔਰ ਮੈਂ ਇਸ ਗੱਲ ਦੀ ਕੋਈ ਵਲੇ ਇਸ ਮੁਲਕ ਦੇ ਜੱਜਿਸ ਵੀ ਜਿਹੜੇ ਸੀ ਲੇਕਿਨ ਇਸ ਕੋਈ ਸ਼ੱਕ ਨਹੀਂ ਕਹਿਣ ਦੀ ਕਿ ਦੇ ਵਰ ਲਵਲੀ ਪੀਪਲ ਜਦੋਂ ਮੈਂ ਕੋਰਟ ਗਿਆ ਉਹਨਾਂ ਨੇ ਮੈਂ ਸਟੋਪ ਕੀਤਾ ਉਹਨਾਂ ਨੇ ਇਹ ਕਹਿਣਾ ਕੋਰਟ ਕਹਿੰਦਾ ਮਿਸਟਰ ਮੋਟਰ ਸਿੰਘ ਇਟ ਇਜ਼ ਸੋ ਨਾਈਸ ਟੂ ਹੈਵ ਯੂ ਇਨ ਆਰ ਕੋਰਟ ਯੂ ਡੂ ਯੋਰ ਕੇਸਿਸ ਸੋ ਵੈਲ ਐਂਡ ਉਹ ਮੇਰੇ ਮੁਨਸ਼ੀ ਨੂੰ ਕਹਿੰਦੇ ਨਾ ਜਿੱਦਾਂ ਕਲਾਕ ਨੂੰ ਫੋਨ ਕਰਨਾ ਕਿ ਉਹ ਮੇਰੇ ਕੋਲ ਹੈਗਾ ਸੀ ਕੋਰਟ 'ਚ ਉਹਨੇ ਆਪਣਾ ਕੇਸ ਬੜੀ ਅੱਛੀ ਤਰ੍ਹਾਂ ਕੀਤਾ ਇੱਦਾਂ ਸੋਰੀ ਓਕੇ ਕਾਲ ਇੱਕ ਲੈ ਲੈਂਦੇ ਹੈਲੋ ਜੀ ਹੈਲੋ ਹਾਂਜੀ Can I speak to, of course I want to speak to both of you. Yeah. Mera naam Narendra of Reading hai. Achha ji, Narendra ji, welcome to the program. Thank you very much, Jij. Kyunki... Judge sahab baithe ne saade kol. Haan, bilkul. Kyunki ayyo judge sahab ne Nairobi ke ek case fight kar rahe san, bhi Supreme Court ich, aur oh mera case aga si. Achha ji. So, Mr. Mota Singh will remember Mr. Nath of Nursing and Nath, Civil and Building Engineers of Nairobi. ਮੈਨੂੰ ਕੋਲ ਪੁੱਛਣਾ ਚਾਹਨਾ ਉਹਨਾਂ ਨੂੰ ਉਹ ਨਾ ਯਾਦ ਹੈ ਕਿ ਭੁੱਲ ਗਏ ਨਾ ਤੇ ਯਾਦ ਹੈ ਕਿ ਕੇਸ ਦਾ ਹੁਣ ਭੁੱਲ ਗਿਆ ਕਿ ਇਹਨੇ ਕੇਸ ਕੀਤੇ ਨੇ ਹਾਂ ਬਟ ਆਈ ਹੋਪ ਯੂ ਵਰ ਸਕਸੈਸਫੁਲ ਐਸ ਅ ਰਿਜ਼ਲਟ ਆਫ ਮਾਈ ਐਫਰਟਸ ਦੈਨ ਯੂ ਆਰ ਦੇਅਰ ਵਿਦ ਯੂਰ ਪਾਰਟਨਰ ਮਿਸਟਰ ਸੰਧੂ ਹਾਂਜੀ ਹਾਂਜੀ ਬਿਲਕੁਲ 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 ਹਾਂਜੀ ਨਿੰਦਰ ਜੀ ਜਿਹੜਾ ਅਸੀਂ ਅੱਜ ਗੱਲਾਂ ਕਰ ਰਹੇ ਹਾਂ ਕਿ ਕੀਨੀਆ ਬਾਰੇ ਜ਼ਾਹਰਾ ਤੌਰ ਤੇ ਤੁਸੀਂ ਕੀਨੀਆ ਤੋਂ ਜਿਸ ਤਰ੍ਹਾਂ ਮਿਸਟਰ ਮੋਤਾ ਸਿੰਘ ਦਾ ਐਕਸਪੀਰੀਅੰਸ ਹੋਇਆ ਨਾ ਕੀਨੀਆ ਵਿੱਚ ਜੀ ਉਸ ਤਰ੍ਹਾਂ ਹੀ ਮੇਰੇ ਵੀ ਜੰਮਪਲ ਨੈਰੋਬੀ ਦੀ ਹੈ ਐਜੂਕੇਸ਼ਨ ਨੈਰੋਬੀ ਦੀ ਹੈ ਤੇ ਮੇਰਾ ਹਰ ਵਕਤ ਕਨੈਕਸ਼ਨ ਰਿਹਾ ਉੱਥੇ ਪਹਿਲਾਂ ਅਫਰੀਕਨਾਂ ਵਿੱਚ ਵੀ ਔਰ ਯੂਰੋਪੀਅਨਾਂ ਦੇ ਨਾਲ ਜਦੋਂ ਮੈਂ ਰੇਲਵੇ 'ਚ ਕੰਮ ਕੀਤਾ 7 ਈਅਰਸ ਤੇ ਸਾਰਾ ਤਕਰੀਬਨ ਕਿਤਨਾ ਸਟਾਫ 50% ਅਫਰੀਕਨ ਹੁੰਦਾ ਸੀ ਤੇ ਉਹਨਾਂ ਦੇ ਨਾਲ ਮਿਲ ਜੁਲ ਕੇ ਕੰਮ ਕਰੀਦਾ ਸੀ ਤੇ ਯੂਰੋਪੀਅਨ ਸਾਡੇ ਬੌਸਿਸ ਹੁੰਦੇ ਸਨ ਐਂਡ ਆਫ ਕੋਰਸ ਦੀ ਗਵਰਨਮੈਂਟ ਵਾਸ ਬ੍ਰਿਟਿਸ਼ ਗਵਰਨਮੈਂਟ ਦੇਅਰ ਓਕੇ ਪਰ ਉਸ ਵੇਲੇ ਜਿਸ ਦੇ ਵਰਕ ਪਲੇਸ ਦੇ ਉੱਤੇ ਕਿਸ ਤਰ੍ਹਾਂ ਟ੍ਰੀਟ ਕਰਦੇ ਸੀ ਇੰਡੀਅਨਾਂ ਨੂੰ ਜੀ ਮੇਰਾ ਤਾਂ ਐਕਸਪੀਰੀਅੰਸ ਬਹੁਤ ਅੱਛਾ ਰਿਹਾ ਵਾਲਿਸਟ ਇਨ ਕੀਨੀਆ ਚਾਹੇ ਬਚਪਨ ਤੋਂ ਲੈ ਲਓ ਤੇ ਚਾਹੇ ਅਡਲਟਹੁੱਡ ਮੇਰੀ ਇੱਥੇ ਟ੍ਰਾਂਸਫਰ ਹੋਈ ਸੀ ਬ੍ਰਿਟਿਸ਼ ਕੰਪਨੀ ਜਿੱਥੇ ਮੈਂ ਕੰਮ ਕਰ ਰਿਹਾ ਸਾਂ ਉਹਨਾਂ ਨੇ ਮੈਨੂੰ ਰੈਡਿੰਗ ਟ੍ਰਾਂਸਫਰ ਦਿੱਤੀ ਦੇ ਵਰ ਸੋ ਪਲੀਜ਼ ਵਿਦ ਮਾਈ ਵਰਕ ਪਰਫਾਰਮੈਂਸ ਓਕੇ ਸੋ ਬੇਸਿਕਲੀ ਜੇ ਜਿਹੜੀ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਉੱਥੇ ਜਿਹੜੇ ਆਪਣੇ ਲੋਕ ਸੀ ਉਹ ਐਲੀਨੇਟ ਰਹਿੰਦੇ ਸੀ ਮਤਲਬ ਜਿਹੜੇ ਲੋਕਲ ਵਸੋਂ ਦੇ ਜਿਹੜੇ ਲੋਕ ਹੈਗੇ ਸੀ ਬਲੈਕ ਲੋਕ ਜਿਹੜੇ ਸੀਗੇ ਉਹਨਾਂ ਦੇ ਨਾਲ ਬਹੁਤਾ ਉਹਨਾਂ ਦਾ ਸਮਾਜਿਕ ਸਾਂਝ ਨਹੀਂ ਸੀ ਤੁਹਾਨੂੰ ਵੀ ਇਸ ਤਰ੍ਹਾਂ ਲੱਗਿਆ ਪਤਾ ਕੀ ਮਿਸਟਰ ਸਾਥੀ ਜੀ ਕਿ ਜਿਹੜੇ ਅਫਰੀਕਨ ਸਨ 90% ਦੇ ਰਿਸਪੈਕਟਡ ਦੀ ਏਸ਼ੀਅਨ ਪਾਪੂਲੇਸ਼ਨ ਰਾਈਟ ਐਂਡ ਦੇ ਰਿਗਾਰਡਡ ਦੀ ਏਸ਼ੀਅਨ ਪਾਪੂਲੇਸ਼ਨ ਟੂ ਬੀ ਦੇਅਰ ਪ੍ਰੋਵਾਈਡਰਸ ਪ੍ਰੋਵਾਈਡਰਸ ਯੈਸ ਦੈਟ ਇਜ਼ ਦਾ ਐਮਪਲੋਇਮੈਂਟ ਇਜ਼ ਦੈਟ ਦਾ ਰਾਈਟ ਵਰਡ ਜੱਜ ਸਰ ਵੈਲ ਨੌਕਰੀ ਤਾਂ ਕਰਜ ਕਰਦੇ ਸੀ ਜ਼ਿਆਦਾ ਕਾਫੀ ਪ੍ਰੋਵਾਈਡਰ ਦਾ ਮਤਲਬ ਹੈ ਕਿ ਦੇ ਆਰ ਗਿਵਿੰਗ ਐਮਪਲੋਇਮੈਂਟ ਐਮਪਲੋਇਮੈਂਟ ਜੀ
We provided them with food, with accommodation, and with the pay at the end of each month. Right. UK labor was cheap. And then they understood that their status education-wise was such that those who didn't have the education at all, they had to work at to the immigrant population. Okay. Which I think Mr. Bosa will agree. Okay. I think we gave very little cause for complaint. Yes, okay. Of course, there was very little cause for complaint. Regarded us as very good people, and I even remember that when the Asians started to leave Kenya, some Africans who were educated, they even wrote in the press, "Oh, please, Asians, don't leave Kenya. Okay. Go on living." But Kenya to jada Uganda de apne log sege unna nu different kism da experience. Unna da different kism da experience. The idea means he had a very different mentality. Okay. You know, the what you call, I mean, the politicians in Kenya, they had a different mentality. The mentality was of grab whatever you can from the foreign population in Kenya, and that is what frightened us. Okay. And those who could leave the country. Okay, Narendra, we are getting other calls. Yes. Tell me something. Do you think as country the which a situation paida ho sakti hai? I don't think. You don't think so? With the local European population is such that this can never happen. Okay, thank you very much. Thank you, bye. Thank you for your call. Thank you. ਇਹ ਵੀ ਤੁਹਾਡੇ ਨਾਲ ਹੀ ਸਹਿਮਤ ਹੋ ਰਹੇ ਨੇ ਇਸ ਵੈਸੇ ਇੱਕ ਚੀਜ਼ ਇੱਕ ਕ੍ਰੈਡਿਟ ਦਾ ਜਾਂਦਾ ਹੈ ਬਾਈ ਲਾਰਜ ਯੂ ਵਿਲ ਫਾਈਂਡ ਦੈਟ ਦੈਟ ਇਜ਼ ਦ ਵਿਊ ਆਈ ਥਿੰਕ ਜਿਹੜੇ ਯੂਰਪੀਅਨ ਲੋਕਾਂ ਬਾਰੇ ਇਹਨਾਂ ਨੇ ਗੱਲ ਕੀਤੀ ਹੈ ਬੜੀ ਵਧੀਆ ਕੀਤੀ ਹੈ ਔਰ ਤੁਸੀਂ ਵੀ ਇਹੀ ਗੱਲ ਕਰ ਰਹੇ ਸੀ ਜਦੋਂ ਤੁਸੀਂ ਆਪਣੀ ਜਦੋਂ ਤੁਸੀਂ ਇੱਥੇ ਆਏ ਸੀ ਮਤਲਬ ਪ੍ਰੈਕਟਿਸ ਤੁਸੀਂ ਕਰਨੀ ਸ਼ੁਰੂ ਕੀਤੀ ਫਿਰ ਜੱਜ ਬਣੇ ਕਿ ਤੁਸੀਂ ਬਣੇ ਤੁਹਾਨੂੰ ਕਿੰਨਾ ਆਦਰ ਮਾਣ ਦਿੱਤਾ ਇਹਨਾਂ ਲੋਕਾਂ ਦੀ ਜਿਹੜੀ ਸ਼ਾਇਸਤਗੀ ਆ ਮਤਲਬ ਗੱਲ ਕਰਨ ਦਾ ਢੰਗ ਤੁਹਾਨੂੰ ਰਿਸੀਵ ਕਰਨ ਦਾ ਢੰਗ ਚਾਹੇ ਮਨ ਵਿੱਚ ਕੁਝ ਵੀ ਹੋਵੇ They certainly recognize merit. Yes. They recognize and they gave effect to it. Yeah. Barrister those angrez hunde si jadon assi practice karda hunde si oh mission man kehnde si jadon assi ikkathe cases ch hunde si ke multas is mulk de vich sada eh sara view hega eh nahi ke tu kadi judge banega kadon banega that will depend on you kadon tu kahega ke I'm ready now to accept. Hello ji. Haan ji. Hello. Hello haan ji kaun ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਜੀ ਸਾਥੀ ਜੀ ਮੈਂ ਬਾਨੋ ਬੋਲ ਰਹੀ ਹਾਂ ਹੈਲੋ ਬਾਨੋ ਅਸਲਾਮ ਅਲੈਕਮ ਵਾਲੇਕਮ ਅਸਲਾਮ ਤੁਹਾਡੇ ਮਹਿਮਾਨ ਨੂੰ ਵੀ ਜੀ ਆਏ ਨੂੰ ਕਹਿੰਦੇ ਆ ਵਾਲੇਕਮ ਅਸਲਾਮ ਬਾਨੋ ਜੀ ਲਵਲੀ ਟੂ ਟਾਕ ਟੂ ਯੂ ਮੇਰੀ ਵੀ ਪੈਦਾਇਸ਼ ਅਫਰੀਕਾ ਚ ਹੋਈ ਸੀ ਲੇਕਿਨ ਅਸੀਂ ਜੋ ਸਟੋਰੀਆਂ ਆਪਣੇ ਵਾਲਿਦ ਸਾਹਿਬ ਕੋਲੋਂ ਸੁਣੀਆਂ ਨੇ ਉਹ ਵੀ ਰੇਲਵੇ ਚ ਕੰਮ ਕਰਦੇ ਸੀ ਹਾਂਜੀ ਐਂਡ ਹੀ ਵਾਸ ਅ ਹੈਡ ਟਾਈਮ ਕੀਪਰ ਇਨ ਦ ਰੇਲਵੇ ਅੱਛਾ ਨੈਰੋਬੀ ਦੇ ਵਿੱਚ ਕੋਰੀਆਂ ਦੇ ਨਾਲ ਕੰਮ ਕਰਕੇ ਇਹ ਪੁੱਛਦੇ ਨੇ ਕਿ ਨੈਰੋਬੀ ਵਿੱਚ ਸੀਗੇ ਨੈਰੋਬੀ ਦੇ ਵਿੱਚ ਅੱਛਾ ਹਾਂ ਮਾਈ ਡੈਡ ਵਾਸ ਅ ਹੈਡ ਟਾਈਮ ਕੀਪਰ ਹਾਂ ਉਹਨਾਂ ਨੂੰ ਬਹੁਤ ਦੁਨੀਆ ਜਾਣਦੀ ਹੈ ਤੇ ਉਹ ਕਹਿੰਦੇ ਸੀਗੇ ਕਿ ਜਿਹੜੇ ਗੋਰੇ ਬੌਸ ਸੀਗੇ ਨਾ ਹਾਂਜੀ ਤੇ ਕੰਮ ਨੂੰ ਇਤਨਾ ਐਪਰੀਸ਼ੀਏਟ ਕੀਤਾ ਹੋਇਆ ਸੀਗਾ ਕਿ ਉਹਨਾਂ ਦੀ ਬੈਠੇ ਬੈਠੇ ਤਨਖਾਹ ਵਧਾ ਦਿੱਤੀ ਕਿ ਉਹ ਗੋਰਿਆਂ ਤੁਸੀਂ ਕੰਮ ਆਪਣਾ ਸਹੀ ਕਰ ਰਹੇ ਹੋਵੋਗੇ ਨਾ ਤੇ ਗੋਰੇ ਵਿਲ ਐਪਰੀਸ਼ੀਏਟ ਸੋ ਮਚ ਓਕੇ ਬਟ ਵਾਟ ਡੂ ਯੂ ਥਿੰਕ ਆਫ ਜਿਹੜੇ ਲੋਕਲ ਵਸੋਂ ਦੇ ਲੋਕ ਸੀ ਕਾਲੇ ਜਿਹੜੇ ਲੋਕ ਸੀ ਉਹਨਾਂ ਦੇ ਨਾਲ ਆਪਣੇ ਲੋਕਾਂ ਦਾ ਜਿਹੜਾ ਵਤੀਰਾ ਕਿਹੋ ਜਿਹਾ ਸੀ ਜਿੱਥੇ ਤੱਕ ਮੈਂ ਦੇਖਿਆ ਜਿੱਥੇ ਤੱਕ ਅਸੀਂ ਰਹੇ ਆ ਉਹਨਾਂ ਨੂੰ ਮਤਲਬ ਕਿ ਵੀ ਵਰ ਪ੍ਰੋਵਾਈਡਿੰਗ them jobs ਸਾਡੇ ਘਰ ਆ ਕੇ ਕੰਮ ਕਰਦੇ ਸੀ ਭਾਂਡੇ ਧੋਂਦੇ ਸੀ ਕੱਪੜੇ ਧੋਂਦੇ ਸੀ ਹਾਂ ਤੇ ਉਹਨਾਂ ਨੂੰ ਤਨਖਾਹ ਮਿਲਦੀ ਸੀ ਯੈਸ ਜਿਸ ਤਰ੍ਹਾਂ ਤੁਹਾਡੇ ਪਹਿਲੇ ਕਾਲਰ ਨੇ ਉਹਨਾਂ ਨੇ ਕਿਹਾ ਕਿ ਵੀ ਵਰ ਪ੍ਰੋਵਾਈਡਿੰਗ them jobs ਯਾ ਪ੍ਰੋਵਾਈਡਿੰਗ ਜੌਬ ਇੱਕ ਹੋਰ ਚੀਜ਼ ਹੁੰਦੀ ਹੈ ਉਹਨਾਂ ਨੂੰ ਠੀਕ ਤਰ੍ਹਾਂ ਦੇ ਨਾਲ ਟ੍ਰੀਟ ਕਰਨਾ ਦੂਸਰੀ ਗੱਲ ਹੁੰਦੀ ਹੈ ਕਿਉਂ ਜੱਜ ਸਾਹਿਬ ਟ੍ਰੀਟ ਕਦੇ ਨਹੀਂ ਕਿਸੇ ਉਹਨਾਂ ਨਾਲ ਖਰਾਬ ਕੀਤਾ What do you think, Judge sir? ਆਮ ਮੇਰਾ ਖਿਆਲ ਸੀ ਕਿ ਆਮ ਜਿਹੜੀ ਕੰਪਲੇਂਟ ਹੈਗੀ ਸੀ ਨਾ ਓਰਡਨਰੀ ਅਫਰੀਕਨਸ ਦੀ ਜੇ ਖਾਸ ਕਰਕੇ ਜਿਹੜੇ ਲੀਡਰਸ ਹੈਗੇ ਸੀ ਆਈ ਸਪੋਜ਼ ਦੈਟ ਦੇ ਵਾਂਟਡ ਟੂ ਗੈਟ ਦੇਅਰ ਵੋਟਸ ਐਂਡ ਦੈਟ ਸੋਰਟ ਆਫ ਥਿੰਗ ਕਿ ਉਹ ਕਹਿੰਦੇ ਸੀ ਕਿ ਜੇ ਅਫਰੀਕਨਸ ਨੂੰ ਓਰਡਨਰੀ ਅਫਰੀਕਨਸ ਐਕਸਪਲੋਇਟ ਕੀਤਾ ਤਾਂ ਜ਼ਿਆਦਾ ਏਸ਼ੀਅਨਸ ਨੇ ਐਕਸਪਲੋਇਟ ਕੀਤਾ ਰਾਦਰ ਦੈਨ ਦੀ ਅੰਗਰੇਜ਼ ਕਿਉਂਕਿ ਉਹ ਤਾਂ ਪਾਵਰ 'ਚ ਹੈਗੇ ਸੀ ਉਹਨਾਂ ਨੇ ਕੰਟਰੀ ਰਨ ਕਰਨੀ ਸੀ ਦੈਟ ਵਾਸ ਦ ਵੇ ਆਈ ਅੰਡਰਸਟੂਡ ਥਿੰਗਸ ਟੂ ਬੀ
ਤੁਹਾਡਾ ਕੀ ਖਿਆਲ ਹੈ? ਨਹੀਂ ਨਹੀਂ, ਮੈਂ ਜਿੱਥੇ ਤੱਕ ਮੈਨੂੰ ਹੋਸ਼ ਹੈ, ਮੈਂ ਕਿਉਂਕਿ ਆਈ ਵਾਸ ਵੈਰੀ ਯੰਗ ਐਟ ਦੈਟ ਟਾਈਮ। ਹਾਂਜੀ, ਤੇ ਅਸੀਂ ਤਾਂ ਉਹਨਾਂ ਨੂੰ ਬੜੀ ਅੱਛੀ ਤਰ੍ਹਾਂ ਟ੍ਰੀਟ ਕੀਤਾ, ਨਾਲ ਰੋਟੀ ਵੀ ਦਿੰਦੇ ਹੁੰਦੇ ਸੀ। ਵੈਲ ਆਫ ਕੋਰਸ ਵੀ ਔਨ ਐਨ ਇੰਡੀਵਿਜੂਅਲ ਬੇਸਿਸ ਵੀ ਆਲ ਡਿਡ। ਮੇਰਾ ਪਤਾ ਕਿ ਜਦੋਂ ਮੈਂ ਇੱਥੇ ਪੜ੍ਹਨ ਆਇਆ, ਸਾਡੇ ਜਿਹੜੇ ਦੋ ਨੌਕਰ ਸੀ ਉਹਨਾਂ ਨੂੰ ਮਾਮਾ ਦੇ ਟਾਈਮ 'ਤੇ ਫੜ ਕੇ ਲੈ ਗਏ ਸੀ। ਇੱਥੇ ਮੈਨੂੰ ਲੈਟਰ ਆਈ ਉਹਨਾਂ ਦੀ ਕਿ ਸਾਨੂੰ ਸਾਡਾ ਕੁਛ ਕਰੋ। ਮੈਂ ਇੱਥੋਂ ਡਿਸਟ੍ਰਿਕਟ ਕਮਿਸ਼ਨ ਨੂੰ ਲੈਟਰ ਲਾ ਕੇ ਉਹਨਾਂ ਨੂੰ ਰਿਲੀਜ਼ ਕਰਵਾਇਆ ਆਫਟਰ 3 ਈਅਰਸ, ਰਿਲੀਜ਼ ਕਰਵਾਇਆ ਉੱਥੇ ਪਰ ਇੱਦਾਂ ਕਰ। ਯਾਨੀ ਕਿ ਔਨ ਐਨ ਇੰਡੀਵਿਜੂਅਲ ਬੇਸਿਸ, ਯੈਸ ਇੰਡੀਵਿਜੂਅਲ ਬੇਸਿਸ ਤੇ ਠੀਕ ਟ੍ਰੀਟ ਕਰਦੇ, ਪਰ ਇਹਨੇ ਜੱਜ ਸਾਹਿਬ ਦਾ ਜਿਹੜਾ ਮਤਲਬ ਹੈ ਤੁਸੀਂ ਸਮਝ ਗਏ ਨਾ ਬਾਨੋ ਜੀ? ਜੀ, ਮੇਰਾ ਨਹੀਂ ਖਿਆਲ ਹੈਗਾ ਕਿ ਮੈਜੋਰਿਟੀ ਲੋਕ ਜਿਹੜੇ ਸੀਗੇ ਨਾ ਉਹਨਾਂ ਨੂੰ ਅੱਛੀ ਤਰ੍ਹਾਂ ਟ੍ਰੀਟ ਕਰਦੇ ਸੀ। ਓਕੇ, ਚਲੋ ਇਹ ਆਪਣਾ ਆਪਣਾ ਵਿਚਾਰ ਹੁੰਦਾ ਹੋਇਆ ਹੋਏਗਾ, ਲੇਕਿਨ ਆਈ ਡੋਨਟ ਨੋ ਅਬਾਊਟ ਦੈਟ। ਓਕੇ, ਥੈਂਕ ਯੂ ਬਾਨੋ, ਮਚ ਅਬਲਾਈਜ਼ਡ, ਥੈਂਕ ਯੂ, ਬਾਏ ਬਾਏ, ਬਹੁਤ ਬਹੁਤ ਸ਼ੁਕਰੀਆ। ਦੈਟ ਵਾਸ ਬਾਨੋ ਦੋਸਤੋ। ਔਰ ਇੱਕ ਬ੍ਰੇਕ 'ਤੇ ਜਾਵਾਂਗੇ, ਬ੍ਰੇਕ ਤੋਂ ਬਾਅਦ ਆਪਾਂ ਫਿਰ ਮਿਲਦੇ ਹਾਂ, ਔਰ ਬੜੀ ਦਿਲਚਸਪ ਗੱਲਬਾਤ ਹੋ ਰਹੀ ਹੈ, ਔਰ ਤੁਹਾਡੀਆਂ ਬਹੁਤ ਸਾਰੀਆਂ ਫੋਨ ਕਾਲਸ ਆ ਰਹੀਆਂ ਨੇ, ਮੈਂ ਟਰਨ ਬਾਈ ਟਰਨ ਲੈ ਰਿਹਾ। ਥੈਂਕ ਯੂ ਵੈਰੀ ਮੱਚ। To show you how small things can be mightier than really big things. Persil's Small and Mighty is like this too. And because you get a mighty load of washing from only one small capful, each little bottle is also great value. Now available in a great value 42 wash pack. Every week, there are hundreds of new offers at Summerfield. Half price on our best ever beef lean steak mince is just one of them. For fresh offers every week, pop into Summerfield. Dosto, welcome back. Galbaat program, Punjabi Galbaat program, to see Sunrise Television te dekh rahe ho. Aur mere naal mere mehmaan ne aadarjog Judge Mota Singh ji QC. Judge saab, ਜਿਹੜੇ ਸਮਾਜਿਕ ਮਤਲਬ ਤੌਰ ਦੇ ਉੱਤੇ ਮੈਂ ਦੇਖਿਆ ਹੈਗਾ ਕਿ ਜਿਹੜੇ ਕੀਨੀਆ ਤੋਂ ਲੋਕ ਇਸ ਕੰਟਰੀ ਵਿੱਚ ਆ ਕੇ ਵਸੇ ਨੇ, ਉਹਨਾਂ ਵਿੱਚ ਆਪਸ ਵਿੱਚ ਬੜੀਆਂ ਭਾਈਚਾਰਕ ਸਾਂਝਾਂ। ਬਿਲਕੁਲ, ਉਹ ਜਿਸ ਤਰ੍ਹਾਂ ਕੀਨੀਆ ਦੇ ਵਿੱਚ ਸੀ ਉਸੇ ਤਰ੍ਹਾਂ ਹੀ, ਕੋਈ ਕਦੇ ਵਿਤਕਰਾ ਨਹੀਂ ਸੀ ਹੋਇਆ। ਹਿੰਦੂ ਹੋਏ, ਮੁਸਲਮਾਨ ਹੋਏ, ਸਿੱਖ ਹੋਏ, ਗੁਜਰਾਤੀ, ਬਿਲਕੁਲ ਇਕੱਠੇ ਰਹਿੰਦੇ ਰਹੇ ਸੀ ਜੀ। ਅਸੀਂ ਸਾਡਾ ਹਮੇਸ਼ਾ ਇਹ ਵਿਊ ਰਿਹਾ ਸੀ ਜੇ ਕੋਈ ਵੀ ਪ੍ਰੋਬਲਮ ਏਸ਼ੀਆ ਨੂੰ ਫੇਸ ਕਰਦਾ ਹੈ ਤਾਂ ਉਹ ਸਾਰਿਆਂ ਨੂੰ ਇਕੱਠਾ ਕਰਦੇ। ਉਹ ਨਹੀਂ ਦੇਖਦੇ ਕਿ ਇਹ ਪ੍ਰੋਬਲਮ ਕਰਦਾ ਵੀ ਇਹ ਸਿਰਫ ਹਿੰਦੂ ਨੂੰ ਕਰਦਾ ਜਾਂ ਮੁਸਲਮਾਨ ਨੂੰ ਕਰਦਾ। ਜਿਸ ਤਰ੍ਹਾਂ ਇੱਥੇ ਪ੍ਰੋਬਲਮ ਕਾਮਨ ਹੈਗਾ, ਇੱਥੇ ਸਾਡੇ ਹੈਗੇ ਆ, ਇਸ ਕਰਕੇ ਉਹ ਸਾਡੇ ਇਟ ਇਜ਼ ਐਨ ਐਗਜ਼ਾਮਪਲ ਟੂ ਆਈ ਥਿੰਕ ਟੂ ਆਲ ਦੀ ਅਦਰਸ। ਇਸ ਕਰਕੇ ਉਹ ਹੀ ਤੁਸੀਂ ਦੇਖੋ ਕਿ ਜੋ ਕੁਛ ਸਾਡੇ ਤਲਕਾਤ ਉੱਥੇ ਸੀ ਉਹ ਅਸੀਂ ਆਪਣੇ ਨਾਲ ਇੱਥੇ ਲੈ ਕੇ। ਔਰ ਨਾਲੇ ਇੱਕ ਹੋਰ ਵੀ ਗੱਲ ਹੈ, ਸਾਡੇ ਤਲਕਾਤ ਉੱਥੇ ਅੰਗਰੇਜ਼ ਭਾਵੇਂ ਅੰਗਰੇਜ਼ ਹਕੂਮਤ ਕਰਦੇ ਸੀ, ਲੇਕਿਨ ਉਹਨਾਂ ਦੇ ਨਾਲ ਹੀ ਸਾਡੇ ਤਲਕਾਤ ਬੜੇ ਅੱਛੇ ਸੀ ਕਿ ਉਹ ਰੀਅਲਾਈਜ਼ ਕਰਦੇ ਸੀ ਕਿ ਜਿਹੜੇ ਏਸ਼ੀਅਨ ਕਮਿਊਨਿਟੀ ਦੇ ਬੰਦੇ ਹੈਗੇ ਨੇ ਕੰਮ ਕਰਨ ਨੂੰ ਹੁਸ਼ਿਆਰ ਨੇ, ਇਮਾਨਦਾਰੀ ਨਾਲ ਕੰਮ ਕਰਦੇ ਨੇ, ਅਤੇ ਜੇ ਮਹੀਨੇ ਦੀ ਤਨਖਾਹ ਲੈਂਦੇ ਤਾਂ ਪੂਰਾ ਮਹੀਨੇ ਦਾ ਕੰਮ ਕਰਕੇ ਤਨਖਾਹ ਲੈਂਦੇ ਨੇ, ਐਵੇਂ ਨਹੀਂ ਕਰਦੇ। ਹਾਂਜੀ, ਗੱਲ ਕਰ ਲਈ ਵਿਕਰਮਜੀਤ ਜੀ। ਹੈਲੋ, ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਵਿਕਰਮ ਜੀ, ਵਿਕਰਮ ਬੋਲ ਰਹੀ ਹਾਂ, ਰਵਿੰਦਰ ਰਵੀ ਦੀ ਸਿਸਟਰ ਹਾਂ। ਅੱਛਾ ਅੱਛਾ ਅੱਛਾ, ਹਾਂਜੀ। ਇਹ ਜੀ ਰਵਿੰਦਰ ਰਵੀ ਪੰਜਾਬੀ ਦੇ ਸ਼ਾਇਰ ਕੀਨੀਆ ਰਹਿੰਦੇ ਹੁੰਦੇ ਸੀ, ਉਹਨਾਂ ਦੀ ਸਿਸਟਰ ਹੈ। ਹਾਂਜੀ ਹਾਂਜੀ, ਔਰ ਰਵਿੰਦਰ ਰਵੀ ਮੈਨੂੰ ਈਮੇਲ ਤੇ ਸਾਡੀ ਗੱਲਬਾਤ ਹੁੰਦੀ ਰਹਿੰਦੀ ਵਿਕਰਮ ਉਹਨਾਂ ਦੇ ਨਾਲ। ਹਾਂਜੀ, ਐਜ਼ ਅ ਮੈਟਰ ਫੈਕਟ ਕੱਲ ਹੀ ਆਈ ਉਹਨਾਂ ਦੀ ਈਮੇਲ ਮੈਨੂੰ, ਮੈਂ ਦੱਸਿਆ ਮੈਂ ਕਿਹਾ ਜੱਜ ਮੋਤਾ ਸਿੰਘ ਆ ਰਿਹਾ ਮੇਰੇ ਪ੍ਰੋਗਰਾਮ ਤੇ। ਹਾਂਜੀ, ਵਿਕਰਮ ਦੱਸੋ। ਹਾਂਜੀ, ਮੇਰਾ ਥੋੜਾ ਜਿਹਾ ਵਿਊ ਡਿਫਰੈਂਟ ਹੈ ਜੀ। ਜਦੋਂ ਹੁਣ 68 ਚ ਮੈਂ ਇੱਥੇ ਆਈ ਸੀ, ਇਸ ਆਈਡੀ ਨਾਲ ਕਿ ਮੈਂ ਇੱਥੇ ਥੋੜੇ ਪੈਸੇ ਕਮਾ ਕੇ ਦਾ ਆਪਣਾ ਕਾਰੋਬਾਰ ਸੈੱਟ ਕਰਕੇ ਵਾਪਸ ਚਲੇ ਜਾਣਾ, ਪਰ ਉਹ ਅਜੇ ਤਾਂ ਨਹੀਂ ਹੋਇਆ। ਮੈਂ ਰਿਟਾਇਰ ਵੀ ਹੋ ਗਈ ਆ, ਪਰ ਸਿਚੁਏਸ਼ਨ ਹੁਣ ਜਿਵੇਂ ਕਿ ਕ੍ਰੈਡਿਟ ਕ੍ਰੰਚ ਇਸ ਵੇਲੇ ਆਇਆ, ਸਿਚੁਏਸ਼ਨ ਮੇਰਾ ਖਿਆਲ ਹੈ ਕਿ ਐਸੀ ਹੋ ਸਕਦੀ ਆ ਕਿ ਸਾਨੂੰ ਮਜਬੂਰੀ ਵਾਪਸ ਜਾਣਾ ਪਵੇ। ਵਾਪਸ ਕਿੱਥੇ ਜਾਓਗੇ? ਇੰਡੀਆ। ਪਰ ਜੇ ਅਗਰ ਤੁਹਾਡੇ ਕੋਲ ਬ੍ਰਿਟਿਸ਼ ਪਾਸਪੋਰਟ ਹੈ, ਤੁਹਾਡੇ ਵਿੱਚ ਬੱਚੇ ਇੱਥੇ ਪੈਦਾ ਹੋਏ ਆ, ਬੱਚੇ ਇੱਥੇ ਪੈਦਾ ਹੋਏ ਆ ਜੀ, ਪੋਤੇ ਪੋਤੀਆਂ ਵੀ ਇੱਥੇ ਪੈਦਾ ਹੋਏ ਆ, ਬੱਚੇ ਬਿਲਕੁਲ ਜਾਣਾ ਨਹੀਂ ਚਾਹੁੰਦੇ। ਹਾਂ, ਬੱਚੇ ਜਿਹੜੇ ਪੋਤੇ ਪੋਤੀਆਂ ਉਹ ਤਾਂ ਬਿਲਕੁਲ ਹੀ ਨਹੀਂ ਜਾਣਾ ਚਾਹੁੰਦੇ। ਅਜੇ ਬੱਚੇ ਫਿਰ ਵੀ ਸੋਚਦੇ ਹੋਣਗੇ ਕਿ ਇੰਡੀਆ, ਕਿਉਂਕਿ ਮੈਂ ਲਿਜਾਂਦੀ ਰਹੀ ਹਾਂ, ਉਹਨਾਂ ਨੂੰ ਥੋੜ੍ਹੀ ਬਹੁਤ ਅਟੈਚਮੈਂਟ ਹੈਗੀ ਇੰਡੀਆ। ਜੀ ਜੀ ਜੀ, ਤੁਸੀਂ ਆਪਣੇ ਸਵਾਲ ਦਾ ਆਪੇ ਜਵਾਬ ਦਿੱਤਾ ਹੈ। ਬੱਚੇ ਅਤੇ ਜਿਹੜੇ ਗ੍ਰੈਂਡ ਚਿਲਡਰਨ ਉਹ ਨਹੀਂ ਜਾਣਾ ਚਾਹੁੰਦੇ, ਅਤੇ ਉਹ ਵੀ ਕਰਨਗੇ। ਹਾਂ, ਉਹ ਤੇ ਇੱਥੇ ਰਹਿਣਗੇ ਨਾ। ਹਾਂਜੀ, ਹਾਂ, ਦੇ ਟੂ ਫੇਸ ਲਾਈਫ ਇੱਥੇ ਜਿਸ ਤਰ੍ਹਾਂ ਦੀ ਵੀ ਹੋਈ। ਅਸੀਂ ਇੰਡੀਆ ਤੋਂ ਆਏ ਸੀ ਨਾ। ਹਾਂਜੀ, ਆਪਾਂ ਇੰਡੀਆ ਤੋਂ ਆਏ ਸੀ ਪੈਸੇ ਕਮਾਉਣ ਵਾਸਤੇ, ਕਿਉਂਕਿ ਉੱਥੇ ਬੈਟਰ ਲਾਈਫ ਲਈ ਇੱਥੇ ਆਏ ਸੀ। ਹਾਂਜੀ,
ਪਰ ਇਹ ਬੱਚਿਆਂ ਦੀ ਜੇ ਬੈਟਰ ਲਾਈਫ ਤਾਂ ਹੀ ਹੋਣੀ ਆ ਜੇ ਅਸੀਂ ਇਕਨੋਮਿਕਲੀ ਠੀਕ ਹੋਈਏ। ਸੋ ਆ ਜਿਹੜਾ ਕ੍ਰੈਡਿਟ ਕ੍ਰੰਚ ਹੈ, ਕ੍ਰੈਡਿਟ ਕ੍ਰੰਚ ਦੇ ਜ਼ੇਰੇ ਅਸਰ ਤੁਸੀਂ ਸਮਝਦੇ ਹੋ ਕਿ ਇਸ ਕਿਸਮ ਦੀ ਚਿੰਤਾ ਹੈਗੀ ਹੈ ਲੋਕਾਂ ਦੇ ਵਿੱਚ ਕਿ ਇਹ ਇੱਥੇ ਸਿਚੁਏਸ਼ਨ ਖਰਾਬ ਹੋ ਜਾਏ। ਲੇਕਿਨ ਜਿਵੇਂ ਜੱਜ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਇੱਥੋਂ ਦੇ ਜੰਮੇ ਪਲੇ ਬੱਚੇ ਆ, ਜਿਹੜੀ ਵੀ ਹਾਲਾਤ ਇੱਥੇ ਪੈਦਾ ਹੋਣ, ਉਹਨਾਂ ਨੂੰ ਫੇਸ ਕਰਨਾ ਪਏਗਾ। ਬਿਲਕੁਲ, ਤੁਸੀਂ ਦੇਖੋ ਪਿੱਛੇ ਕਈ ਦਫ਼ਾ ਜਦੋਂ ਮੈਂ ਇੰਡੀਆ ਗਿਆ, ਪੰਜਾਬ 'ਚ ਖਾਸ ਕਰਕੇ ਗਿਆ, ਲੋਕਾਂ ਨੇ ਬੜੀਆਂ ਫਸਟ ਕਲਾਸ, ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹਨਾਂ ਨੇ ਬੜੀਆਂ ਅੱਛੀਆਂ ਕੋਠੀਆਂ ਉੱਥੇ ਬਣਾਈਆਂ ਹੋਈਆਂ ਨੇ, ਲੇਕਿਨ ਖਾਲੀ ਪਈਆਂ ਨੇ। ਕਿਉਂ ਖਾਲੀ ਪਈਆਂ? ਕਿਉਂਕਿ ਉਹਨਾਂ ਦੇ ਬੱਚੇ ਕੋਈ ਉੱਥੇ ਜਾਣ ਨੂੰ ਤਿਆਰ ਨਹੀਂ ਹੈਗੇ, ਦੂਸਰੇ ਲੋਕ ਆ ਕੇ ਵਿੱਚ ਰਹਿ ਕੇ ਅਤੇ ਉਹ ਆਪਣਾ ਉਹਨੂੰ ਯਾਨੀ ਕਿ ਟੇਕ ਓਵਰ ਕਰ ਲੈਂਦੇ ਨੇ। ਇਸ ਕਰਕੇ ਦੇਖੋ ਮੁਸ਼ਕਲਾਂ ਤਾਂ ਆਉਂਦੀਆਂ ਸਾਨੂੰ ਈਸਟ ਅਫਰੀਕਾ 'ਚ, ਉੱਥੇ ਵੀ ਡਿਫੀਕਲਟੀ ਆਉਂਦੀਆਂ, ਹਰ ਇੱਕ ਮੁਲਕ 'ਚ ਹਰ ਇੱਕ ਜਗ੍ਹਾ 'ਤੇ ਆਉਂਦੀਆਂ, ਉਹ ਤਾਂ ਸਾਨੂੰ ਫੇਸ ਕਰਨਾ ਪਏਗਾ, ਨਾ ਕਿ ਅਸੀਂ ਆਪਣਾ ਪਿੱਛਾ ਮੁੜ ਕੇ ਚਲੇ ਜਾਈਏ। ਕਿਉਂਕਿ ਜੇ ਬੱਚਿਆਂ ਦੇ, ਦੇਖੋ ਅਸੀਂ ਹਮੇਸ਼ਾ ਹਰ ਇੱਕ ਨਾਲ ਬੱਚਿਆਂ ਦੇ ਨਾਲ ਅਟੈਚ ਹੁੰਦੇ ਹਾਂ, ਜੇ ਬੱਚੇ ਸਾਡੇ ਨਹੀਂ ਜਾਣਗੇ ਅਸੀਂ ਵੀ ਕਿੱਥੇ ਜਾਵਾਂਗੇ ਫਿਰ? ਓਕੇ ਵਿਕਰਮ, ਥੈਂਕ ਯੂ ਵੈਰੀ ਮੱਚ ਫੋਰ ਯੋਰ ਪੁਆਇੰਟ ਆਫ ਵਿਊ। ਦੈ ਵਿਕਰਮਜੀਤ ਸੀਗੇ ਦੋਸਤੋ ਐਸੈਕਸ ਦੇ ਵਿੱਚੋਂ, ਬਹੁਤ ਸਾਰੀਆਂ ਕਾਲਾਂ ਆ ਰਹੀਆਂ ਨੇ। ਔਰ ਕੁਲਵਿੰਦਰ ਜੀ ਨਾਲ ਗੱਲ ਕਰ ਲਈਏ ਜੀ, ਮੈਨਰ ਪਾਰਕ। ਹੈਲੋ ਕੁਲਵਿੰਦਰ। ਹੈਲੋ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਫਤਿਹ ਜੀ। ਸਾਥੀ ਸਾਹਿਬ, ਮੈਂ ਤੁਹਾਡੇ ਨਾਲ ਅੱਜ ਪਹਿਲੀ ਵਾਰੀ ਐਕਸਪਰਸ ਰੇਡੀਓ ਤੇ ਗੱਲਬਾਤ ਕਰ ਰਹੀ ਹਾਂ। ਸੱਚਮੁੱਚ? ਅੱਛਾ। ਦੂਸਰੀ ਗੱਲ, ਮੈਂ ਇਹਨਾਂ ਦੇ ਨਾ ਅਖਬਾਰ ਵਿੱਚ ਇੱਕ ਵਾਰੀ ਲੇਖ ਪੜਿਆ ਸੀਗਾ, ਤੇ ਪਰ ਮੈਂ ਇਹਨਾਂ ਨੂੰ ਦੇਖਿਆ ਨਹੀਂ ਸੀ ਕਦੀ ਵੀ। ਮੈਨੂੰ ਅੱਜ ਮੇਰਾ ਨਾ ਸਿਰ ਮਾਨ ਦੇ ਨਾਲ ਉੱਚਾ, ਮੈਂ ਇੰਨਾ ਫਖਰ ਮਹਿਸੂਸ ਕਰ ਰਹੀ ਹਾਂ ਕਿ ਇਹ ਇੰਗਲੈਂਡ ਦੇ ਵਿੱਚ ਮੇਰੇ ਸਾਥ ਪਹਿਲੇ ਸੀਗੇ ਸਰਦਾਰ। ਹਾਂਜੀ, ਪਹਿਲੇ ਕਿਊਸੀ ਔਰ ਪਹਿਲੇ ਜੱਜ ਇਸ ਕੰਟਰੀ 'ਚ ਸੀਗੇ। ਹਾਂਜੀ, ਤੇ ਮੈਨੂੰ ਬਹੁਤ ਹੀ ਅੱਜ ਖੁਸ਼ੀ ਹੋਈ ਕਿ ਮੈਂ ਇਹਨਾਂ ਨੂੰ ਅੱਜ ਮੈਂ ਦੇਖ ਸਕੀ ਹਾਂ ਤੁਹਾਡੇ ਜ਼ਰੀਏ। ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਇੱਕ ਨਾਚੀਜ਼ ਹਾਂ। ਹਾਂਜੀ ਹਾਂਜੀ। ਤੇ ਦੂਸਰੀ ਚੀਜ਼ ਇਹ ਜਿਹੜਾ ਤੁਹਾਡਾ ਕੁਐਸਚਨ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਜੋ ਯੁਗੰਡਾ ਵਿੱਚ ਹੋਇਆ ਸੀ ਇੰਗਲੈਂਡ ਦੇ ਵਿੱਚ ਇਹ ਹੋਏਗਾ। ਇਹ ਗੋਰਿਆਂ ਨੂੰ ਸਾਡੇ ਤੇ ਇੰਨਾ ਮਾਣ ਹੈ ਨਾ, ਇਹਨਾਂ ਨੇ ਸਿੱਖ ਹੋਮਲੈਂਡ ਮੇਰੇ ਖਿਆਲ ਇਹਨਾਂ ਨੇ ਹੁਣ ਸ਼ੁਰੂ ਕੀਤੀ ਹੈ, ਫੌਜੀ ਭਰਤੀ ਕਰਨੇ ਸ਼ੁਰੂ ਕੀਤੇ ਨੇ, ਤੇ ਇੰਨਾ ਮਾਣ ਮਹਿਸੂਸ ਕਰਦੇ ਆ। ਉਹ ਕਹਿੰਦੇ ਤੁਹਾਡੇ ਵਰਗੀ ਇਮਾਨਦਾਰ ਕੌਮ ਅਸੀਂ ਨਹੀਂ ਦੇਖੀ ਕਦੀ ਵੀ, ਸੱਚੇ ਸੁੱਚੇ ਪੰਜਾਬੀ ਸਾਡੇ ਲੋਕ ਨੇ, ਇਹਨਾਂ ਨੇ ਆਪਣੀ ਮਿਹਨਤ ਨਾਲ ਇੱਥੇ ਕਮਾਇਆ, ਟੈਕਸ ਦਿੰਦੇ ਆ, ਤੇ ਮੈਨੂੰ ਬਿਲਕੁਲ ਨਹੀਂ ਲੱਗਦਾ ਹੈਗਾ ਰਾਜ ਕਰਨ ਵਾਲੇ ਉਹਨਾਂ ਦੀ ਗਵਰਨਮੈਂਟ ਜਿਹੜੀ ਸੀ ਨਹੀਂ ਠੀਕ ਸੀਗੀ। ਹੁਣ ਇੱਥੇ ਜਿਹੜੀ ਹੈ, ਮੈਂ 20 ਸਾਲ ਹੋ ਗਏ ਮੈਨੂੰ, 22 ਸਾਲ ਇੱਥੇ ਆਈ ਨੂੰ ਹੋ ਗਏ, ਤੇ ਮੈਂ ਤਾਂ ਕੋਈ ਏਦਾਂ ਦੀ ਆਪਣੇ ਐਕਸਪੀਰੀਅੰਸ ਤੁਹਾਨੂੰ ਜੋ ਵੀ ਦੱਸ ਰਹੇ। ਓਕੇ ਠੀਕ ਹੈ, ਮੇਰੇ ਐਕਸਪੀਰੀਅੰਸ ਨੇ ਮੈਨੂੰ ਕੋਈ ਬੁਰੀ ਗੱਲ ਮੈਂ ਦੇਖੀ ਨਹੀਂ ਕੋਈ ਵੀ। ਓਕੇ ਠੀਕ ਹੈ, ਸਾਡੇ ਭਾਵੇਂ ਆਪਣੇ MP ਆ ਸਾਡੇ ਆ ਗੋਰੇ, ਉਹ ਪਹਿਲਾਂ ਆਪਣੇ ਦੇਸ਼ ਦਾ ਸੋਚਦੇ ਆ। ਓਕੇ, ਮਤਲਬ ਕਹਿਣ ਦਾ ਤੁਹਾਡਾ ਹੈ ਕਿ ਇਹ ਜਿਹੜੀ ਡੈਮੋਕ੍ਰੇਸੀ ਹੈ ਇਸ ਕੰਟਰੀ ਦੇ ਵਿੱਚ, ਇਟ ਇਜ਼ ਵੈਲ ਐਸਟੈਬਲਿਸ਼ਡ, ਔਰ ਇੱਥੇ ਕਿਸੇ ਕਿਸਮ ਦੀ ਪੋਸਿਬਿਲਿਟੀ ਨਹੀਂ ਹੈ ਕਿ ਇਸ ਕਿਸਮ ਦੀ ਗੱਲ ਹੋਵੇ, ਇਹ ਤੁਸੀਂ ਕਹਿ ਰਹੇ ਹੋ। ਔਰ ਇਨ ਦ ਮੈਜੋਰਿਟੀ ਪੀਪਲ ਆਰ ਡੀਸੈਂਟ ਲਾਅ ਅਬਾਈਡਿੰਗ, ਦੇ ਆਰ ਵੈਰੀ ਡੀਸੈਂਟ। ਹਾਂ, ਜਿਸ ਸਾਡੇ ਲੋਕ ਆਪਣੇ ਆਏ ਨੇ। ਜਿੰਨਾ ਅਸੀਂ ਮੇਨ ਸਟ੍ਰੀਮ ਪੋਲੀਟਿਕਸ ਵਿੱਚ ਹਿੱਸਾ ਲਵਾਂਗੇ ਜੱਜ ਸਾਹਿਬ, ਓਨਾ ਹੀ ਅੱਛਾ ਹੈ, ਓਨਾ ਹੀ ਅੱਛਾ ਹੈ। ਔਰ ਕਈ ਵਾਰੀ ਮੈਂ ਰੇਡੀਓ ਉੱਤੇ ਵੀ ਜਿਹੜੀ ਮੇਰੀ ਡਿਸਕਸ਼ਨ ਹੁੰਦੀ ਹੈ, ਉਹਦੇ ਵਿੱਚ ਵੀ ਕਈ ਵਾਰ ਮੈਂ ਇਹੋ ਜਿਹਾ ਇਸ਼ੂ ਲਿਆਉਣਾ ਹੈਗਾ ਕਿ ਆਪਣੇ ਲੋਕ ਆ ਜਿਹੜੇ ਦੇ ਆਰ ਵੈਰੀ ਰਿਲੈਕਟੈਂਟ ਟੂ ਜੁਆਇਨ ਦਾ ਆਰਮੀ, ਦੇ ਆਰ ਵੈਰੀ ਰਿਲੈਕਟੈਂਟ ਟੂ ਜੁਆਇਨ ਦਾ ਪੁਲਿਸ, ਔਰ ਅਗਰ ਉਹ ਰਿਲੈਕਟੈਂਟ ਹੋਣਗੇ ਤਾਂ ਮਤਲਬ ਅਸੀਂ ਸਾਡੇ ਘੱਟ ਲੋਕ ਉੱਥੇ ਆਰਮੀ ਔਰ ਪੁਲਿਸ ਵਿੱਚ ਹੋਣਗੇ, ਉਹ ਇੰਟੈਗਰੇਸ਼ਨ ਵਾਸਤੇ ਠੀਕ ਨਹੀਂ ਹੈ। ਬਿਲਕੁਲ, ਚਾਹੀਦਾ ਹੈ, ਹਮੇਸ਼ਾ ਚਾਹੀਦਾ, ਹਰ ਇੱਕ ਵਰਕ ਆਫ ਲਾਈਫ ਦੇ ਵਿੱਚ ਸਾਡਾ ਫਰਜ਼ ਬਣਦਾ ਕਿ ਜੇ ਅਸੀਂ ਆਪਣੇ ਆਪ ਨੂੰ ਇਸ ਮੁਲਕ ਦੇ ਬਸ਼ਿੰਦੇ ਸਮਝਦੇ ਹਾਂ ਤਾਂ ਹਰ ਇੱਕ ਵਰਕ ਆਫ ਲਾਈਫ ਵਿੱਚ ਸਾਨੂੰ ਆਪਣਾ ਯਾਨੀ ਕਿ ਹਿੱਸਾ ਪਾਉਣਾ ਚਾਹੀਦਾ ਵੈ। ਓਕੇ, ਜ਼ਰੂਰੀ ਨਹੀਂ ਕਿ ਪ੍ਰੋਫੈਸ਼ਨਸ ਦੇ ਵਿੱਚ ਹੀ, ਪ੍ਰੋਫੈਸ਼ਨਸ ਬਹੁਤ ਲੋਕ ਹੁਣ ਹੋ ਗਏ ਨੇ, ਲੇਕਿਨ ਹਰ ਇੱਕ ਜਗ੍ਹਾ ਦੇ ਵਿੱਚ, ਜਿੱਦਾਂ ਤੁਸੀਂ ਦੱਸਿਆ ਆਰਮੀ ਦੇ ਵਿੱਚ, ਏਅਰਫੋਰਸ ਦੇ ਵਿੱਚ, ਪੁਲਿਸ ਦੇ ਵਿੱਚ, ਜਿੱਥੇ ਵੀ ਹੈਗਾ ਉੱਥੇ ਕਰ, ਔਰ ਲੋਕਲ ਕੌਂਸਲ ਦੇ ਵਿੱਚ, ਟ੍ਰੇਡ ਯੂਨੀਅਨਸ ਦੇ ਜਿਹੜੇ ਮੂਵਮੈਂਟਸ ਹੈਗੀਆਂ ਉਹਨਾਂ ਦੇ ਵਿੱਚ ਹਿੱਸਾ ਲੈਣ, ਕਿਉਂਕਿ ਸਾਡੇ ਲੋਕ ਬੜੇ ਲੱਗੇ ਜਿਹੜੇ ਕੰਮ ਕਰਦੇ ਨੇ ਟ੍ਰੇਡ ਯੂਨੀਅਨਸ ਦੇ ਮੈਂਬਰਸ ਹੈਗੇ ਨੇ, ਉਹਨਾਂ ਨੂੰ ਵੀ ਸਾਡਾ ਫਰਜ਼ ਬਣਦਾ ਕਿ ਉਹ ਵੀ ਉਸ ਪਲ ਯਾਨੀ ਕਿ ਮੈਂਬਰ ਬਣਦਾ ਇਸ ਤਰ੍ਹਾਂ। ਜੱਜ ਸਾਹਿਬ, ਬੈਲਜੀਅਮ ਚਲੀਏ। ਬੈਲਜੀਅਮ ਚਲੋ ਦੋਸਤੋ। ਬੈਲਜੀਅਮ ਤੋਂ ਮਸੂਦ ਬੋਲ ਰਹੇ ਨੇ। ਮਸੂਦ, ਅਸਲਾਮ ਅਲੈਕਮ। ਅਸਲਾਮ ਅਲੈਕਮ ਸਾਥੀ ਜੀ, ਕੀ ਹਾਲ ਹੈ? ਠੀਕ ਹੋ? ਠੀਕ ਹੈ ਜੀ, ਸ਼ੁਕਰ ਹੈ। ਹੈਲੋ ਜੀ ਮਸੂਦ ਸਾਹਿਬ ਜੀ। ਵਾਲੇਕੁਮ ਸਲਾਮ ਜੀ ਮਸੂਦ ਸਾਹਿਬ। ਜਨਾਬ, ਤੁਹਾਨੂੰ ਬਹੁਤ ਬਹੁਤ ਵੈਲਕਮ ਪ੍ਰੋਗਰਾਮ ਦੇ ਵਿੱਚ ਤੁਸੀਂ ਸ਼ਿਰਕਤ ਕੀਤੀ, ਸਾਨੂੰ ਅੱਜ ਆਪਣੀ ਦੀਦਾਰ ਕਰਾਇਆ, ਔਰ ਬਹੁਤ ਮੈਨੂੰ ਵੀ ਖੁਸ਼ੀ ਮਹਿਸੂਸ ਹੋ ਰਹੀ ਹੈ, ਨਿਕਲਦੀ ਹੈ ਤੁਹਾਡੇ ਵਾਸਤੇ ਕਿ ਰੱਬ ਤੁਹਾਡੀ ਬਹੁਤ ਲੰਬੀ ਹਯਾਤੀ ਕਰੇ, ਔਰ ਤੁਸੀਂ ਇਸੇ ਤਰ੍ਹਾਂ ਹੀ ਮਾਣ ਸਨਮਾਨ ਬਣਦੇ ਰਹੋ ਸਾਡੇ ਸਾਰੇ ਏਸ਼ੀਅਨ ਦਾ।
ਔਰ ਬਹੁਤ ਹੀ ਅੱਛਾ ਲੱਗਦਾ ਜਿਹੜੇ ਅਸੀਂ ਦੇਖਦੇ ਹਾਂ ਕਿ ਸਾਡੇ ਵੀ ਆਪਣੇ ਜਿਹੜੇ ਬੰਦੇ ਨੇ ਭੈਣ ਭਰਾ ਨੇ ਉਹ ਇਸ ਦਿਆਰੇ ਗੈਰ ਦੇ ਵਿੱਚ ਵੀ ਬਹੁਤ ਉੱਚੀਆਂ ਉੱਚੀਆਂ ਪੋਸਟਾਂ ਉੱਪਰ ਜਿਸ ਵੇਲੇ ਕੰਮ ਕਰਦੇ ਨੇ ਤੇ ਸਾਡਾ ਸਰ ਜਿਹੜਾ ਫਖਰ ਨਾਲ ਬੁਲੰਦ ਹੋ ਜਾਂਦਾ ਹੈ। ਬਹੁਤ ਸ਼ੁਕਰੀਆ ਮਾਸੂਮ ਤੁਹਾਡਾ, ਬਹੁਤ ਸ਼ੁਕਰੀਆ। ਔਰ ਇਤਨਾ ਅੱਛਾ ਤੁਸੀਂ ਟੌਪਿਕ ਵੀ ਬਹੁਤ ਪਿਆਰਾ ਹੈ, ਮੈਂ ਤੇ ਸਭ ਦੇ ਵਿਊਜ਼ ਸੁਣ ਰਿਹਾ, ਬਹੁਤ ਅੱਛਾ ਲੱਗ ਰਿਹਾ ਤੁਹਾਡੇ ਵਿਊਜ਼ ਵੀ ਕਿ ਕਦੇ ਵੀ ਅਸਾਂ ਨੂੰ ਆਪਣਾ ਘਰ ਨਹੀਂ ਭੁੱਲਣਾ ਚਾਹੀਦਾ, ਜਿੱਥੋਂ ਅਸੀਂ ਆਏ ਹਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸਾਂ ਉੱਥੇ ਫਿਰ ਵਾਪਸ ਵੀ ਜਾਣਾ, ਕਿਉਂਕਿ ਉੱਥੋਂ ਤੇ ਸਾਨੂੰ ਪਤਾ ਕਿ ਸਾਨੂੰ ਕੋਈ ਨਹੀਂ ਕੱਢਣ ਲੱਗਾ, ਜਿਹੜੀ ਕਿ ਪੱਕੀ ਗੱਲ ਹੈ। ਸੋਰੀ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਬੈਲਜੀਅਮ ਚ ਰਹਿੰਦੇ ਹੋ, ਤੁਸੀਂ ਕਹਿੰਦੇ ਹੋ ਕਿ ਇੱਕ ਦਿਨ ਤੁਸੀਂ ਵਾਪਸ ਚਲੇ ਜਾਓਗੇ? ਬਿਲਕੁਲ, ਕਿਉਂ ਨਹੀਂ ਜਾਵਾਂਗੇ, ਅਗਰ ਕੋਈ ਐਸੇ ਹਾਲਾਤ ਇੱਥੇ ਪੈਦਾ ਹੋ ਜਾਣ ਤੇ ਕਿ ਅਸੀਂ ਆਪਣੇ ਪਾਕਿਸਤਾਨ ਜਾਂ ਆਪਣੇ ਇੰਡੀਆ ਦੇ ਵਿੱਚ ਜਿਹੜੇ ਜਿਹੜੇ ਸਾਡੇ ਆਪਣੇ ਜਨਮ ਭੂਮੀ ਹੈ ਜਿਹੜੀ ਸਾਡੀ ਜਿੱਥੇ ਅਸੀਂ ਪੈਦਾ ਹੋਏ ਹਾਂ, ਆਪਣੇ ਮਾਂ ਬਾਪ ਦਾ ਘਰ ਹੈ, ਅਸਾਂ ਨੂੰ ਉੱਥੋਂ ਤੇ ਕੋਈ ਨਹੀਂ ਕੱਢਣਾ, ਉੱਥੇ ਤੇ ਅਸਾਂ ਜਾਣ ਹੀ ਜਾਣਾ ਹੈ। ਮਸੂ ਸਾਹਿਬ, ਯੂ ਥਿੰਕ ਕਿ ਬੈਲਜੀਅਮ ਵਿੱਚ ਇਹੋ ਜਿਹੇ ਹਾਲਾਤ ਪੈਦਾ ਹੋਣਗੇ? ਦੇਖੋ ਜੀ, ਰੱਬ ਦੇ ਉੱਪਰ ਛੋੜਨਾ ਚਾਹੀਦਾ, ਕਿਉਂਕਿ ਅਸੀਂ ਆ ਬੇਸ਼ੱਕ ਕਹਿ ਦਈਏ ਕਿ ਇਹ ਮੁਲਕ ਜਿਹੜੇ ਨੇ ਅਮੀਰ ਨੇ, ਇਹਨਾਂ ਦੀ ਇਕਾਨਮੀ ਬਹੁਤ ਅੱਛੀ ਹੈ, ਸਾਡੇ ਕਦੇ ਵੀ ਐਸੇ ਹਾਲਾਤ ਨਹੀਂ ਹੋ ਸਕਦੇ, ਲੇਕਿਨ ਕੁਝ ਵੀ ਹੋ ਸਕਦਾ, ਜੇ ਅਗਰ ਕ੍ਰੈਡਿਟ ਕਰੰਚ ਆ ਸਕਦਾ ਤੇ ਹੋਰ ਵੀ ਐਸੇ ਮੁਸ਼ਕਿਲ ਹਾਲਾਤ ਆ ਸਕਦੇ ਨੇ ਕਿ ਸਾਨੂੰ ਇਸ ਮੁਲਕ ਨੂੰ ਛੋੜਨਾ ਵੀ ਪੈ ਸਕਦਾ, ਜਾਂ ਕੁਝ ਐਸੇ ਹਾਲਾਤ ਹੋ ਸਕਦੇ ਨੇ ਕਿ ਜਿਹੜੇ ਐਥਨਿਕ ਪ੍ਰੋਬਲਮ ਹੋ ਸਕਣ, ਖੁਦਾ ਨਾ ਕਰੇ ਕਿ ਸਾਨੂੰ ਫਿਰ ਵੀ ਇੱਥੋਂ ਨਿਕਲਣਾ ਪੈ ਜਾਏ ਤੇ ਫਿਰ ਅਸੀਂ ਕੀ ਡਿਸਾਈਡ ਕਰਾਂਗੇ, ਅਸਾਂ ਕਿੱਥੇ ਜਾਣਾ? ਓਕੇ, ਸੋ ਤੁਸੀਂ ਸਮਝਦੇ ਹੋ ਕਿ ਇੰਡੀਆ ਔਰ ਪਾਕਿਸਤਾਨ ਦੇ ਵਿੱਚ ਆਪਣਾ ਕੋਈ ਨਾ ਕੋਈ ਘਰ ਬਾਰ ਬਣਾਈ ਰੱਖਣਾ ਚਾਹੀਦਾ ਤਾਂ ਜੋ ਅਸੀਂ ਵਾਪਸ ਜਾ ਸਕੀਏ ਅਗਰ ਇਹੋ ਜਿਹੇ ਹਾਲਾਤ ਹੋਣ। ਅੱਗੇ ਜੱਜ ਸਾਹਿਬ ਨੇ ਫਰਮਾਇਆ ਕਿ ਬਿਲਕੁਲ, ਦੇਖੋ ਮੈਂ ਵੀ ਦੇਖਣਾ ਪਾਕਿਸਤਾਨ ਜਾਣਾ, ਜਿਸ ਵਕਤ ਦੇਖਣਾ ਕਿ ਸਾਡੇ ਜਿਹੜੇ ਜਿੰਨੇ ਵੀ ਪੈਸੇ ਵਾਲੇ ਬੰਦੇ ਨੇ, ਸਾਡੇ ਬਿਜ਼ਨਸਮੈਨ ਨੇ ਜਾਂ ਜਿਹੜੇ ਸਾਡੇ ਭੈਣ ਭਰਾ ਜਿਹੜੇ ਅਸੀਂ ਇੱਥੇ ਰਹਿੰਦੇ ਹਾਂ, ਅਸਾਂ ਨੇ ਉੱਥੇ ਆਪਣੇ ਮਤਲਬ ਘਰ ਬਾਰ ਬਣਾਏ ਨੇ, ਚਾਹੇ ਤੁਸੀਂ ਉਹਨੂੰ ਹੋਲੀਡੇ ਹਾਊਸ ਕਹਿ ਲਓ ਫਿਲਹਾਲ, ਕਿਉਂਕਿ ਅਸੀਂ ਸਾਰੀ ਫੈਮਲੀ ਇੱਥੇ ਰਹਿੰਦੇ ਹਾਂ ਤੇ ਸਾਡੇ ਬੱਚੇ ਵੀ ਇੱਥੇ ਰਹਿੰਦੇ ਨੇ, ਲੇਕਿਨ ਅਸੀਂ ਉੱਥੇ ਜਾਂਦੇ ਹਾਂ, ਸਾਡਾ ਉੱਥੇ ਜਿਹੜੇ ਫੈਮਲੀਆਂ ਵਸਦੀਆਂ ਨੇ, ਭੈਣ ਭਰਾ ਨੇ, ਉਹ ਉਹਨਾਂ ਦੀ ਲੁੱਕ ਆਫਟਰ ਕਰਦੇ ਨੇ ਜਾਂ ਉੱਥੇ ਉਹਨਾਂ ਨੂੰ ਦੇਖਭਾਲ ਕਰਦੇ ਨੇ, ਫਿਰ ਅਸੀਂ ਸਾਲ ਬਾਅਦ ਜਿਸ ਵੇਲੇ ਉੱਥੇ ਜਾਂਦੇ ਹਾਂ ਤੇ ਕਿੰਨਾ ਸਾਨੂੰ ਅੱਛਾ ਲੱਗਦਾ ਕਿ ਅਸੀਂ ਆਪਣੇ ਘਰ ਦੇ ਵਿੱਚ ਜਾਂਦੇ ਹਾਂ, ਸਾਨੂੰ ਉਹ ਮੋਹ ਉੱਥੇ ਮਿਲਦੀ ਹੈ ਆਪਣੇ ਭੈਣ ਭਰਾਵਾਂ 'ਚ। ਓਕੇ ਬਸੂ ਸਾਹਿਬ, ਬ੍ਰੇਕ ਦਾ ਟਾਈਮ ਹੋ ਗਿਆ ਤੇ ਥੈਂਕ ਯੂ ਵੈਰੀ ਮਚ ਫੋਰ ਯੋਰ ਪੁਆਇੰਟ ਆਫ ਵਿਊ। ਬਹੁਤ ਸ਼ੁਕਰੀਆ ਤੁਹਾਡਾ ਸੁਣਨੇ ਦਾ, ਤੇ ਮੈਂ ਫਿਰ ਤੁਹਾਡੀ ਮਹਿਫਲ ਦਾ ਫਿਰ ਵੀ ਇੱਕ ਵਾਰ ਸ਼ੁਕਰੀਆ ਅਦਾ ਕਰਾਂਗਾ, ਔਰ ਜੀ ਤੁਹਾਡਾ ਵੀ ਬਹੁਤ ਸ਼ੁਕਰੀਆ, ਲੰਮੀ ਹਯਾਤੀ ਕਰੇ ਤੁਹਾਡੀ ਸਰਬ ਦੀ ਸਾਰਿਆਂ ਦੀ। ਬਹੁਤ ਸ਼ੁਕਰੀਆ ਮਸੂਦ, ਥੈਂਕ ਯੂ ਜੀ, ਬਹੁਤ ਓਕੇ ਦੋਸਤੋ, ਰੱਬ ਰੱਖ। ਇਹ ਗੱਲਬਾਤ ਪ੍ਰੋਗਰਾਮ ਤੁਸੀਂ ਸਨਰਾਈਜ਼ ਟੈਲੀਵਿਜ਼ਨ ਤੋਂ ਦੇਖ ਰਹੇ ਹੋ, ਔਰ ਛੋਟੀ ਜਿਹੀ ਬ੍ਰੇਕ ਤੇ ਜਾਵਾਂਗੇ, ਬ੍ਰੇਕ ਤੋਂ ਬਾਅਦ ਸਾਡਾ ਔਰ ਤੁਹਾਡਾ ਮਿਲਨ ਫੇਰ ਹੋਏਗਾ। ਦੋਸਤੋ, ਵੈਲਕਮ ਬੈਕ, ਗੱਲਬਾਤ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਸਨਰਾਈਜ਼ ਟੈਲੀਵਿਜ਼ਨ ਤੋਂ, ਮੈਂ ਤੁਹਾਡਾ ਦੋਸਤ ਸਾਥੀ ਲੁਧਿਆਣਵੀ, ਔਰ ਸਾਡੇ ਕੋਲ ਬੈਠੇ ਨੇ ਸਾਡੇ ਮੋਜ਼ਜ਼ ਮਹਿਮਾਨ ਜੱਜ ਮੋਤਾ ਸਿੰਘ ਜੀ। ਔਰ ਦੋਸਤੋ, ਕਾਲਸ ਬਹੁਤ ਸਾਰੀਆਂ ਆ ਰਹੀਆਂ ਨੇ, ਔਰ ਕੌਣ ਲੈ ਲਈਏ ਜੀ? ਹੋਰ ਇੱਕ ਇਹ ਆਪਾਂ ਲਿਸਟ 'ਚ ਲਈਏ, ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਨੇ। ਸੱਤ ਜੀ ਔਨਲਾਈਨ 3, ਹੈਲੋ ਸੱਤ ਜੀ, ਹੈਲੋ, ਜਾ ਚੁੱਕੇ ਨੇ ਉਹ ਨਹੀਂ ਹੈਗੇ, ਔਰ ਕੁਲਵਿੰਦਰ ਜੀ ਨਾਲ ਗੱਲ ਕਰ ਰਹੀ ਹੈ ਮਾਨਚੈਸਟਰ 'ਚ। ਹੈਲੋ ਕੁਲਵਿੰਦਰ ਜੀ। ਹੈਲੋ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ? ਹਾਂਜੀ ਜੀ, ਮੇਰਾ ਵੀ ਪੈਦਾਇਸ਼ ਹੈ ਐਕਚੁਅਲੀ ਨਰੋਬੀ ਦਾ ਆ। ਅੱਛਾ ਜੀ, ਤੇ ਜਿਹੜੇ ਮੈਂ ਪੁਆਇੰਟ ਕਹਿਣਾ ਚਾਹੁੰਦਾ ਸ਼ਾਇਦ ਲੋਕਾਂ ਨੂੰ ਪਸੰਦ ਨਹੀਂ ਆਣਗੇ। ਕੋਈ ਗੱਲ ਨਹੀਂ, ਤੁਸੀਂ ਕਹੋ ਆਪਣੇ। ਹਾਂਜੀ, ਮੈਂ ਇੱਥੇ ਪੜ੍ਹਨ ਆਇਆ ਸੀਗਾ 75 ਦੇ ਵਿੱਚ। ਇੱਥੇ ਦਾ ਸਾਡਾ ਪੁਰਾਣਾ ਸਕੂਲ ਆ, ਕਿੰਗ ਸਕੂਲ ਕੈਂਟਬਰੀ, ਤੇ ਉੱਥੇ ਉਹਨਾਂ ਦੇ ਹੈੱਡ ਮਾਸਟਰ ਨੇ ਮੈਨੂੰ ਸੱਦਿਆ ਤੇ ਪੁੱਛਿਆ ਕਿ